जी दोस्तों, तो सारा का बहुत बहुत स्वागत है। सृजनात्मक सिक्ख्या संसार के प्लेटफॉर्म तो अज आपां आओ गल्लां करिए 102वां एपीसोड लेके हाजिर हाँ। जदों तो 100वां एपीसोड आपां शुरू किया है, उदों तो एक विशेष प्रोग्रामां की लड़ी चल रही है। 100वां प्रोग्राम भी साडा विशेष सी ते उहदे विच पेश होण वालियां शख्सियतां भी अपने पद्धर ते अपने खेतर दे विच विशेष सी। इह तीजा प्रोग्राम है साडा इस लड़ी दे विच जिहदे विच असीं स्टेट अवार्डी टीचर्स नाल गलबात कर रहे हां। पहले दो एपीसोड दे विच पंज पंज अध्यापकां दे नाल गल कीती है। इस एपीसोड दे विच वी साडे नाल पंज मेहमान ने जिन्हां दे विच संजय कुमार जी, रवि इंदर जी, नितिन सोढ़ी जी, गुरविंदर सिंह ते परविंदर सिंह। सब तो पहला तो सृजनात्मक सिक्ख्या संसार वालों मैं साडे इन्हां पंजे मेहमानां नूं जी आया आखदा ते इन्हां दा बहुत बहुत स्वागत करदा, बहुत खुशी प्रगट करदा इस इन्हां दी इस प्राप्ति दे नाल। दोस्तों, समा समा समर्थ हुंदा है, हर दौर दीयां अपनियां चुनौतियां हुंदियां ने, हर दौर दे अपने संकट हुंदे ने। महाभारत दा एक एपीसोड है जदों अभिमन्यु चक्रव्यूह दे विच फस जांदा है तां किसी लेख ने लिखिया सी चार लाइना कि मैं रथ दा टुटा पहिया हाँ, इस गल दा गवाह हाँ कि विजन तो बिना हथियार धरे धराए रह जाते हैं, पर मत्थे दी अख जगदी होवे तां रथ दा टुटा पहिया भी हथियार बन जाता है। सो दोस्तों, ये जिहड़े अध्यापकां नाल आपां गलबात कर रहे हैं, ये सारे वो ने जिन्हां ने कोरोना के दौर दे विच जां कोरोना के दौर तो पहला जां कोरोना के दौर तो पिछों बिना हथियारां तो अपनियां लड़ाइयां लड़ियां ने। जिहो दीआं चुनौतियां हुंदियां ने उहे जिहे हथियार हुंदे ने, जिहो जिहा समां हुंदा है उहे जिहे साधन हुंदे ने। बंदा उह हुंदा है जिहड़ा समें दे मुताबक अपने साधन अख्तियार कर ले ते उहनां साधनां दे नाल जिहड़ी उहदे अपने सामने लड़ाई है, जिहड़ी उहदी अपने सामने चुनौती है, उस चुनौती दा मुकाबला करे ते कुछ करके दिखावे। ये कहा जाता है कि ना करन दे 100 बहाने हुंदे ने, पर जे बंदे ने कुछ करना होवे तां हालात जिन्ने मर्जी माड़े होण बंदा उन्हां सारे हालातों दे विच कुछ ना कुछ कर लैंदा है। कोरोना दे दौर ने उन्हां बहुत सारे अध्यापकां दीआं छुपियां प्रतिभा सामने लियांदियां ने जिहड़ियां शायद ना सामने आउंदियां जे इह कोरोना दा दौर ना आउंदा। सो जिहड़े अध्यापकां नाल आपां गल्लबात कर रहे हां इन्हां दी पिछले लंबे समें तों जिहड़ियां प्राप्तियां ने उन्हां दी बदौलत इन्हां नूं शाबाश मिली है, इन्हां नूं हल्लाशेरी मिली है, इन्हां दे काम नूं पहचाणिया गया ते इन्हां नूं अवार्ड मिले ने। अवार्ड मिलना जां ना मिलना वक्खरी गल हुंदी है, पर जिन्हां लोकां ने काम करना हुंदा समाज वास्ते उह हमेशा काम करदे ने। समाज ने देखना हुंदा कि किहड़े लोक काम कर रहे ने ते उन्हां नूं की रिवार्ड देना है। अवार्ड जदों मिल जांदा है तां इह शाबाश हुंदी है, हल्लाशेरी हुंदी है, इहदी अपनी महत्ता हुंदी है, पर जे रिवार्ड ना भी मिले फिर भी ये लोग ने जिहड़े लगातार काम कर रहे ने। आओ आपां इन्हां पंज अध्यापकां दे नाल गल करिए ते इन्हां दे नाल गल करन लई साडी पूरी टीम है जिहदे विच प्रणय मंगाणिया, जिहदे विच इंद्रप्रीत धामी, जिहदे विच सुखजीवन, जिहदे विच मैडम प्रवीण शर्मा, जिहदे विच नवनीत कक्कड़। ਇਹ ਸਾਡੇ ਇਹਨਾਂ ਪੰਜੇ ਅਧਿਆਪਕਾਂ ਦੇ ਨਾਲ ਗੱਲਬਾਤ ਕਰਨਗੇ। ਮੈਂ ਇੱਕ ਵਾਰੀ ਆਪਣੇ ਵੱਲੋਂ ਬਤੌਰ ਐਡਮਿਨ ਇਹਨਾਂ ਸਾਰੇ ਅਧਿਆਪਕ ਸਾਥੀਆਂ ਦਾ ਬਹੁਤ ਸਵਾਗਤ ਕਰਦਾ। ਸੰਜੇ ਕੁਮਾਰ ਹੋਰਾਂ ਦੇ ਨਾਲ ਗੱਲਬਾਤ ਕਰਨਗੇ ਇੰਦਰਪ੍ਰੀਤ ਧਾਮੀ ਜੀ, ਰਵੀ ਇੰਦਰ ਹੋਰਾਂ ਦੇ ਨਾਲ ਗੱਲਬਾਤ ਕਰਨਗੇ ਸੁਖਜੀਵਨ, ਨਿਤਿਨ ਸੋਢੀ ਹੋਰਾਂ ਦੇ ਨਾਲ ਗੱਲਬਾਤ ਕਰਨਗੇ ਗੁਰਨੈਬ ਸਿੰਘ, ਗੁਰਵਿੰਦਰ ਸਿੰਘ ਹੋਰਾਂ ਬਾਰੇ ਜਾਣਕਾਰੀ ਦੇਣਗੇ ਪ੍ਰਵੀਨ ਸ਼ਰਮਾ ਮੈਡਮ, ਤੇ ਪਰਵਿੰਦਰ ਹੋਰਾਂ ਬਾਰੇ ਗੱਲਬਾਤ ਉਹਨਾਂ ਬਾਰੇ ਜਾਣ ਪਛਾਣ ਨਵਨੀਤ ਕੱਕੜ ਹੋਰੀ ਦੇਣਗੇ। ਸਿਸਟਮ ਇਹੀ ਰੱਖਣਾ ਕਿ ਪਹਿਲਾਂ
संखेप दे विच दो तीन मिनटां दे विच साडे एडमिन साथी जां जिहड़े साडे होस्ट ने वह इंट्रोडक्शन देणगे ते उस तों बाद पंज सत्त मिनटां दे विच वह साडे जिहड़े गैसट ने मेहमान ने वह अपनी गलबात करनगे कि इस हल्लाशेरी तों बाद वह की महसूस करते हैं, जिंदगी दे विच हल्लाशेरी की की महत्ता है ते उहनां दीआं प्राप्तियां की ने। यह साडा शड्यूल रहेगा ते मैं एक बार फिर इन्हां पंजे अध्यापकां नूं अपने वल्लों जी आया आखदा होया रिक्वेस्ट करदा डॉक्टर इंद्रप्रीत धामे नूं जिहड़े खुद इस वारी दे अवार्ड प्राप्ति लिस्ट दे विच शामिल ने, इस वारी इन्हां नूं भी स्टेट अवार्ड मिलिया ते इन्हां पंजां तों बिना कुछ होर साथी भी साडे नाल शामिल ने जिवें नौरंग सिंह होरी अज दे प्रोग्राम दे विच शामिल ने, उन्हां नूं भी इस वार दा स्टेट अवार्ड मिलिया, उन्हां दे नाल आपां किसे अगले एपीसोड दे विच गलबात करांगे। सो मैं रिक्वेस्ट करदा इंद्रप्रीत धामी होरां नूं कि वह संजय कुमार होरां दी जिहड़ी ब्रीफ इंट्रोडक्शन है वह साडे दर्शकां दे नाल साडे साथियां दे नाल सांझी करनगे डॉक्टर इंद्रप्रीत धामी। बहुत बहुत वधिया सर। दोस्तों संजय कुमार होनी किसी जान पछाण के मोहताज नहीं गे, तुसी कैलीग्राफी की दुनिया में जां सुंदर लिखाई के कपड़े संसार दे विच इन्हां दा नाम अक्सर ही सुनते हो पढ़ते हो। संजय कुमार जी बतौर आर्ट एंड क्राफ्ट टीचर ने ते मौजूदा इन्हां दा स्कूल सरकारी सैकेंडरी स्कूल चीता कला श्री अमृतसर साहब विखे आ, पत्नी इन्हां दी मैडम श्रीमती शीला जी हाउस वाइफ ने, दो इन्हां दे बेटे ने भरतजीत नौवीं जमात में पढ़ता है ते रजत भी तीसरी जमात में, पिता श्री गोपल चंद जी ते माता श्रीमती रमा देवी जी, इन्हां दा परिवार आ, इन्हां दा संसार आ। दसो 30 अप्रैल 1997 ने इन्होंने बतौर आर्ट एंड क्राफ्ट टीचर अपनी सरकारी सेवा की शुरुआत की, इन्हों जो स्कूल मिलया वो सरहदी खेत्र तरन तारण साहब जो अच्छे तरन तारण साहब आ उस समय अमृतसर साहब ही होंगे, जिला बिल्कुल सरहदी खेत्र के बिल्कुल सरहद के नाल ही आ जुड़िया पिंड कालिया सकत्र है, क्योंकि इस वाले मैं भी तरन तारण उस स्कूल इन्होंने मिलया। तो सिंगल टीचर स्कूल से बिल्कुल बंद सके जरूर इन्होंने दशा से दिशा बिल्कुल नहीं चंगी, तो 14 साल के करीब ये उत्थे सिंगल टीचर ही रहे। हैरानी की गल तो वड्डी गल ये है कि 80 किलोमीटर का सफर वो सवेरे तय करके जाते थे, इन्ना ही सफर तय करके वापस आते, जिसे 5 तो 7 किलोमीटर पैदल भी चलते थे, इन्ना ही साइकिल भी चलाते थे। ये इन्हों का 14 साल का एक वड्डा जिहड़ा एक प्राप्ति रही है जिदे करके बच्चे जड़े आगे गांह तक गए। उस समय पिंड वासियों वालों भी बहुत सहयोग मिलिया, तो इन्हों स्कूल बहुत सोहना बनिया, तो इन्हों मुताबक उस समय जो दो लगे निजी स्कूल से इन्हों सिक्ख्यावान देन बदौलत वो दोनों ही स्कूल बंद कर दिए गए, तो बच्चे इन्हों के स्कूल दाखिल होने शुरू हो गए। क्योंकि मैं शुरुआत की एक अपने आप में वे कलाकार ने यह सिर्फ सुंदर लिखाई या कैलीग्राफी की दुनिया के ही माहिर नहीं ने, इन्होंने बुत राशि बुत बनाने इन्होंने पेपर मैशी के नाल भी बड़ी तरह दी कला जिहड़ियां उह सिरजियां ने कठपुतलियां बना लैणियां। इन्हों वालों बनाया गया शहीद भगत सिंह का बुत इन्हों के स्कूल में शोभा वधा रहा, जो बहुत खिच का केंद्र आ जिहड़ा इन्होंने मिट्टी का बुत बनाया सीगा। तो फिर समय समय वक् वक् इलैक्शन के दौर में दफ्तर के रंगोली बनाते हैं, तो जो कि बहुत ही खिच का केंद्र होंगी है। संजय कुमार जी होरां नाल कुछ दंत कथावां भी जुड़िया हुई हैं। एक बार अपनी एक डाक लैके जिला सिक्ख्या अफसर गए तो उत्थे देखा कि मोहर नहीं सी लगी, तो अख वापस भेज दी डाक के ये मोहर जिन्ना चिर नहीं लगेगी तो ये डाक ले नहीं जाएगी। इन्हें बिल्कुल उस मोहर वांग ही लिख के अपनी राइटिंग दे विच ते ओ जिहड़ा दस्तावेज जमा करवा दिता। क्या बात है, ते ओ बिल्कुल मोहर वर्गा लग्या। होर भी इंज कई बार मजाकिया लहजे दे विच की करदे सी, कोई इस तरह की खबर लिख लेंदे सीगे कि डीए मिल रहा है जां इस शनिवार छुट्टी रहेगी, वह खबर भी प्रचलित हो जाती थी, फिर उदो पता लगता नहीं नहीं इसका संजय कुमार जी होरां दी राइटिंग आ, कोई प्रेस के विच छपी खबर नहीं है। इस दे नाल ही यह एक बार की होया कि 15 अगस्त के मौके पर अमृतसर साहब विखे जिहड़े आ उह कार्ड छपाए गए, तो उहदे विच एक मिसप्रिंट हो गया, मेन मंत्र सीगा मुख मेहमान का नाम जां कुछ इस तरह का, तो वह भी इन्होंने कार्ड इको ही रात के सारे ही अपने हाथों के नाल लिख के बिल्कुल किसी को इलम नहीं होया कि राइटिंग आ जा प्रेस के छपे आ। सो ये कि प्राप्तियां जी रही ने,
ਇਹਨਾਂ ਦਾ ਜਿਹੜਾ ਬੁੱਤ ਬਣਾਇਆ ਸੀਗਾ ਸ਼ਹੀਦ ਆਜ਼ਮ ਦਾ, ਉਹ 100 ਸਾਲਾ ਇਹਨਾਂ ਦੇ ਜਨਮ ਦਿਨ ਤੇ, ਸ਼ਹੀਦ ਆਜ਼ਮ ਭਗਤ ਸਿੰਘ ਦੇ ਜਨਮ ਦਿਨ ਤੇ ਬਣਾਇਆ ਸੀਗਾ, ਜਿਹਦੀ ਬਹੁਤ ਅੱਗੇ ਜ਼ਿਕਰ ਕੀਤਾ ਕਿ ਰਹੀ ਆ। ਤੇ ਅੰਮ੍ਰਿਤਸਰ ਵੱਲੋਂ ਨਾ ਇੱਕ ਮੈਗਜ਼ੀਨ ਛਾਪਿਆ ਗਿਆ, ਜਿਹੜੇ ਅੰਮ੍ਰਿਤਸਰ ਦੇ ਮਹਾਨ ਕਲਾਕਾਰ ਸੀਗੇ ਉਹਨਾਂ ਵਿੱਚ ਵੀ ਸੰਜੇ ਕੁਮਾਰ ਜੀ ਦਾ ਜਿਹੜਾ ਨਾਮ ਸ਼ੁਮਾਰ ਆ। ਤੇ ਮੈਂ ਹੁਣ ਬਹੁਤ ਸਮਾਂ ਨਹੀਂ ਲਵਾਂਗਾ ਤੇ ਮੈਂ ਸੰਜੇ ਕੁਮਾਰ ਜੀ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਉਹ ਅੱਜ ਦੇ ਵਿਸ਼ੇ ਬਾਰੇ ਕਿ ਹੱਲਾਸ਼ੇਰੀ ਦੀ ਕੀ ਮਹੱਤਤਾ ਹੈ ਉਹ ਸਾਡੇ ਨਾਲ ਰੂਬਰੂ ਹੋਣ। ਸੰਜੇ ਕੁਮਾਰ ਜੀ, ਸਾਰੀ ਸਮੁੱਚੀ ਸਿਰਜਣਾਤਮਕ ਸਿੱਖਿਆ ਸੰਸਾਰ ਦੀ ਪ੍ਰਬੰਧਕੀ ਟੀਮ ਨੂੰ, ਤਾਮੇ ਸਾਹਿਬ, ਡਾਕਟਰ ਕੁਲਦੀਪ ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਵੀ ਤੁਸੀਂ ਮੈਨੂੰ ਮੌਕਾ ਦਿੱਤਾ ਅੱਜ ਇਸ ਪ੍ਰੋਗਰਾਮ ਵਿੱਚ ਆਉਣ ਦਾ। ਤੇ ਬੜੇ ਹੀ ਸ਼ਲਾਘਾਯੋਗ ਕੰਮ ਤੁਸੀਂ ਕਰ ਰਹੇ ਹੋ ਸਾਰੇ ਜਣੇ। ਅਸੀਂ ਤੇ ਚਲੋ ਇੱਕ ਦਿਨ ਹੋ ਕੇ ਚਲੇ ਜਾਣਾ, ਪਰ ਸਾਰੇ ਸਮਾਜ ਨੂੰ ਜਿਹੜੇ ਵੀ ਟੀਚਰਸ ਨੇ ਜਾਂ ਜਿੰਨੇ ਵੀ ਲੋਕ ਤੁਹਾਡੇ ਕੋਲ ਆਉਂਦੇ ਨੇ, ਇਹ ਬੜੀ ਵੱਡੀ ਸੇਵਾ ਵਾ। ਤੇ ਇਹ ਮੈਂ ਕਹਿੰਦਾ ਸਭ ਤੋਂ ਵੱਡੀ ਸੇਵਾ ਤੁਸੀਂ ਨਿਭਾ ਰਹੇ ਹੋ, ਠੀਕ ਹੈ ਜੀ। ਤੋ ਸਭ ਤੋਂ ਪਹਿਲੇ ਤਾਂ ਤੁਹਾਡਾ ਸਾਰਿਆਂ ਦਾ ਧੰਨਵਾਦ। ਮੈਨੂੰ ਸਾਰਿਆਂ ਦੇ ਨਾਂ ਤੇ ਨਹੀਂ ਪਤਾ, ਪਰ ਸੁਖਜੀਵਨ ਸਿੰਘ ਜੀ ਨਾਂ ਆ ਰਿਹਾ ਨਾਂ ਸਾਹਮਣੇ, ਇਹਨਾਂ ਦਾ ਵੀ ਮੈਂ ਬੜਾ ਸੁਣਿਆ ਵਾ। ਤੇ ਤੁਸੀਂ ਬਹੁਤ ਵੱਡਾ ਕੰਮ ਕਰ ਰਹੇ ਹੋ, ਹਨਾ ਜੀ। ਔਰ ਤੁਹਾਡੇ ਜਿਹੜੇ ਸ਼ਬਦ ਨੇ ਇਹ ਸਾਡੇ ਅੰਦਰ ਹੋਰ ਕੰਮ ਕਰਨ ਦੀ ਜਿਹੜੀ ਆ ਸ਼ਰਧਾ, ਤਾਕਤ, ਬਲ ਜਿਹਨੂੰ ਆਪਾਂ ਕਹਿੰਦੇ ਹਾਂ, ਉਹ ਭਰ ਦਿੰਦੇ ਆ ਤੁਹਾਡੇ ਸ਼ਬਦ, ਹਾਂਜੀ। ਔਰ ਅੱਜ ਇਹਨਾਂ ਸ਼ਬਦਾਂ ਦੇ ਉੱਪਰ ਹੀ ਆਪਾਂ ਗੱਲ ਕਰਨ ਜਾ ਰਹੇ ਹਾਂ ਵੀ ਇਹ ਹੱਲਾਸ਼ੇਰੀ ਜਿਹੜੀ ਹੈ ਉਹ ਸਾਡੇ ਜੀਵਨ ਵਿੱਚ ਇਹਦਾ ਕੀ ਮਹੱਤਵ। ਔਰ ਮੈਂ ਸਮਝਦਾ, ਮੈਂ ਆਪਣੀ ਗੱਲ ਆਪਣੇ ਟੀਚਰਸ ਤੋਂ ਸ਼ੁਰੂ ਕਰਾਂਗਾ ਕਿ ਜਦੋਂ ਮੈਂ ਪੜ੍ਹਦਾ ਹੁੰਦਾ ਸੀਗਾ ਆਪਣੇ ਸਕੂਲ ਦੇ ਵਿੱਚ, ਤੇ ਮੇਰੇ ਪੰਜਾਬੀ ਦੇ ਟੀਚਰ ਸੀਗੇ ਨਰਿੰਦਰ ਸਿੰਘ ਚੰਦੀ ਜੀ, ਉਹਨਾਂ ਨੇ ਮੈਨੂੰ ਸ਼ਬਦਾਂ ਦੇ ਨਾਲ ਇੰਨੀ ਹੱਲਾਸ਼ੇਰੀ ਦਿੱਤੀ ਕਿ ਮੈਨੂੰ ਪੰਜਾਬੀ ਦੀ ਲਿਖਾਈ ਤੋਂ ਇਲਾਵਾ ਹੋਰ ਕੋਈ ਵਿਸ਼ਾ ਨਜ਼ਰ ਹੀ ਨਹੀਂ ਆਉਂਦਾ। ਵੀ ਮੈਂ ਸਾਰੀ ਤਵੱਜੋ ਵੀ ਮੇਰੇ ਨਰਿੰਦਰ ਸਿੰਘ ਚੰਡੀ ਜੀ ਨੇ ਮੇਰਾ ਕੱਲ ਕੰਮ ਚੈੱਕ ਕਰਨਾ, ਔਰ ਮੇਰੇ ਬਾਰੇ ਉਹ ਮੈਨੂੰ ਕੀ ਹੋਰ ਗੱਲ ਕਹਿ ਸਕਦੇ, ਕਿਸ ਤਰ੍ਹਾਂ ਵੀ ਆਪਣੇ ਲੈਸਨ ਨੂੰ ਆਪਣੇ ਪਾਠ ਨੂੰ ਸਜਾ ਕੇ ਲੈ ਜਾਣਾ। ਅੱਜ ਉਸ ਲਿਖਤ ਦੇ ਬਦੌਲਤ ਜਿਹੜਾ ਵਾ ਮੈਂ ਬਹੁਤ ਸਾਰੀਆਂ ਮਹਾਰਾਜ ਦੀ ਕਿਰਪਾ ਦੇ ਨਾਲ ਪ੍ਰਾਪਤੀਆਂ ਹੋਈਆਂ ਨੇ, ਔਰ ਇਹਦਾ ਸਾਰਾ ਕ੍ਰੈਡਿਟ ਮੈਂ ਚਾਹੁੰਦਾ ਵੀ ਉਹ ਮੇਰੇ ਅਧਿਆਪਕ ਨੂੰ ਜਾਂਦਾ ਵਾ ਕਿ ਜਿਹਨੇ ਮੈਨੂੰ ਇਹੋ ਜਿਹੇ ਸ਼ਬਦ ਮੇਰੇ ਉੱਪਰ ਬੋਲੇ ਕਿ ਮੈਂ ਉਹਨਾਂ ਸ਼ਬਦਾਂ ਦੇ ਵਿੱਚ ਹੀ ਪਰੋਇਆ ਗਿਆ ਔਰ ਆਪਣੇ ਕੰਮ ਦੇ ਵਿੱਚ ਹੀ ਧਿਆਨ ਲੱਗਾ ਰਿਹਾ, ਔਰ ਮੇਰਾ ਕਿਸੇ ਹੋਰ ਵਿਸ਼ੇ ਵੱਲ ਜਾਂ ਕਿਸੇ ਸਮਾਜਿਕ ਬੁਰਾਈਆਂ ਵੱਲ ਕਿਤੇ ਵੀ ਇੱਦਾਂ ਇੰਨਾ ਜ਼ਿਆਦਾ ਮੈਂ ਉੱਧਰ ਨਹੀਂ ਮੂਵ ਕਰ ਸਕਿਆ, ਔਰ ਚੰਗੇ ਪਾਸੇ ਮੇਰਾ ਧਿਆਨ ਜਿਹੜਾ ਉਹ ਲੱਗਾ ਰਿਹਾ। ਬਾਕੀ ਹੱਲਾਸ਼ੇਰੀ ਜਿਹੜੀ ਆ ਉਹ ਕਈ ਤਰੀਕੇ ਦੀ ਆਪਾਂ ਕਹਿ ਸਕਦੇ ਹਾਂ ਵੀ ਉਸ ਵੇ ਨਾਲ ਵੀ ਹੋ ਸਕਦੀ ਹੈ, ਨੈਗੇਟਿਵ ਵੇ ਨਾਲ ਵੀ ਹੋ ਸਕਦੀ ਹੈ। ਚੰਗੇ ਪਾਸੇ ਵੱਲ ਅਸੀਂ ਕਿਸੇ ਨੂੰ ਤੋੜਦੇ ਹਾਂ ਜਾਂ ਕਿਸੇ ਚੰਗੇ ਗੁਣਾਂ ਦੇ ਵਿੱਚ ਅਸੀਂ ਇਹਦਾ ਵਾਧਾ ਕਰਦੇ ਹਾਂ ਤੇ ਉਹ ਪੋਜ਼ਿਟਿਵ ਸਕਾਰਾਤਮਕ ਆਪਾਂ ਨੂੰ ਕਹਾਂਗੇ ਵੀ ਹੱਲਾਸ਼ੇਰੀ ਹੈਗੀ ਆ। ਪਰ ਜੇ ਉਸੇ ਕੰਮ ਨੂੰ ਆਪਾਂ ਨੈਗੇਟਿਵਿਟੀ ਵੱਲ ਤੋਰੀਏ, ਕਿਸੇ ਨੂੰ ਗਲਤ ਪਾਸੇ ਹੱਲਾਸ਼ੇਰੀ ਦੇਈਏ, ਤਾਂ ਉਹ ਬੰਦਾ ਜਿਹੜਾ ਵਾ ਉਹਦਾ ਜੀਵਨ ਵੀ ਖਰਾਬ ਹੋ ਸਕਦਾ। ਸੋ ਇਹ ਦੋ ਤਰ੍ਹਾਂ ਨਾਲ ਆਪਾਂ ਸੋਚ ਸਕਦੇ ਹਾਂ ਵੀ ਸਕਾਰਾਤਮਕ ਤੇ ਨਕਾਰਾਤਮਕ ਵੀ, ਜਿਹੜੀ ਹੱਲਾਸ਼ੇਰੀ ਵੀ ਹੈ ਜੇ ਆਪਾਂ ਨੂੰ ਗਲਤ ਪਾਸੇ ਤੋਰਦੇ ਹਾਂ ਤੇ ਉਹ ਇੱਕ ਮਨੁੱਖੀ ਬੰਬ ਵੀ ਆਪਾਂ ਤਿਆਰ ਕਰ ਸਕਦੇ ਹਾਂ ਸਮਾਜ ਲਈ, ਜਿਹਦਾ ਕਿ ਬੜਾ ਖਤਰਨਾਕ ਰੋਲ ਅਦਾ ਕਰ ਸਕਦਾ, ਜਿਹਦਾ ਕਿਸੇ ਨੂੰ ਵੀ ਕੋਈ ਫਾਇਦਾ ਨਹੀਂ ਹੋਣ ਵਾਲਾ। ਪਰ ਇਹ ਆਪਾਂ ਉਸ ਬੰਦੇ ਨੂੰ ਆਪਣੇ ਸ਼ਬਦਾਂ ਦੇ ਨਾਲ ਕੋਈ ਘਾਟ ਹੈ ਉਸ ਘਾਟ ਨੂੰ ਪੂਰੀ ਕਰਕੇ ਆਪਾਂ ਨੂੰ ਅੱਗੇ ਲਿਜਾਂਦੇ ਹਾਂ, ਤਾਂ ਉਹ ਸਾਡੇ ਸਮਾਜ ਲਈ, ਕੌਮ ਲਈ, ਦੇਸ਼ ਲਈ, ਈਵਨ ਕਿ ਸਾਰੀ ਦੁਨੀਆਂ ਲਈ ਉਹ ਲਾਹੇਵੰਦ ਉਹ ਬੰਦਾ ਸਾਬਤ ਜਿਹੜਾ ਹੋ ਸਕਦਾ। ਇਹ ਡਿਪੈਂਡ ਕਰਦਾ ਵੀ ਉਹ ਬੰਦਾ ਕਿਸ ਕੰਡੀਸ਼ਨ ਚ ਕਿੱਥੇ ਔਰ ਕਿਹਦੇ ਕੋਲ ਹੈ। ਹਾਂਜੀ ਜੀ, ਬਹੁਤ ਅੱਛਾ ਜੀ। ਕੋਈ ਆਪਣੀਆਂ ਪ੍ਰਾਪਤੀਆਂ ਬਾਰੇ ਸੰਜੇ ਕੁਮਾਰ ਜੀ ਕੋਈ ਵਿਸ਼ੇਸ਼ ਗੱਲ ਕਹਿਣੀ ਚਾਹੁੰਦੇ ਹੋ, ਜੋ ਕੁਝ ਤੁਸੀਂ ਲਾਈਫ ਦੇ ਵਿੱਚ ਕੀਤਾ ਬੱਚਿਆਂ ਲਈ, ਸਕੂਲ ਲਈ, ਸਿੱਖਿਆ ਲਈ? ਜੀ, ਪਹਿਲੀ ਗੱਲ ਤੇ ਇਹ ਮੈਂ ਕਹਾਂਗਾ ਵੀ ਜਦੋਂ ਮੈਨੂੰ ਜੋਬ ਮਿਲੀ ਨਾ ਜੀ, ਮੈਂ ਮੈਨੂੰ ਬੜੀ ਖੁਸ਼ੀ ਹੋਈ ਕਿ ਮੇਰਾ ਨਾਂ ਜਿਹੜਾ ਵਾ ਮੈਂ ਸੋਚਿਆ ਵੀ ਨਹੀਂ ਸੀ ਵੀ ਇੰਨਾ ਮੈਰਿਟ ਦੇ ਵਿੱਚ ਟੋਪ ਤੇ ਆਏਗਾ। ਉਹ ਜਦੋਂ ਮੈਂ ਅਖਬਾਰ ਦੇ ਵਿੱਚ ਆਪਣਾ ਰਿਜ਼ਲਟ ਦੇਖਿਆ ਵੀ ਮੇਰੀ ਜੋਬ ਲੱਗੀ ਔਰ ਮੇਰਾ ਨਾਂ ਜਨਰਲ ਕੈਟੇਗਰੀ ਦੇ ਵਿੱਚ ਟੋਪ ਤੇ ਸੀਗਾ, ਤੇ ਮੈਂ ਬੜਾ ਸ਼ੁਕਰਾਨਾ ਅਦਾ ਕੀਤਾ ਪਰਮਾਤਮਾ ਦਾ ਕਿ ਉਹਨੇ ਮੇਰੇ ਤੇ ਇੰਨੀ ਕਿਰਪਾ ਕੀਤੀ ਔਰ ਮੈਨੂੰ ਕਿਸੇ ਨੂੰ ਕੁਛ ਸਿਫਾਰਿਸ਼ ਨਹੀਂ ਜਾਂ ਕਿਸੇ ਤਰੀਕੇ ਦਾ ਕੋਈ ਇਹੋ ਜਿਹਾ ਕੰਮ ਨਹੀਂ ਕਰਨਾ ਪਿਆ ਵੀ ਮੈਨੂੰ ਜਿਹੜਾ ਸਿੱਧੇ ਰੂਪ ਦੇ ਵਿੱਚ ਪਰਮਾਤਮਾ ਨੇ ਮੇਰੇ ਤੇ ਬਖਸ਼ਿਸ਼ ਕੀਤੀ ਔਰ ਮੈਨੂੰ ਜੋਬ ਮਿਲੀ ਹੈ। ਔਰ ਮੈਂ ਪ੍ਰਣ ਕਰ ਲਿਆ ਸੀਗਾ ਵੀ ਮੈਂ ਵੀ ਜਿਹੜਾ ਵਾ ਅੱਗੇ ਜਾ ਕੇ ਜਿੰਨਾ ਵੀ ਮੈਂ ਆਪਣਾ ਬੈਸਟ ਦੇ ਸਕਦਾ ਵਾ ਮੈਂ ਓਨਾ ਕਰਾਂਗਾ। ਔਰ ਮੈਂ ਜਦੋਂ ਸਕੂਲ ਸਟੇਸ਼ਨ ਅਲਾਟ ਹੋਇਆ, ਹਾਲਾਂਕਿ ਮੈਨੂੰ ਕਿਹਾ ਗਿਆ ਸੀਗਾ ਵੀ ਤੁਸੀਂ ਮੈਰਿਟ ਤੇ ਹੋ, ਤੁਹਾਨੂੰ ਸ਼ਹਿਰ ਦੇ ਨੇੜੇ ਜਿਹੜਾ ਰੱਖਿਆ ਜਾਏਗਾ, ਪਰ ਫਾਦਰ ਸਾਹਿਬ ਜਿਹੜੇ ਉਹ ਟੇਲਰ ਮਾਸਟਰ ਸੀਗੇ, ਉਹਨਾਂ ਦਾ ਕੋਈ ਐਜੂਕੇਸ਼ਨ ਡਿਪਾਰਟਮੈਂਟ ਦੇ ਨਾਲ ਇੰਨਾ ਵਾਹ ਨਹੀਂ ਸੀਗਾ, ਤੋ ਉਹਨਾਂ ਚੀਜ਼ਾਂ ਦੇ ਬਾਰੇ ਕੋਈ ਗੌਰ ਨਹੀਂ ਕੀਤਾ। ਜਦੋਂ ਮੈਂ ਆਰਡਰ ਲੈਣ ਗਿਆ ਤੇ ਮੈਨੂੰ ਬਿਲਕੁਲ ਹੀ ਜੀਰੋ ਲਾਈਨ ਤੇ ਜਿਹੜਾ ਵਾ ਉਹ ਆਰਡਰ ਕਰ ਦਿੱਤੇ ਗਏ ਮੇਰੇ। ਔਰ ਮੈਂ ਵੀ ਪ੍ਰਣ ਕਰ ਲਿਆ, ਮੈਂ ਵੀ ਜਿੱਥੇ ਮਰਜ਼ੀ ਆ ਨੌਕਰੀ ਮਿਲੀ ਹੈ ਤੇ ਹੁਣ ਆਪਾਂ ਇਹਨੂੰ ਕਰਨਾ।
और ਤੁਸੀਂ ਸੱਚ ਜਾਣੇ ਹੋ ਮੈਂ ਜਦੋਂ ਉੱਥੇ ਗਿਆ ਵਾਂ ਉਹ ਸਕੂਲ ਅਪਗ੍ਰੇਡ ਹੋਇਆ ਸੀਗਾ ਔਰ ਉੱਥੇ ਕੋਈ ਵਿਦਿਆਪਕ ਨਹੀਂ ਸੀਗਾ ਮੈਂ ਉਸ ਸਕੂਲ ਦਾ ਪਹਿਲਾ ਟੀਚਰ ਸੀਗਾ ਸਰਕਾਰੀ ਮਿਡਲ ਸਕੂਲ ਕਾਲੀਆ ਸਕੱਤਰਾ ਖੇਮਕਰਨ ਬਾਰਡਰ ਤੇ 09 ਦੇ ਵਿਲੇਜ ਹੈ ਔਰ ਉਹਦੇ ਲਈ ਜਦੋਂ ਮੈਂ ਜਿਹੜਾ ਘਰੋਂ 5-6 ਕਿਲੋਮੀਟਰ ਸਾਈਕਲ ਤੇ ਔਰ 77 ਕਿਲੋਮੀਟਰ ਜਿਹੜਾ DMU ਦਾ ਸਫ਼ਰ ਹੈ 4-50 ਤੇ DMU ਚੱਲਦਾ ਜੀ ਅੰਮ੍ਰਿਤਸਰ ਤੋਂ ਖੇਮਕਰਨ ਲਈ ਉਹਦੇ ਉੱਪਰ ਮੈਂ ਜਾਣਾ ਔਰ ਉਹਦੇ ਲਈ ਮੈਨੂੰ 3:30-4 ਵਜੇ ਉੱਠਣਾ ਪੈਂਦਾ ਸੀਗਾ ਤੇ ਉਹ 77 ਕਿਲੋਮੀਟਰ ਕਰਨ ਤੋਂ ਬਾਅਦ ਕੱਚਾ ਰਾਹ ਜਿਹੜਾ ਵਾ ਉਹ ਰੇਲਵੇ ਲਾਈਨ ਤੋਂ ਜਿਹੜਾ ਵਾ ਬੱਸ ਸਟੈਂਡ ਨੂੰ ਆਉਂਦਾ ਸੀਗਾ ਉੱਥੇ ਚਾਹ ਦਾ ਕੱਪ ਪਹਿਲਾਂ ਪੀ ਕੇ ਔਰ ਮੈਂ ਉੱਥੇ ਪਹਿਲੀ ਬੱਸ ਮਾਝਾ ਟਰਾਂਸਪੋਰਟ ਦੀ ਉੱਤੇ ਬੈਠ ਕੇ ਔਰ ਚੀਮਾ ਖੁਰਦ ਪਿੰਡ ਹੈ ਜਿੱਥੇ ਅਬਦੁਲ ਹਮੀਦ ਜਿਹੜੇ ਸਾਡੇ ਸੀਗੇ ਸ਼ਹੀਦ ਹੋ ਲੜੇ ਸੀ ਉਸ ਦੇ ਵਿੱਚ ਮੈਂ ਇੱਕ ਹੋਰ ਅੱਗੇ ਸਾਈਕਲ ਦੇਖਿਆ ਜਾਂਦਾ ਸੀ ਔਰ ਸਾਈਕਲ ਤੇ ਚੜ੍ਹ ਕੇ 7-8 ਕਿਲੋਮੀਟਰ ਅੰਦਰ ਮਤਲਬ ਜਾਣਾ ਔਰ ਉਸੇ ਤਰ੍ਹਾਂ ਹੀ ਮੈਂ ਵਾਪਸ ਜਿਹੜਾ ਵਾ ਆਉਣਾ ਔਰ 6-7 ਵਜੇ ਤੋਂ ਪਹਿਲੇ ਮੈਂ ਘਰ ਨਹੀਂ ਸੀ ਪਹੁੰਚਦਾ ਪਰ ਉੱਥੇ ਪਰਮਾਤਮਾ ਨੇ ਮੈਨੂੰ ਇਹੋ ਜਿਹੀ ਦੁਨੀਆ ਦਿੱਤੀ ਵੀ ਜਿੱਥੇ ਮੈਂ ਆਪਣੀ ਮਰਜ਼ੀ ਨਾਲ ਆਪਣਾ ਕੰਮ ਕਰ ਸਕਦਾ ਸੀ ਮੇਰੇ ਉੱਪਰ ਕੋਈ ਹੈਡ ਨਹੀਂ ਸੀ ਜਾਂ ਕੁਛ ਵੀ ਨਹੀਂ ਸੀ ਔਰ ਮੈਂ ਮਤਲਬ ਰੂਹ ਨਾਲ ਦਿਲ ਦੇ ਨਾਲ ਚਾਹ ਦੇ ਨਾਲ ਆਪਣੇ ਜਿਹੜੇ ਉੱਥੇ ਕੰਮ ਕੀਤੇ ਔਰ ਇੰਨਾ ਕੰਮ ਕੀਤਾ ਵੀ ਇੱਕ ਸਮਾਂ ਇਹੋ ਜਿਹਾ ਆਇਆ ਕਿ ਇਲਾਕੇ ਦੇ ਵਿੱਚ ਲਾਗਲੇ ਪਿੰਡਾਂ ਦੇ ਵਿੱਚ ਇਹ ਲੋਕਾਂ ਨੂੰ ਪਤਾ ਲੱਗ ਗਿਆ ਵੀ ਇਹ ਅਧਿਆਪਕ ਜਿਹੜਾ ਰੂਟੀਨ 'ਚ ਆਉਂਦਾ ਔਰ ਆਪਣਾ ਕੰਮ ਟਾਈਮ ਸਿਰ ਕਰਦਾ ਔਰ ਮੈਂ ਇਹੀ ਜਾਣਦਾ ਸੀਗਾ ਵੀ ਇਲਾਕੇ ਦੇ ਵਿੱਚ ਇਹ ਸਰਕਾਰੀ ਸਕੂਲਾਂ ਪ੍ਰਤੀ ਲੋਕਾਂ ਦੀ ਜਿਹੜੀ ਭਾਵਨਾ ਉਹ ਅੱਛੀ ਹੋਵੇ ਕਿਉਂਕਿ ਬਲਾਕ ਬਲਟੋਆ ਸੀਗਾ ਉੱਥੇ ਕੋਈ ਇੰਨਾ ਜ਼ਿਆਦਾ ਪਹਿਲੇ ਇੰਨਾ ਪ੍ਰਭਾਵ ਜਿਹੜਾ ਵਾ ਇੰਨਾ ਨਹੀਂ ਸੀਗਾ ਸਰਕਾਰੀ ਸਕੂਲਾਂ ਦਾ ਪਰ ਕਿਉਂਕਿ ਮੈਨੂੰ ਜੋਬ ਮਿਲੀ ਸੀ ਔਰ ਮੇਰਾ ਨਿਸ਼ਚਾ ਸੀਗਾ ਵੀ ਮੈਂ ਕੁਛ ਵੱਖਰਾ ਕਰਨਾ ਜਾਂ ਅਲੱਗ ਕਰਨ ਦੀ ਕੋਸ਼ਿਸ਼ ਕਰਨੀ ਚਾਹ ਬਣਾ ਸੀਗਾ ਨਵੀਂ ਨਵੀਂ ਨੌਕਰੀ ਦਾ ਵੀ ਜਿਵੇਂ ਸਭ ਕੁਛ ਜਿਵੇਂ ਮੈਂ ਹੀ ਬਦਲ ਦੇਣਾ ਵਾ ਪਰ ਉਹ ਹੌਲੀ ਹੌਲੀ ਉਹ ਚੀਜ਼ ਜਿਹੜੀ ਆ ਜਿਹੜੀ ਆ ਮਨ ਚ ਵੀ ਕਈ ਗੱਲਾਂ ਜਿਹੜੀਆਂ ਤੁਹਾਡੇ ਅਧਿਕਾਰ ਖੇਤਰ ਚ ਨਹੀਂ ਆਉਂਦੀਆਂ ਪਰ ਫਿਰ ਵੀ ਉਸ ਜਜ਼ਬੇ ਨੇ ਇੰਨਾ ਮੈਨੂੰ ਮਤਲਬ ਤਗੜਿਆ ਕਰ ਦਿੱਤਾ ਕਿ ਮੇਰਾ ਉਹ ਜਿਹੜਾ ਕੰਮ ਜਿਹੜਾ ਵਾ ਲੋਕਾਂ ਦੀ ਨਿਗਾਹ ਦੇ ਵਿੱਚ ਆਉਣ ਲੱਗ ਪਿਆ ਔਰ ਇਲਾਕਾ ਵਾਸੀਆਂ ਨੇ ਪਿੰਡ ਵਾਸੀਆਂ ਨੇ ਮੈਨੂੰ ਪੂਰਨ ਸਹਿਯੋਗ ਦਿੱਤਾ ਮੈਨੂੰ ਹਰ ਚੀਜ਼ ਮੁਹੱਈਆ ਕਰਾਈ ਮੇਰੇ ਨਾਲ ਤੁਰੇ ਉਹ ਲੋਕ ਔਰ ਜਿਨ੍ਹਾਂ ਕਰਕੇ ਮੇਰਾ ਨਾਂ ਜਿਹੜਾ ਉਸ ਏਰੀਏ ਦੇ ਵਿੱਚ ਬਣਾ ਫਿਰ ਜਦੋਂ ਪੜ੍ਹੋ ਪੰਜਾਬ ਸ਼ੁਰੂ ਹੋਇਆ ਮੈਨੂੰ DO ਆਫਿਸ ਤੋਂ ਇੱਕ ਕਾਲ ਆਈ ਵੀ ਤੁਹਾਨੂੰ ਐਜ਼ ਏ BMTS ਬਲਾਕ ਦੇ ਵਿੱਚ ਕੰਮ ਕਰਨ ਲਈ ਦਿੱਤਾ ਜਾਂਦਾ ਤੇ ਤੁਸੀਂ ਤਿਆਰ ਹੋ ਮੈਂ ਉਹਨਾਂ ਤੋਂ ਪੁੱਛਿਆ ਵੀ ਕੰਮ ਕੀ ਹੈ ਉਹਨਾਂ ਨੇ ਵੀ ਕੰਮ ਤੇ ਪ੍ਰਾਇਮਰੀ ਲੈਵਲ ਦਾ ਹੀ ਹੈ ਵੀ ਜਮਾਂ ਘਟਾਓ ਗੁਣਾ ਤੇ ਅੱਖਰ ਸਿਖਾਉਣੇ ਨੇ ਤੇ ਮੈਂ ਝੱਟ ਹੀ ਹਾਂ ਕਰਦਾ ਔਰ ਮੇਰੇ ਲਈ ਇਹ ਬੜੀ ਵੱਡੀ ਓਪਰਚੁਨਿਟੀ ਸੀਗੀ ਐਜ਼ ਏ ਡਰਾਇੰਗ ਮਾਸਟਰ ਮੈਨੂੰ ਇਹ ਕੰਮ ਜਿਹੜਾ ਵਾ ਮੈਨੂੰ ਅੱਛਾ ਲੱਗਾ ਔਰ ਮੈਂ ਮੇਰੇ ਮਨ 'ਚ ਵੀ ਇਹ ਰਹਿੰਦਾ ਸੀਗਾ ਵੀ ਮੈਂ ਵੱਖ ਵੱਖ ਸਕੂਲਾਂ 'ਚ ਜਾਵਾਂ ਮਤਲਬ ਬੱਚਿਆਂ ਦੇ ਨਾਲ ਗੱਲਬਾਤ ਕਰਾਂ ਕੰਮ ਕਰਾਵਾਂ ਔਰ ਪਰਮਾਤਮਾ ਨੇ ਮੇਰੀ ਅੰਤਰ ਮਨ ਦੀ ਉਪਕਾਰ ਸੁਣੀ ਔਰ ਐਜ਼ ਏ BMT ਮੈਂ ਲਗਾਤਾਰ 3 ਸਾਲ ਉੱਥੇ ਮਤਲਬ ਜੋਬ ਕੀਤੀ ਔਰ ਉਸ ਦੌਰਾਨ ਮੈਂ ਬਹੁਤ ਸਾਰੀਆਂ ਇਹੋ ਜਿਹੀ ਚੀਜ਼ਾਂ ਮਤਲਬ ਰਚਨਾਵਾਂ ਰਚੀਆਂ ਜਿਹਦੇ ਵਿੱਚ ਆਪਾਂ ਬੱਚਿਆਂ ਨੂੰ ਛੋਟੇ ਬੱਚਿਆਂ ਨੂੰ ਆਪਾਂ ਜਿਹੜਾ ਵਾ ਕਿਵੇਂ ਆਪਾਂ ਉੱਧਰ ਜੋੜ ਸਕਦੇ ਹਾਂ ਠੀਕ ਹੈ ਜੀ ਉਹ ਮਹਾਰਾਜ ਦੀ ਆਪਣੀ ਬਖਸ਼ਿਸ਼ ਹੋਈ ਵੀ ਉਹ ਕੰਮ ਵੀ ਬੜਾ ਮੇਰਾ ਹਾਈਲਾਈਟ ਹੋਇਆ ਫਿਰ ਕੁਛ ਕਵਿਤਾਵਾਂ 1-2 ਅਸੀਂ ਲਿਖੀਆਂ ਆਪਣੇ ਲੈਵਲ ਤੇ ਹੈ ਜੀ ਔਰ ਫਿਰ ਉਸੇ ਪਿੰਡ ਦੇ ਵਿੱਚ ਮੈਂ ਵੇਖਿਆ ਵੀ ਆਲੇ ਦੁਆਲੇ ਨਸ਼ੇ ਦਾ ਬੜਾ ਜ਼ੋਰ ਹੈ ਸਾਂ ਅਸੀਂ ਮੈਂ ਆਪਣੇ ਅਧਿਆਪਕ ਨਾਲ ਗੱਲ ਕੀਤੀ ਅਸੀਂ ਦਰਬਾਰ ਸਾਹਿਬ ਜਾ ਕੇ ਸੰਤ ਸਿੰਘ ਮਸਕੀਨ ਹੋਰਾਂ ਨੂੰ ਬੇਨਤੀ ਕੀਤੀ ਵੀ ਤੁਸੀਂ ਸਾਡੇ ਉਸ ਸਕੂਲ ਦੇ ਵਿੱਚ ਪਿੰਡ ਦੇ ਵਿੱਚ ਆਓ ਉਹਨਾਂ ਨੇ ਅਸੀਂ ਉਹਨਾਂ ਨੂੰ ਲੈਟਰ ਦਿੱਤੀ ਉਹਨਾਂ ਦੇ ਲੈਟਰ ਪੜ੍ਹੀ ਤੇ ਉਹਨਾਂ ਨੇ ਪੁੱਛਿਆ ਵੀ ਤੁਸੀਂ ਕਿੱਥੋਂ ਆਏ ਦੱਸਿਆ ਹੀ ਸਾਰਾ ਉਹਨਾਂ ਨੇ ਸਾਡੇ ਨਾਲ ਪ੍ਰੋਮਿਸ ਕੀਤਾ ਵੀ ਅਸੀਂ ਭਾਵੇਂ 10-15 ਮਿੰਟ ਲਈ ਆਈਏ ਅਸੀਂ ਤੁਹਾਡੇ ਉਸ ਸਕੂਲ ਦੇ ਵਿੱਚ ਜ਼ਰੂਰ ਆਵਾਂਗੇ ਠੀਕ ਹੈ ਉਹਨਾਂ ਦੇ ਆਉਣ ਤੋਂ ਪਹਿਲੇ ਉਹਨਾਂ ਦੇ ਜਿਹੜੇ ਪੈਰੋਕਾਰ ਸੀ ਹੋਰ ਸਾਥੀ ਉਹ ਆਏ ਉਹਨਾਂ ਨੇ ਆ ਕੇ ਗੱਲ ਪਤਾ ਲੱਗੀ ਵੀ ਇਸ ਪਿੰਡ ਦੇ ਵਿੱਚ ਗੁਰੂ ਅਮਰਦਾਸ ਜੀ ਦਾ ਜਿਹੜਾ ਵਾ ਕੋਈ ਇਤਿਹਾਸ ਜੁੜਿਆ ਹੋਇਆ ਵਾ ਤਾਂ ਉੱਥੇ ਇੱਕ ਨਵਾਂ ਪ੍ਰੋਗਰਾਮ ਲਿਖਿਆ ਗਿਆ ਵੀ ਇੱਥੋਂ ਜਿਹੜਾ ਵਾ ਸਰਹੱਦ ਤੋਂ ਸਰਹੰਦ ਤੱਕ ਇੱਕ ਯਾਤਰਾ ਕੱਢੀ ਜਾਏਗੀ ਸੋ ਜੀ ਉਹਨਾਂ ਨੇ ਯਾਤਰਾ ਜਿਹੜੀ ਆ ਉਹ ਉੱਥੇ ਕੱਢੀ ਔਰ ਜਿਹਦੇ ਕਰਕੇ ਇਲਾਕੇ ਦੇ ਵਿੱਚ ਉਸ ਪਿੰਡ ਦਾ ਜ਼ਿਆਦਾ ਲੋਕਾਂ ਨੂੰ ਪਤਾ ਲੱਗ ਗਿਆ ਵੀ ਕਾਲੀਆ ਸਕੱਤਰਾ ਵੀ ਕੋਈ ਪਿੰਡ ਹੈਗਾ ਹਾਈਲਾਈਟ ਹੋ ਗਿਆ ਮੀਡੀਆ ਉੱਥੇ ਆਇਆ ਔਰ ਅੱਜ ਉਸ ਸਕੂਲ ਦੇ ਵਿੱਚ ਇੰਨੀ ਮਾਰੇ ਦੀ ਕਿਰਪਾ ਹੈ ਕਿ ਰੋਡ ਬੜੀ ਅੱਛੀ ਬਣੀ ਹੋਈ ਹੈ ਸਕੂਲ ਡਬਲ ਸਟੋਰੀ ਹੋ ਚੁੱਕਾ ਔਰ ਸਟਾਫ ਵੀ ਪੂਰਾ ਹੋ ਚੁੱਕਾ ਲੋਕਾਂ ਦੇ ਮਨ ਦੇ ਵਿੱਚ ਸਕੂਲ ਪ੍ਰਤੀ ਜਿਹੜੀ ਹੈ ਜਾਗਰਤੀ ਹੋ ਰਹੀ ਔਰ ਕੰਮ ਬੱਚਿਆਂ ਨੂੰ ਅਸੀਂ ਜਿਹੜਾ ਵਾ ਬੇਸਿਕ ਜਿਹੜਾ ਵਾ ਮੈਂ ਕਿਉਂਕਿ ਇਕੱਲਾ ਸੀਗਾ ਉਸ ਸਕੂਲ ਦੇ ਵਿੱਚ ਔਰ 8-10 ਸਾਲ ਮੈਂ ਰਿਹਾ ਵਾਂ ਤੇ ਜਿਹਦੇ ਵਿੱਚ ਅਸੀਂ ਜਿਹੜਾ ਬੇਸਿਕ ਜਿਹੜੀ ਚੀਜ਼ਾਂ ਸਿਖਾਈਆਂ ਜਿਵੇਂ ਬੱਚੇ ਨੂੰ ਜਿਹੜਾ ਵਾ ਤਕਸੀਮ ਕਰਨੀ ਆਉਣੀ ਚਾਹੀਦੀ ਹੈ ਪਰਸੈਂਟੇਜ ਕੱਢਣੀ ਆਉਂਦੀ ਹੋਵੇ ਜਮਾਂ ਘਟਾਓ ਗੁਣਾ ਮਤਲਬ ਮੇਰਾ ਇਹ ਟਾਰਗੇਟ ਜ਼ਿਆਦਾ ਹੁੰਦਾ ਸੀ ਔਰ ਇੰਗਲਿਸ਼ 'ਚ ਬੱਚਾ ਨਾਂ ਲਿਖਦੇ ਹੋਣੇ ਸੋ ਇਹ ਸਾਰੇ ਕਰਕੇ ਜਿਹੜੇ ਨਿੱਜੀ ਸਕੂਲ ਸੀ ਜਿਹੜੇ ਦੁਕਾਨਦਾਰੀਆਂ ਟਾਈਪ ਚੱਲ ਰਹੇ ਸੀਗੇ ਉਹਨਾਂ ਨੂੰ ਬੰਦ ਬਣਾ ਪਿਆ ਉੱਥੇ ਠੀਕ ਹੈ ਸੋ ਲਗਨ ਨਾਲ ਕੰਮ ਉੱਥੇ ਬਹੁਤ ਅੱਛੀ ਬਹੁਤ ਅੱਛੀ ਤੁਹਾਡੇ ਲਈ ਬਹੁਤ ਬਹੁਤ ਦੁਆਵਾਂ ਇਸੇ ਤਰ੍ਹਾਂ ਕੰਮ ਕਰਦੇ ਰਹੋ ਤੇ ਇਸੇ ਤਰ੍ਹਾਂ ਤੁਹਾਨੂੰ ਹੱਲਾਸ਼ੇਰੀਆਂ ਮਿਲਦੀਆਂ ਰਹਿਣ ਤੇ ਤੁਸੀਂ ਅੱਗੇ ਹੱਲਾਸ਼ੇਰੀ ਦਿੰਦੇ ਰਹੋ
बहुत शुक्रिया तुहाडा। दोस्तों अगे वधदे आ, साडे नाल रवि इंद्र जी ने, मैं इन्हां दा तारफ कराउण लई बेनती करूंगा साडे एडमिन साथी सुखजीवन होरां नूं। सुखजीवन जेकर असीं सिरजनात्मक सिक्ख्या संसार दे विच उन्हां दी शमूलियत तों गल शुरू करिए तां उह साडे ग्रुप दे बेहद सरगर्म मैंबर ने। असीं इह वी कह सकदे हां कि साडे नाल जिन्ने वी मैंबर जुड़े हुए ने उन्हां दे विचों जिन्ने क मैंबर हरफन मौला ने जिहड़े बहुत सारियां कलावां दे विच महारत रखदे ने जां बहुत सारियां कलावां दे नाल जुड़े हुए ने उन्हां दे विचों रविंदर जी एक ने। रविंदर जी पंजाबी लोक नाचां दे माहर ने, गायन कला विच प्रबुद्ध ने, लोक ताज वादन दे माहिर ने, उगे मंच संचालक ने, यूथ सर्विस पंजाब वालों इन्हां नूं पहले ही राज पुरस्कार मिल चुके हैं, ते 22 वार दे खूनदानी ने। इस तों इलावा बच्चों नूं चंगे तरीके नाल पढ़ाउण, बच्चों अंदर छुपे हुए गुणा नूं बाहर कढ़न वाले, बच्चों अंदर समाजिक अते नैतिक कदरां कीमतां नूं भरन वाले चंगे अध्यापक ने। ते जेकर इन्हां दीआं प्राप्तियां, वैसे तो बहुत सारियां इन्हां दीआं प्राप्तियां ने क्योंकि बहुत सारियां कलावां दे विच इन्हां नूं महारत हासिल है, ते सिर्फ इह उन्हां कलावां नाल जुड़े ही नहीं होए, उन्हां कलावां नूं बहुत चंगी तरह महारत दे नाल पेश कर दिंदे। असीं कदे सिरजनात्मक सिक्ख्या संसार दे किसे वक्खरे प्रोग्राम दे विच इन्हां तों उन्हां कलावां दे नमूने वी तुहाडे नाल सांझे करांगे। ते इह खेडां दे विच वी इन्हां दा काफ़ी दिलचस्पी है, सिर्फ मुंडियां दीआं ही नहीं कुड़ियां दीआं वी इन्हां ने कबड्डी दीआं जिन्नियां टीमां तैयार कीतियां उन्हां दीआं स्टेट पद्धर दे उपर प्राप्तियां रहियां ने, ते विद्यार्थियों के नतीजे इन्हां दे हमेशा ही 100% रहे ने, ते वख-वख खेत्रां विच विद्यार्थियों दीआं राष्ट्रीय पद्धर तक पोजिशनां ने। ते जेकर ताज़ा प्राप्तियों की असीं गल करदे हां तां नैशनल लैवल फोक डांस विच नॉर्थ इंडिया विचों फस्ट पोजिशन इन्हां दी टीम ने हासिल कीती, ते पंजाबी सूबे की 50वीं वरेगंढ मौके राज पद्धरी नाच मुकाबले विच मिडल वर्ग दे विचों इन्हां दी टीम ने पहला स्थान हासिल किया। इस तों इलावा इन्हां वालों विशेष लोड़ां वाले जिहड़े बच्चे हुंदे ने CWSN बच्चे हुंदे ने उन्हां नूं विशेष ट्रेनिंग दे के विशेष तौर पर भंगड़े पेंटिंग ते मोनो एक्टिंग दी टीम तैयार की गई जिसने जिला पद्धरी अते राज पद्धरी मुकाबलियां विच मल्लां मारियां। ते बाकी जिवें मैं पहला दस्सिया कि बहुत अच्छे ये थिएटर दी वी समझ रखते ने, भंगड़ा गिद्धा मलवई गिद्धा बोलियां ते हर तरह के इंस्ट्रूमेंट प्ले कर लैंदे ने। सो वह सारियां गल्लां असीं कदे इन्हां तों किसे होर प्रोग्राम दे विच सुणांगे, पर अज असीं हुण इन्हां नूं बेनती करांगे कि वह मनुख की जिंदगी विच हल्ला शेरी की महत्ता बारे गलबात साडे नाल सांझी करन, ते अपणियां जो होर कोई गल्लां बातां साडे नाल सांझियां करनियां चाहुंदे ने उह जरूर करन। रविंदर सर सुखजीवन जी, अज मैं माण महसूस कर रहा कि सृजनात्मक सिक्ख्या संसार ने मैनू मौका दिता है कि मैं इहो जे जो कि एक महान जो महाकुंभ सृजनात्मक सिक्ख्या संसार ने अध्यापकों दीआं जो गतिविधियां ने जिन्हां नूं समाज के सामने पेश किया जाता है, कई छुपियां प्रतिभावां जिहड़ियां ने समाज जिहड़े साडे अध्यापक जिन्हां दे विच हन उह साडा सृजनात्मक सिक्ख्या संसार लोकां दे सामने पेश कर रहा है। सो मैं धन्नवादी हाँ जी सृजनात्मक सिक्ख्या संसार दा जिन्हां ने दास नूं मौका दिता है संगतां दे रूबरू होण दा। विशेष तौर पर धन्नवाद डॉक्टर कुलदीप सिंह जी दीप जो कि आप बहुत वधिया रंगकर्मी बहुत उच्च कोटी दे साहित्यकार ने जिन्हां दे रूबरू होण दा मौका मिला जी। जी अपने बारे कोई भी गल्लां तुसीं करना चाहुंदे अपनी प्राप्तियां बारे अपनी हल्लाशेरी बारे अगे बच्चों हल्लाशेरी बारे वह जरूर साडे नाल सांझिया। बहुत ही वधिया जिहड़ा साडा अज दा विशा है कि मनुख दे जीवन दे विच हल्लाशेरी की महत्ता
ਇਹ ਵਾਕਿਆ ਹੀ ਸਾਡੇ ਲੋਕ ਗੀਤਾਂ ਦੇ ਵਿੱਚ ਵੀ ਹੈ, ਮਾਂ ਦੀ ਹੱਲਾ ਸ਼ੇਰੀ ਸ਼ੇਰ ਬਣਾ ਦਿੰਦੀ, ਅੱਧੇ ਦਾ ਛੰਨਾ ਮੂੰਹ ਨੂੰ ਲਾ ਦਿੰਦੀ। ਤੇ ਹੱਲਾ ਸ਼ੇਰੀ ਜਿਹੜੀ ਹੈ ਉਹ ਮਨੁੱਖ ਦੇ ਵਿੱਚ ਅਜਿਹੀ ਐਨਰਜੀ ਅਜਿਹੀ ਊਰਜਾ ਪੈਦਾ ਕਰ ਦਿੰਦੀ ਹੈ ਕਿ ਜਿਹੜੀਆਂ ਮਨੁੱਖ ਨੇ ਕਦੀ ਕੁਝ ਸੋਚਿਆ ਵੀ ਨਹੀਂ ਹੁੰਦਾ ਉਹ ਵੀ ਕਰਨ ਦੇ ਸਮਰੱਥ ਹੋ ਜਾਂਦਾ ਮਨੁੱਖ। ਜੇਕਰ ਅਸੀਂ ਵੇਖੀਏ ਮਨੁੱਖ ਦੇ ਵਿੱਚ ਕਈ ਤਰ੍ਹਾਂ ਦੀਆਂ ਪ੍ਰਤਿਭਾਵਾਂ ਛੁਪੀਆਂ ਹੁੰਦੀਆਂ ਸਾਰੇ ਜੀਵਨ ਦੇ ਵਿੱਚ, ਜਿਹੜਾ ਮਨੁੱਖ ਆ ਉਹਨਾਂ ਦੀਆਂ ਕੇਵਲ ਕੁਝ ਮਾਤਰ ਹੀ ਜਿਹੜੀਆਂ ਪ੍ਰਤਿਭਾਵਾਂ ਨੇ ਉਹ ਸਾਹਮਣੇ ਉਜਾਗਰ ਕਰ ਪਾਉਂਦਾ। ਤੇ ਪਰ ਜਿਹੜੀ ਹੱਲਾ ਸ਼ੇਰੀ ਹੈ ਉਹ ਛੁਪੀਆਂ ਹੋਈਆਂ ਪ੍ਰਤਿਭਾਵਾਂ ਜਿਹੜੀਆਂ ਨੇ ਉਹ ਮਨੁੱਖ ਹੱਲਾ ਸ਼ੇਰੀ ਦੇ ਨਾਲ ਉਹਨਾਂ ਨੂੰ ਸਿਰੇ ਮਤਲਬ ਲਾਉਂਦਾ ਜੀ। ਸੋ ਸਭ ਤੋਂ ਵੱਡਾ ਜਿਹੜਾ ਜੇ ਮੈਂ ਕਵਾਂ ਤੇ ਇਤਿਹਾਸ ਵੀ ਸਾਡਾ ਦੱਸਦਾ ਹੈ ਕਿ ਜਿਵੇਂ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਹੱਲਾ ਸ਼ੇਰੀ ਥਾਪੜਾ ਦੇ ਕੇ ਉਹਨਾਂ ਨੇ ਪੰਜਾਬ ਵੱਲ ਨੂੰ ਭੇਜਿਆ ਤੇ ਉਸਨੇ ਸਰਹੰਦ ਦੀ ਇੱਟ ਦੇ ਨਾਲ ਇੱਟ ਖੜਕਾ ਕੇ ਬਾਬਾ ਬਿਧੀ ਚੰਦ ਜੀ ਬਾਬਾ ਬਚਿੱਤਰ ਸਿੰਘ ਜੀ ਇਹ ਸਭ ਦੀਆਂ ਉਦਾਹਰਨਾਂ ਨੇ ਕਿ ਥਾਪੜੇ ਤੋਂ ਬਾਅਦ ਉਹਨਾਂ ਨੇ ਉਹ ਕੁਝ ਕਰ ਵਿਖਾਇਆ ਮਸਤ ਹਾਥੀ ਨੂੰ ਇੱਕ ਨਾਗਣੀ ਦੇ ਨਾਲ ਉਹਨਾਂ ਨੇ ਸਿਰ ਬਿੰਨਿਆ। ਇਹ ਹੱਲਾ ਸ਼ੇਰੀ ਤੇ ਇੱਕ ਗੁਰੂ ਸਾਹਿਬ ਦੇ ਥਾਪੜੇ ਦਾ ਹੀ ਨਤੀਜਾ ਸੀ ਜੋ ਕਿ ਉਹਨਾਂ ਨੇ ਮਹਾਨ ਜੋ ਹੈ ਉਹ ਕਾਰਨਾਮੇ ਕੀਤੇ ਨੇ। ਸਭ ਤੋਂ ਜਿਹੜੀ ਹੱਲਾ ਸ਼ੇਰੀ ਹੈ ਜਿਵੇਂ ਕਿ ਮੈਂ ਪਹਿਲਾਂ ਹੀ ਕਿਹਾ ਮਾਂ ਦੀ ਹੱਲਾ ਸ਼ੇਰੀ ਸ਼ੇਰ ਬਣਾ ਦਿੱਤੀ, ਸਭ ਤੋਂ ਪਹਿਲਾਂ ਸਾਨੂੰ ਪਰਿਵਾਰ ਦੇ ਵਿੱਚ ਸਾਡੀਆਂ ਜੋ ਮਾਵਾਂ ਨੇ ਉਹ ਜਿਹੜੀਆਂ ਹੱਲਾ ਸ਼ੇਰੀ ਦਿੰਦੀਆਂ ਨੇ ਸਾਨੂੰ ਨਿੱਕੇ ਨਿੱਕੇ ਕਦਮਾਂ ਨਾਲ ਤੁਰਨਾ ਸਿਖਾਉਂਦੀਆਂ ਨੇ। ਮੈਂ ਸ਼ੁਕਰਗੁਜ਼ਾਰ ਹਾਂ ਸਾਡੇ ਮਾਤਾ ਜੀ ਸ਼੍ਰੀਮਤੀ ਬਲਜੀਤ ਕੌਰ ਜੀ ਜੋ ਕਿ ਆਪ ਇੱਕ ਬਹੁਤ ਗੁਣੀ ਔਰਤ ਸਨ, ਉਹਨਾਂ ਨੇ ਪੈਰ ਪੈਰ ਦੇ ਉੱਤੇ ਜੋ ਹੈ ਸਾਨੂੰ ਕਿਉਂਕਿ ਇੱਕ ਸਧਾਰਨ ਅਤੇ ਸਹਿਜ ਪਰਿਵਾਰ ਦੇ ਵਿੱਚ ਜਨਮ ਹੋਇਆ ਅਤੇ ਉਹਨਾਂ ਨੇ ਘਰ ਦੀਆਂ ਤੰਗੀਆਂ ਤੁਰਸ਼ੀਆਂ ਨੂੰ ਸਾਡੇ ਅੱਗੇ ਨਾ ਆਉਣ ਦਿੰਦੇ ਹੋਏ ਜਿੱਥੇ ਵੀ ਸਮਾਜ ਦੇ ਵਿੱਚ ਉਹਨਾਂ ਨੇ ਸਾਨੂੰ ਹੱਲਾਸ਼ੇਰੀ ਦੇ ਕੇ ਨਹੀਂ ਬੇਟਾ ਤੁਸੀਂ ਐਂ ਨਹੀਂ ਇੱਕ ਨੈਤਿਕ ਕੰਮਾਂ ਦੇ ਵੱਲ ਉਹਨਾਂ ਨੇ ਸਾਨੂੰ ਤੋਰਿਆ। ਸੋ ਸਭ ਤੋਂ ਪਹਿਲਾਂ ਸਾਡੇ ਮਾਤਾ ਜੀ ਦਾ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਸਾਨੂੰ ਜਨਮ ਦਿਨ ਦੇ ਨਾਲ ਸੰਸਾਰ ਦਿਖਾਉਣ ਦੇ ਨਾਲ ਨਾਲ ਜਿਹੜਾ ਹੈ ਉਹ ਅਜਿਹੀ ਜੋ ਸਾਡੀਆਂ ਪ੍ਰਵਿਰਤੀਆਂ ਸਾਡੇ ਵਿੱਚ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਹੱਲਾਸ਼ੇਰੀ ਦੇਣ ਦੇ ਨਾਲ। ਉਸ ਤੋਂ ਬਾਅਦ ਜੇ ਮੈਂ ਗੱਲ ਕਰਾਂ ਤਾਂ ਪ੍ਰਾਇਮਰੀ ਸਿੱਖਿਆ ਜਦੋਂ ਮੈਂ ਪ੍ਰਾਪਤ ਕਰਨ ਲੱਗਾ ਪਹਿਲੀ ਜਮਾਤ ਤੋਂ ਹੀ ਸਾਡੇ ਜਿਹੜੇ ਮੈਡਮ ਸੀ ਸ਼੍ਰੀਮਤੀ ਮਨਜੀਤ ਕੌਰ ਸਿੱਧੂ ਜੀ ਜੋ ਕਿ ਕੈਨੇਡਾ ਦੇ ਵਿੱਚ ਨੇ ਅੱਜ ਕੱਲ੍ਹ, ਅਤੇ ਮੈਨੂੰ ਬੜੀ ਖੁਸ਼ੀ ਹੋਈ ਕਿ ਰਾਜ ਪੁਰਸਕਾਰ ਪ੍ਰਾਪਤ ਹੋਣ ਤੋਂ ਬਾਅਦ ਉਹਨਾਂ ਦਾ ਜਦੋਂ ਮੈਨੂੰ ਸਪੈਸ਼ਲ ਫੋਨ ਆਇਆ ਤਾਂ ਮੈਨੂੰ ਬੜੀ ਖੁਸ਼ੀ ਮਹਿਸੂਸ ਹੋਈ ਕਿਉਂਕਿ ਉਹਨਾਂ ਨੇ ਜਦੋਂ ਵੀ ਕੋਈ ਕਿਸੇ ਤਰ੍ਹਾਂ ਦਾ ਕੋਈ ਕਲਚਰਲ ਪ੍ਰੋਗਰਾਮ ਜਾਂ ਕਿਸੇ ਤਰ੍ਹਾਂ ਦਾ ਕੋਈ ਵੀ ਪ੍ਰੋਗਰਾਮ ਹੁੰਦਾ ਸੀ ਤਾਂ ਉਹਨਾਂ ਨੇ ਮੈਨੂੰ ਹੱਲਾਸ਼ੇਰੀ ਦੇਣੀ ਨਹੀਂ ਬੇਟਾ ਕਿ ਤੂੰ ਕਰ ਸਕਦਾ ਅਤੇ ਤੂੰ ਕਰਨਾ, ਅਤੇ ਉਹਨਾਂ ਦੀ ਹੱਲਾਸ਼ੇਰੀ ਦੇ ਬਦੌਲਤ ਹੀ ਜੋ ਹੈ ਉਹ ਅੱਜ ਇਸ ਮੁਕਾਮ ਦੇ ਉੱਤੇ ਪਹੁੰਚਿਆ। ਅਤੇ ਮੈਂ ਉਹਨਾਂ ਦੇ ਚਰਨਾਂ ਦੇ ਵਿੱਚ ਵੀ ਨਮਸਕਾਰ ਕਰਦਾ। ਇਸ ਤੋਂ ਬਾਅਦ ਲਗਾਤਾਰ ਜਿੰਨੇ ਵੀ ਅਧਿਆਪਕ ਸਾਹਿਬਾਨ ਮਿਲੇ ਡਾਕਟਰ ਸਰਦਾਰ ਗੁਰਦੇਵ ਸਿੰਘ ਜੀ ਸਿੱਧੂ ਸਾਡੇ ਸੈਕੰਡਰੀ ਵਿਭਾਗ ਦੇ ਵਿੱਚੋਂ ਖੁਆਬ ਇੱਕ ਸਟੇਟ ਬਾਡੀ ਸਨ, ਉਹਨਾਂ ਨੇ ਜੋ ਸਟੇਜ ਦੇ ਉੱਤੇ ਬੋਲਣ ਦਾ ਜੋ ਹੁਨਰ ਹੈ ਉਹ ਉਹਨਾਂ ਨੇ ਸਾਨੂੰ NSS ਦੇ ਕੈਂਪਾਂ ਦੇ ਵਿੱਚ ਸਮਾਂ ਦੇਣਾ ਨਹੀਂ ਬੇਟਾ ਤੁਸੀਂ ਇਸ ਟੋਪਿਕ ਦੇ ਉੱਤੇ ਇੰਨਾ ਚਿਰ ਬੋਲਣਾ ਹੈ, ਅਤੇ ਉਹਨਾਂ ਦਾ ਵੀ ਮੈਂ ਸ਼ੁਕਰਗੁਜ਼ਾਰ ਹਾਂ। ਡਾਕਟਰ ਸਤਿੰਦਰ ਸਿੰਘ ਜੀ ਨੈਸ਼ਨਲ ਅਵਾਰਡੀ ਜੋ ਕਿ ਜਿਨ੍ਹਾਂ ਨੇ ਮੈਨੂੰ ਜ਼ਿਲ੍ਹਾ ਪ੍ਰਸ਼ਾਸਨ ਦੇ ਜਿੰਨੇ ਵੀ ਕੰਮ ਨੇ ਉਹਨਾਂ ਦੇ ਵਿੱਚ ਮੈਨੂੰ ਨਾਲ ਲੈ ਕੇ ਅੱਗੇ ਵਧਣ ਲਈ ਪ੍ਰੇਰਿਆ, ਮੈਂ ਉਹਨਾਂ ਸਾਰੇ ਸਤਿਕਾਰ ਅਧਿਆਪਕ ਸਾਹਿਬਾਨ ਦਾ ਜਿਨ੍ਹਾਂ ਨੇ ਹੱਲਾਸ਼ੇਰੀ ਦੇ ਕੇ ਮੈਨੂੰ ਇਸ ਮੁਕਾਮ 'ਤੇ ਪਹੁੰਚਾਇਆ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਧੰਨਵਾਦ ਜੀ। ਬਹੁਤ ਤੁਸੀਂ ਇੱਕ ਡਾਕਟਰ ਸਾਹਿਬ ਜੀ ਪ੍ਰਾਇਮਰੀ ਸਿੱਖਿਆ ਦੇ ਵਿੱਚ ਅਧਿਆਪਕ ਮੈਂ ਜੁਆਇਨ ਕੀਤਾ ਅਤੇ ਸਮੱਸਿਆਵਾਂ ਜਿਹੜੀਆਂ ਸਨ ਸਮੱਸਿਆਵਾਂ 2001 ਦੀ ਮੇਰੀ ਜੁਆਇਨ ਹੈਗਾ ਅਤੇ ਜਿਵੇਂ ਸੰਜੇ ਕੁਮਾਰ ਜੀ ਨੇ ਦੱਸਿਆ ਕਿ ਬਾਰਡਰ ਇਲਾਕੇ ਦਾ ਸਕੂਲ ਦਾਸ ਦਾ ਸਕੂਲ ਵੀ ਇੱਕ ਬਾਰਡਰ ਇਲਾਕੇ ਦੇ ਉੱਤੇ ਜੋ ਪਾਕਿਸਤਾਨ ਦੀ ਸਰਹੱਦ ਦੇ ਬਿਲਕੁਲ ਉੱਪਰ ਸਥਿਤ ਸਰਕਾਰੀ ਪ੍ਰਾਇਮਰੀ ਸਕੂਲ ਵਾਲਾ ਜੋ ਹੈ ਸੀ ਉਸ ਸਕੂਲ ਦੇ ਸਾਡੇ ਤੋਂ ਪਹਿਲਾਂ ਉੱਥੇ ਕੋਈ ਸਰਕਾਰੀ ਅਧਿਆਪਕ ਜੋਬ ਨਹੀਂ ਸੀ ਕਰਦਾ, ਸਿੱਖਿਆ ਕਰਮੀ ਜੋ ਹੈ 2000 ਦੇ ਉੱਤੇ ਉਹ ਲੱਗੇ ਹੋਏ ਸਨ ਅਤੇ ਉਹਨਾਂ ਦੇ ਹਾਲਾਤ ਸਕੂਲ ਦੇ ਅਜਿਹੇ ਸਨ ਕਿ ਸਿਰਫ ਦੋ ਕਮਰੇ ਸਨ, ਨਾ ਬੂਹੇ ਨਾ ਬਾਰੀਆਂ ਨਾ ਚਾਰ ਦੀਵਾਰੀ ਕੁਰਸੀਆਂ ਤੱਕ ਨਹੀਂ ਸਨ ਅਤੇ ਅਸੀਂ ਜੋ ਉਸ ਸਮੇਂ ਜਿਹੜੇ ਆਪਣਾ ਰਜਿਸਟਰ ਜਿਹੜਾ ਹਾਜ਼ਰੀ ਅਟੈਂਡੈਂਸ ਰਜਿਸਟਰ ਸੀਗਾ ਉਹ ਵੀ ਉੱਥੋਂ ਅਸੀਂ ਨਾਲ ਲੈ ਕੇ ਜਾਂਦੇ ਸੀ ਅਤੇ ਅਸੀਂ ਨਾਲ ਲੈ ਕੇ ਆਉਂਦੇ ਸੀ, ਅਜਿਹੇ ਹਾਲਾਤ ਸੀ ਉਸ ਸਮੇਂ ਸਕੂਲ ਦੇ।
ਤੇ ਉਸ ਸਮੇਂ ਜੋ ਹੈ ਸਕੂਲ ਦੇ ਵਿੱਚ ਜਿਹੜੇ ਦਸਵੀਂ ਤੋਂ ਵੱਧ ਕੋਈ ਵਿਦਿਆਰਥੀ ਪੜ੍ਹਿਆ ਨਹੀਂ ਸੀ ਤੇ ਰਾਏ ਸਿੱਖ ਬਰਾਦਰੀ ਜੋ ਹੈ ਉਹਨਾਂ ਦੇ ਪਰਿਵਾਰ ਸਨ ਤੇ ਲੜਕੀਆਂ ਜਿਹੜੀਆਂ ਨੇ ਲੜਕੀਆਂ ਨੇ ਵੀ ਕਦੀ ਉਸ ਪਿੰਡ ਦੇ ਵਿੱਚੋਂ ਬਾਹਰ ਨਿਕਲ ਕੇ ਕੋਸ਼ਿਸ਼ ਨਹੀਂ ਸੀ ਕੀਤੀ ਤੇ ਨਾ ਹੀ ਉਹਨਾਂ ਪਰਿਵਾਰਾਂ ਨੇ ਉਹਨਾਂ ਨੂੰ ਕਦੀ ਬਾਹਰ ਜਾਣ ਦਿੱਤਾ ਸੀ ਤੇ ਮੈਨੂੰ ਇਸ ਗੱਲ ਦਾ ਮਾਣ ਹੈ ਕਿ ਜਿਸ ਪਰਿਵਾਰ ਦੇ ਵਿੱਚੋਂ ਜਿਸ ਪਿੰਡ ਦੇ ਵਿੱਚੋਂ ਕਦੀ ਲੜਕੇ ਬਾਹਰ ਨਹੀਂ ਸੀ ਗਏ ਤੇ ਉਹਨਾਂ ਪਰਿਵਾਰਾਂ ਦੇ ਵਿੱਚ ਵਿਚਰਦੇ ਹੋਏ ਉਹਨਾਂ ਸਕੂਲਾਂ ਦੇ ਵਿੱਚ ਮੁਸ਼ਕਤ ਕਰਦੇ ਹੋਏ ਜੋ ਉਹਨਾਂ ਦੀਆਂ ਪ੍ਰਾਇਮਰੀ ਸਕੂਲ ਦੀਆਂ ਜਿਹੜੀਆਂ ਲੜਕੀਆਂ ਨੇ ਉਹਨਾਂ ਦੀ ਕਬੱਡੀ ਦੀ ਟੀਮ ਤਿਆਰ ਕਰਵਾਈ ਜੋ ਕਿ ਲਗਾਤਾਰ 3 ਸਾਲ ਜ਼ਿਲ੍ਹਾ ਜਿੱਤਣ ਤੋਂ ਬਾਅਦ ਸਟੇਟ ਦੇ ਵਿੱਚ ਪਾਰਟੀਸਪੇਟ ਕਰਦੀ ਰਹੀ ਤੇ ਉਹਨਾਂ ਸਮਿਆਂ ਦੇ ਵਿੱਚ ਜਿਹੜਾ ਲੇਡੀ ਅਧਿਆਪਕ ਜਿਹੜੇ ਸੀ ਉਹਨਾਂ ਦੀ ਸਹੂਲਤ ਨਹੀਂ ਸੀ ਹੁੰਦੀ ਨਾ ਹੀ ਲੇਡੀ ਅਧਿਆਪਕ ਕੋਈ ਸਟੇਟ ਜ਼ਿਲ੍ਹੇ ਤੋਂ ਬਾਹਰ ਜਾ ਕੇ ਰਾਜ਼ੀ ਹੁੰਦਾ ਸੀ ਤੇ ਪ੍ਰਾਇਮਰੀ ਵਾਲੇ ਬੱਚਿਆਂ ਨੂੰ ਆਪਦਾ ਆਪ ਸੰਭਾਲਣਾ ਨਹੀਂ ਸੀ ਆਉਂਦਾ ਅਜਿਹੇ ਹਾਲਾਤਾਂ ਦੇ ਵਿੱਚ ਉਹਨਾਂ ਦੇ ਗੁੱਤਾਂ ਤੱਕ ਅਸੀਂ ਆਪ ਵਾਹ ਕੇ ਉਹਨਾਂ ਨੂੰ ਗੁਰਕੀਆਂ ਖਾਣੇ ਉਹਨਾਂ ਦੇ ਮੂੰਹ ਦੇ ਵਿੱਚ ਪਾ ਕੇ ਅਜਿਹੇ ਹਾਲਾਤਾਂ ਦੇ ਵਿੱਚ ਅਸੀਂ ਜੋ ਹੈ ਆਪਦੀ ਕੋਸ਼ਿਸ਼ਾਂ ਜਾਰੀ ਰੱਖੀਆਂ ਨੇ ਤੇ ਜਿਸ ਸਮੇਂ ਮੈਂ ਸਕੂਲ ਤੋਂ ਪ੍ਰਮੋਟ ਹੋ ਕੇ ਸਰਕਾਰੀ ਹਾਈ ਸਕੂਲ ਸੋਹਰੀ ਨਗਰ ਵਿਖੇ ਆਇਆ ਤਾਂ ਉਹ ਸਾਡਾ ਜਿਹੜਾ ਪ੍ਰਾਇਮਰੀ ਸਕੂਲ ਸੀਗਾ ਉਹ ਇੰਨੀ ਵਧੀਆ ਢੰਗ ਨਾਲ ਚੱਲਣ ਲੱਗ ਪਿਆ ਸੀ ਕੁਛ ਗ੍ਰਾਂਟਾਂ ਆਉਣੀਆਂ ਸ਼ੁਰੂ ਹੋ ਗਈਆਂ ਅੱਛੀ ਬਿਲਡਿੰਗ ਤਿਆਰ ਹੋ ਗਈ ਤੇ ਉਹ ਸਕੂਲ ਮਿਡਲ ਸਕੂਲ ਜੋ ਹੈ ਉਹ ਪ੍ਰਮੋਟ ਹੋ ਚੁੱਕਾ ਸੀਗਾ ਬਹੁਤ ਅੱਛੀ ਤੇ ਜਦੋਂ ਹਾਈ ਸਕੂਲ ਹਾਂਜੀ ਸਰ ਜੀ ਜੀ ਹੈਲੋ ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਮੈਂ ਫਿਰੋਜ਼ਪੁਰ ਤੋਂ ਬੋਲ ਰਿਹਾ ਰਵਿੰਦਰ ਸਿੰਘ ਦਾ ਖਾਸ ਦੋਸਤ ਇਹਨਾਂ ਨਾਲ ਪ੍ਰਾਇਮਰੀ ਸੇਵਾ ਇਕੱਠੀ ਕੀਤੀ ਅਸੀਂ 10 ਸਾਲ ਅਮਿਤ ਨਾਰੰਗ ਮੇਰਾ ਨਾਮ ਜੀ ਉਹਨੇ ਗੱਲ ਕਰ ਰਹੇ ਸੀ ਸਰ ਵੀ 16 ਕਲਾਵਾਂ ਜੀ ਸਤਿ ਸ਼੍ਰੀ ਅਕਾਲ ਜੀ ਕਲਾਵਾਂ ਦੀ ਗੱਲ ਕਰ ਰਹੇ ਸੀ ਮੈਂ ਕਹਿੰਦੇ 16 ਕਲਾਵਾਂ ਆਉਂਦੀਆਂ ਕਹਿੰਦੇ ਪੰਜਾਬੀ ਚ ਕਹਾਵਤ ਹੈ ਕਿਸੇ ਬੰਦੇ ਬਾਰੇ ਜਾਣਨਾ ਹੈ ਨਾ ਜਿਹੜਾ ਬੰਦਾ ਉਹਦੇ ਨਾਲ ਰਹਿੰਦਾ ਨਾ ਸਵੇਰ ਤੋਂ ਲੈ ਕੇ ਰਾਤ ਤੀਕਰ ਉਹਨੂੰ ਪਤਾ ਹੁੰਦਾ ਪੂਰਨ ਇਨਸਾਨ ਸੀ ਇਹ ਜਿਹੜੀ ਗੱਲਾਂ ਕਰ ਰਹੇ ਕਬੱਡੀ ਚ ਖੜਾਈਆਂ ਅਸੀਂ ਸਟੇਟ ਇਹਨਾਂ ਦੇ ਪੜਾਏ ਹੋਏ ਵਿਦਿਆਰਥੀ ਉੱਥੇ ਅਧਿਆਪਕ ਵੀ ਲੱਗੇ ਕਾਮਲ ਵਾਲਾ ਸਕੂਲ ਔਰ ਇਹਨਾਂ ਨੇ ਉਸ ਪਿੰਡ ਨੂੰ ਪੜ੍ਹਾਈ ਦਾ ਇੱਕ ਨਵੀਂ ਲੀਜ਼ ਦਿੱਤੀ ਸੀ ਉੱਥੋਂ ਦੇ ਪੜ੍ਹੇ ਵਿਦਿਆਰਥੀ BA MA ਕਰਕੇ ਟੀਚਰ ਲੱਗੇ ਅਲੱਗ ਅਲੱਗ ਵਿਭਾਗਾਂ ਚ ਕੰਮ ਕਰ ਰਹੇ ਆ ਤੋ ਵੀ ਕੋਈ ਵੀ ਕੰਮ ਹੋਏ ਨਾ ਅੱਜ 21 ਸਾਲ ਹੋ ਗਿਆ ਉਸ ਗੱਲ ਨੂੰ ਅੱਜ ਵੀ ਇਸ ਪਿੰਡ ਵਿੱਚ ਜਾ ਕੇ ਦੇਖੋ ਨਾ ਤੁਸੀਂ ਪੁੱਛੋਗੇ ਤੇ ਕੋਈ ਗੱਲ ਕਰਨਗੇ ਰਵਿੰਦਰ ਸਿੰਘ ਵਰਗਾ ਨਾ ਅਧਿਆਪਕ ਕੋਈ ਆਇਆ ਤੇ ਨਾ ਕੋਈ ਆਏਗਾ ਸੋ ਬੈਸਟ ਲੱਕ ਤੁਹਾਡੇ ਵੀ ਨੂੰ ਬਹੁਤ ਵਧੀਆ ਤੇ ਨਾਰੰਗ ਸਾਹਿਬ ਤੁਹਾਡੇ ਵਰਗੇ ਸਾਥੀਆਂ ਦਾ ਸਹਿਯੋਗ ਰਿਹਾ ਤੇ ਤਾਂ ਹੀ ਇਹ ਕਰ ਪਾਇਆ ਜੀ ਸੋ ਸਰ ਹਾਈ ਸਕੂਲ ਸੋਢੀ ਨਗਰ ਜਦੋਂ ਦਾਸ ਆਇਆ ਜੀ ਤੇ ਕਿਉਂਕਿ ਪੰਜਾਬੀ ਸੱਭਿਆਚਾਰ ਦਾ ਸ਼ੌਂਕ ਸੀਗਾ ਤੇ ਮਲਵਈ ਗਿੱਧੇ ਦੀ ਟੀਮ ਤਿਆਰ ਕਰਵਾਈ ਉਸ ਟੀਮ ਨੇ ਜੋ ਹੈ ਸਾਡੀ ਰਾਜ ਪੱਧਰ ਨਹੀਂ ਰਾਸ਼ਟਰੀ ਪੱਧਰ ਤੱਕ NCERT ਵੱਲੋਂ ਜੋ ਮੁਕਾਬਲੇ ਕਰਵਾਏ ਗਏ ਉਹਨਾਂ ਦੇ ਵਿੱਚ ਅਸੀਂ ਉੱਤਰ ਭਾਰਤ ਤੇ ਜਿੱਤ ਪ੍ਰਾਪਤ ਕੀਤੀ ਇੱਕ ਮੈਨੂੰ ਮੌਕਾ ਮਿਲਿਆ ਜੀ ਕਿ ਵਿਸ਼ੇਸ਼ ਲੋੜਾਂ ਵਾਲੇ ਬੱਚੇ ਸਾਡੇ ਇੱਥੇ ਇੱਕ ਸਕੂਲ ਖੁੱਲ੍ਹਿਆ ਸੀਗਾ ਦਰਵੇਸ਼ ਸਕੂਲ ਸੀ ਜੋ ਕਿ ਬੱਚੇ ਸੁਣ ਤੇ ਬੋਲ ਨਹੀਂ ਸੀ ਸਕਦੇ ਉਹਨਾਂ ਬੱਚਿਆਂ 'ਤੇ ਮੇਰੀ ਡਿਊਟੀ ਲਗਾਈ ਗਈ ਕਿ ਤੁਸੀਂ ਇਹਨਾਂ ਦੀ ਟੀਮ ਤਿਆਰ ਕਰਵਾਉਣੀ ਹੈ ਸੋ ਇਹ ਮੇਰੇ ਲਈ ਇੱਕ ਬਹੁਤ ਵੱਡਾ ਚੈਲੇਂਜ ਸੀ ਕਿ ਅਜਿਹੇ ਬੱਚੇ ਜਿਹੜੇ ਬੋਲ ਨਹੀਂ ਸਕਦੇ ਅਤੇ ਸੁਣ ਨਹੀਂ ਸਕਦੇ ਉਹਨਾਂ ਨਾਲ ਮੈਨੂੰ ਕੰਮ ਕਰਨ ਦਾ ਮੌਕਾ ਮਿਲਿਆ ਅਤੇ ਮੈਨੂੰ ਬੇਹੱਦ ਖੁਸ਼ੀ ਮਹਿਸੂਸ ਹੋਈ ਕਿ ਉਹ ਬੱਚੇ ਜਿਹੜੇ ਨੇ ਜਿਹਨਾਂ ਨੂੰ ਅਸੀਂ ਆਮ ਤੌਰ ਦੇ ਉੱਤੇ ਨਿਗਲੈਕਟ ਕਰ ਦਿੰਦੇ ਹਾਂ ਜਾਂ ਕਹਿ ਦਿੰਦੇ ਹਾਂ ਜੀ ਨਹੀਂ ਇਹ ਬੱਚੇ ਨਹੀਂ ਕਰ ਸਕਦੇ ਉਹਨਾਂ ਨੇ ਸਧਾਰਨ ਬੱਚਿਆਂ ਨਾਲੋਂ ਥੋੜ੍ਹੀ ਜਿਹੀ ਕੋਸ਼ਿਸ਼ ਕਰਨੀ ਪਈ ਪਰ ਉਹਨਾਂ ਨੇ ਸਧਾਰਨ ਬੱਚਿਆਂ ਨਾਲੋਂ ਵਧੀਆ ਢੰਗ ਦੇ ਨਾਲ ਜੋ ਕਾਰਗੁਜ਼ਾਰੀ ਹੈ ਉਹ ਸਾਨੂੰ ਕਰਕੇ ਇਸੇ ਤਰ੍ਹਾਂ ਇਹ ਜੇ ਕੋਸ਼ਿਸ਼ਾਂ ਜਾਰੀ ਰੱਖੀਏ ਤਾਂ ਅਸੀਂ ਜੋ ਹੈ ਆਪਣੇ ਜਿਹੜੇ ਹੈ ਇੱਕ ਸ਼ੁਰੂ ਤੋਂ ਯੋਗ ਸੇਵਾਵਾਂ ਡਿਪਾਰਟਮੈਂਟ ਨਾਲ ਦਾਸ ਜੁੜਿਆ ਰਿਹਾ ਧੰਨਵਾਦੀ ਹਾਂ ਜੀ ਡਾਕਟਰ ਜਗਜੀਤ ਸਿੰਘ ਚਾਹਲ ਜੀ ਡਾਕਟਰ ਕਮਲਜੀਤ ਸਿੰਘ ਸਿੱਧੂ ਜੀ ਜਿਨ੍ਹਾਂ ਨੇ ਮੈਨੂੰ ਹਾਈਕਿੰਗ ਟ੍ਰੈਕਿੰਗ ਕੈਂਪਸ ਤੇ ਜਿਹੜੇ NSS ਦੇ ਕੈਂਪਾਂ ਦੇ ਵਿੱਚ ਟੀਚਰ ਟ੍ਰੇਨਿੰਗ ਕੈਂਪਾਂ ਦੇ ਵਿੱਚ ਇਹਨਾਂ ਕੈਂਪਾਂ ਦੇ ਵਿੱਚ ਮੈਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਸੋ ਬਲੱਡ ਡੋਨੇਸ਼ਨ ਜੋ ਹੈ ਸਰਦਾਰ ਜਗਜੀਤ ਸਿੰਘ ਚਾਹਲ ਜੀ ਉਹ ਸਹਿਮਤ ਹੋਇਆ ਕਰਦੇ ਸਨ 2003 ਦੇ ਵਿੱਚ ਉਦੋਂ ਉਹਨਾਂ ਨੇ ਇੱਕ ਉਪਰਾਲਾ ਕੀਤਾ ਕਿ ਖੂਨਦਾਨ ਕੈਂਪ ਇੱਕ ਲਗਾਇਆ ਜਾਵੇ ਏਸ਼ੀਆ ਲੈਵਲ ਦਾ ਸ਼੍ਰੀਮਾਨ ਜੀ ਉਦੋਂ ਅਸੀਂ ਰਿਕਾਰਡ ਤੋੜਿਆ ਇੱਕ ਸਰਕਾਰੀ ਸੰਸਥਾ ਦਾ ਫਿਰੋਜ਼ਪੁਰ ਵਿਖੇ
ਕਿ ਇੱਕ ਦਿਨ ਦੇ ਵਿੱਚ 1732 ਯੂਨਿਟ ਜਿਹੜੇ ਸੀਗੇ ਉਹ ਅਸੀਂ ਜਿਹੜੇ ਉਦਣ ਇੱਕ ਦਿਨ ਦੇ ਵਿੱਚ 3 ਦਸੰਬਰ ਦੀ ਗੱਲ ਹੈ ਸਰ, ਬਹੁਤ ਧੁੰਦ ਪੈ ਰਹੀ ਸੀ, ਬੜੀ ਠੰਡ ਪੈ ਰਹੀ ਸੀ, ਤੇ ਇੱਕ ਦਿਨ ਦੇ ਵਿੱਚ ਟੋਟਲ ਪੰਜਾਬ ਦੇ ਵਿੱਚੋਂ 1732 ਯੂਨਿਟ ਜਿਹੜੇ ਸੀਗੇ, ਸਾਡੀ ਸਮੁੱਚੀ ਟੀਮ ਉਹਨਾਂ ਦੇ ਨਾਲ ਅਸੀਂ ਕੰਮ ਕਰਦੇ ਰਹੇ ਹਾਂ, ਤੇ ਏਸ਼ੀਆ ਦਾ ਇੱਕ ਸਰਕਾਰੀ ਸੰਸਥਾ ਦਾ ਅਸੀਂ ਰਿਕਾਰਡ ਤੋੜ ਦੇ ਵਿੱਚ ਸਫਲ ਹੋਏ, ਇੱਕ ਦਿਨ ਦੇ ਵਿੱਚ 1732 ਜਿਹੜੇ ਯੂਨਿਟ ਨੇ ਉਹ ਬਲੱਡ ਡੋਨੇਟ ਕਰਦੇ, ਤੇ ਉੱਥੇ ਤੋਂ ਪ੍ਰੇਰਨਾ ਲੈ ਕੇ 22 ਵਾਰ ਮੈਂ ਆਪ ਖੁਦ ਜੋ ਹੈ ਲੋੜਵੰਦਾਂ ਨੂੰ ਜੋ ਹੈ ਸਮੇਂ ਸਮੇਂ ਤੇ ਬਹੁਤ ਅੱਛਾ ਰਵਿੰਦਰ ਜੀ, ਤੁਹਾਡੀਆਂ ਪ੍ਰਾਪਤੀਆਂ ਸੱਚਮੁੱਚ ਹੀ ਬਹੁਤ ਮਾਣ ਕਰਨ ਯੋਗ ਨੇ। ਤੁਹਾਡੇ ਨਾਲ ਅਸੀਂ ਡਿਟੇਲ ਦੇ ਵਿੱਚ ਬਾਅਦ ਦੇ ਵਿੱਚ ਸਾਰੇ ਦੋਸਤਾਂ ਨਾਲ ਇਕੱਲੇ ਇਕੱਲੇ ਨਾਲ ਪ੍ਰੋਗਰਾਮ ਵੀ ਕਰਾਂਗੇ ਇੱਕ ਘੰਟੇ ਦਾ ਇਸ ਲੜੀ ਦੇ ਵਿੱਚ। ਧੰਨਵਾਦ। ਆਪਾਂ ਸੰਖੇਪ ਚਰਚਾ ਕਰ ਰਹੇ ਹਾਂ, ਪਰ ਤੁਹਾਡੀਆਂ ਪ੍ਰਾਪਤੀਆਂ ਤੁਹਾਡੇ ਰਾਹੀਂ ਤੁਹਾਡੇ ਦੋਸਤਾਂ ਰਾਹੀਂ ਸੁਣ ਕੇ ਮਾਣ ਕੇ ਬਹੁਤ ਆਪਣੇ ਆਪ ਤੇ ਵੀ ਮਾਣ ਮਹਿਸੂਸ ਹੋਇਆ ਕਿ ਸਾਡੇ ਸਿਰਜਣਾਤਮਕ ਸਿੱਖਿਆ ਸੰਸਾਰ ਦੇ ਪਰਿਵਾਰ ਦੇ ਵਿੱਚ ਤੁਹਾਡੇ ਵਰਗੇ ਸਾਥੀ ਸ਼ਾਮਲ ਨੇ। ਸ਼ੁਕਰੀਆ ਸਰ, ਸਾਨੂੰ ਮਾਣ ਹੈ ਜੀ ਕਿ ਅਸੀਂ ਤੁਹਾਡਾ ਅੰਗ ਬਣੇ ਹਾਂ, ਤੁਹਾਡੀ ਸਹੁਬਤ ਦਾ ਮੌਕਾ ਮਿਲਿਆ ਸਾਨੂੰ ਜੀ। ਜੀ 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 ਦੋਸਤੋ, ਅੱਗੇ ਵੱਧਦੇ ਹਾਂ। ਨਿਤਨ ਸੋਢੀ ਨੇ ਸਾਡੇ ਨਾਲ, ਨਿਤਨ ਸੋਢੀ ਮਾਨਸਾ ਤੋਂ ਬਿਲੋਂਗ ਕਰਦੇ ਨੇ, ਤੇ ਮਾਨਸਾ ਦੇ ਜਦੋਂ ਕਿਸੇ ਬੰਦੇ ਨੂੰ ਇਸ ਤਰ੍ਹਾਂ ਦੇ ਵਿੱਚ ਸ਼ਾਮਿਲ ਕਰਦੇ ਹਾਂ ਤਾਂ ਵੈਸੇ ਮੈਨੂੰ ਚਾਅ ਹੁੰਦਾ ਹੈ, ਕਿਉਂਕਿ ਮੇਰੀ ਉਹ ਕਰਮ ਭੂਮੀ ਰਿਹਾ ਬਹੁਤ ਲੰਬਾ ਸਮਾਂ ਜ਼ਿਲ੍ਹਾ, ਤੇ ਨਿਤਨ ਸੋਢੀ ਨੇ ਮੇਰੀ ਟੀਮ ਦੇ ਵਿੱਚ ਮੇਰੇ ਨਾਲ ਕੰਮ ਕੀਤਾ ਪੜ੍ਹੋ ਪੰਜਾਬ ਪ੍ਰੋਜੈਕਟ ਦੇ ਵਿੱਚ। ਨਿਤਨ ਸੋਢੀ ਬਾਰੇ ਸਾਡਾ ਇੱਕ ਹੋਰ ਐਡਮਿਨ ਦੋਸਤ ਗੁਰਨੈਬ ਮੰਗਾਣੀਆ, ਜਿਹੜੇ ਮੇਰੇ ਸ਼ਾਗਿਰਦ ਨੇ, ਜਿਹਨਾਂ ਨੇ ਬਹੁਤ ਲੰਬਾ ਸਮਾਂ ਮੇਰੇ ਨਾਲ ਕੰਮ ਕੀਤਾ, ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਉਹ ਨਿਤਨ ਸੋਢੀ ਦੀ ਸੰਖੇਪ ਇੰਟਰੋਡਕਸ਼ਨ ਸਾਡੇ ਨਾਲ ਸਾਂਝੀ ਕਰਨਗੇ। ਗੁਰਨੈਬ ਹਾਂਜੀ, ਹਾਂਜੀ ਸਰ, ਆ ਰਹੀ ਹੈ ਆਵਾਜ਼? ਜੀ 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 ਹੈਲੋ, ਹਾਂਜੀ ਹਾਂ, ਆ ਰਹੀ ਹੈ ਬਿਲਕੁਲ ਆ ਰਹੀ ਹੈ। ਮੇਰੇ ਵੱਲੋਂ ਹਾਂਜੀ ਮੇਰੇ ਵੱਲੋਂ ਤੇ ਸਮੁੱਚੀ ਸਿਰਜਣਾਤਮਕ ਸਿੱਖਿਆ ਟੀਮ ਵੱਲੋਂ ਅੱਜ ਦੇ ਇਸ ਸਮਾਗਮ ਦੇ ਵਿੱਚ ਸ਼ਾਮਿਲ ਸਾਰੇ ਹੀ ਸਟੇਟ ਅਵਾਰਡੀ ਅਧਿਆਪਕਾਂ ਨੂੰ ਬਹੁਤ ਬਹੁਤ ਮੁਬਾਰਕਾਂ। ਬਾਕੀ ਸਾਥੀਆਂ ਦੀ ਤਰ੍ਹਾਂ ਜੇ ਆਪਾਂ ਨਿਤਨ ਸੋਢੀ ਜੀ ਬਾਰੇ ਗੱਲ ਕਰੀਏ ਤਾਂ ਨਿਤਨ ਸੋਢੀ ਜੀ ਨੇ ਜ਼ਿੰਦਗੀ ਦੇ ਬੜੇ ਰੰਗ ਦੇਖੇ ਹੈ, ਵੱਖ ਵੱਖ ਤਰ੍ਹਾਂ ਦੇ ਹਾਲਾਤਾਂ ਦੇ ਵਿੱਚੋਂ ਉਸ ਤਰੀਕੇ ਦੇ ਨਾਲ ਗੁਜ਼ਰੇ ਹੈ ਤੇ ਅੱਜ ਇਸ ਜੀ ਗੁਰਨੈਬ ਹਾਂਜੀ ਸਰ ਡਿਸਕਨੈਕਟ ਹੋ ਗਿਆ ਸੀਗਾ ਜੀ, ਥੋੜੀ ਟੁੱਟਵੀਂ ਆਉਂਦੀ ਹੈ, ਨੈਟਵਰਕ ਦੀ ਪ੍ਰੋਬਲਮ ਹੈ ਸਰ ਥੋੜੀ ਜੀ। ਹਾਂ ਬੋਲੋ ਬੋਲੋ, ਹੁਣ ਆ ਰਹੀ ਹੈ ਬਸ। ਨਿਤਨ ਸੋਢੀ ਜੀ ਬਾਰੇ ਜੇ ਮੈਂ ਗੱਲ ਕਰਾਂ ਤਾਂ ਨਿਤਨ ਸੋਢੀ ਬਤੌਰ ਪਹਿਲਾਂ ਪ੍ਰਾਈਵੇਟ ਸਕੂਲ ਅਧਿਆਪਕ ਦੇ ਤੌਰ ਤੇ ਕੰਮ ਆਪਣਾ ਸ਼ੁਰੂ ਕਰਦੇ ਹੈ, ਬਤੌਰ ਪ੍ਰਿੰਸੀਪਲ ਤੱਕ ਦੀਆਂ ਸੇਵਾਵਾਂ ਉਹ ਆਪਣੇ ਕੰਮਾਂ ਦੇ ਵਿੱਚ ਨਿਭਾਉਂਦੇ ਹੈ, ਤੇ ਫਿਰ 2008 ਨੂੰ ਜਦੋਂ ਸਰਕਾਰੀ ਨੌਕਰੀ ਦੇ ਵਿੱਚ ਸਰਕਾਰੀ ਸਕੂਲ ਦੇ ਵਿੱਚ ਸ਼ਾਮਿਲ ਹੁੰਦੇ ਹੈ ਜੀ। ਅਸਲ ਬਾਰਿਸ਼ ਹੋਰ ਨਾ ਉਹਦੇ ਕਰਕੇ ਸਾਰੇ ਕਿਤੇ ਪ੍ਰੋਬਲਮ ਚੱਲ ਰਹੀ ਹੈ ਅੱਜ। ਹਾਂਜੀ ਗੁਰਨੈਬ ਬੋਲੋ, ਅਨਮਿਊਟ ਕਰ ਲਓ ਆਪਣੇ ਆਪ ਨੂੰ, ਤੁਸੀਂ ਮਿਊਟ ਹੋ ਗਏ ਸੀ ਜੀ ਸਰ ਜੀ। ਨਿਤਨ ਸੋਢੀ ਨੂੰ ਆਉਂਦਿਆਂ ਹੀ ਪੜ੍ਹੋ ਪੰਜਾਬ ਪ੍ਰੋਜੈਕਟ ਦੇ ਵਿੱਚ ਬਤੌਰ CMT ਹੈ ਜਿਹੜਾ ਉਹ ਕੰਮ ਕਰਨ ਦਾ ਮੌਕਾ ਮਿਲਦਾ ਹੈ, ਤੇ ਉਹਨਾਂ ਦੇ ਕੰਮ ਦੀ ਮੈਂ ਵੀ ਗਵਾਹ ਹਾਂ ਕਿਉਂਕਿ ਅਸੀਂ ਇਕੱਠਿਆਂ ਨੇ ਉਸ ਦੌਰ ਦੇ ਵਿੱਚ ਉਸ ਸਮੇਂ ਦੇ ਵਿੱਚ ਕੰਮ ਹੈ ਜਿਹੜਾ ਪੰਜਾਬ ਦੇ ਵਿੱਚ ਕੀਤਾ, ਡਾਕਟਰ ਦੀਪ ਉਦੋਂ ਸਾਡੇ ਜ਼ਿਲ੍ਹਾ ਕੋਆਰਡੀਨੇਟਰ ਹੁੰਦੇ ਸੀਗੇ, ਸੋ ਉਸ ਤੋਂ ਬਾਅਦ ਹਾਲਾਤ ਬਦਲ ਗਏ, ਸੋਢੀ ਦੀ ਮਿਹਨਤ ਹੈ ਜਿਹੜੀ ਸਫ਼ਰ ਦੇ ਨਾਲ ਨਾਲ 2019 ਦੇ ਵਿੱਚ ਉਹ ਬਤੌਰ CHD ਹੈ ਜਿਹੜੇ ਉਹ ਬਰਨਾਲੇ ਰੂੜੀ ਕੇ ਕਲਾਂ ਦੇ ਵਿੱਚ ਜਾ ਕੇ ਜੁਆਇਨ ਕਰਦੇ ਹੈ। ਬਤੌਰ CHD ਉਹਨਾਂ ਦੀਆਂ ਸੇਵਾਵਾਂ ਜੇ ਆਪਾਂ ਕਲਸਟਰ ਪੱਧਰ ਤੇ ਦੇਖੀਏ ਤਾਂ ਬੜੀਆਂ ਕਮਾਲ ਦੀਆਂ ਰਹੀਆਂ, ਜਿੱਥੇ ਜੀ ਗੁਰਨੈਬ ਤੁਸੀਂ ਮਿਊਟ ਹੋ ਜਾਂਦਾ ਤੁਹਾਡਾ, ਜਿੱਥੇ ਬਾਕੀ ਸਹੂਲਤਾਂ ਦੇ ਨਾਲ ਨਾਲ
ਕਲਾਸਟਰ ਪੱਧਰ ਦੇ ਉੱਤੇ ਕੰਮ ਕੀਤਾ, ਉੱਥੇ ਹੀ ਉਹਨਾਂ ਨੇ ਆਪਣੇ ਕਲਾਸਟਰ ਦੇ ਵਿੱਚ ਵੱਡੀ ਪੱਧਰ ਦੇ ਬੱਚਿਆਂ ਦੇ ਦਾਖਲਿਆਂ ਦੇ ਸੰਬੰਧ ਵਿੱਚ ਵੀ ਚੰਗੀ ਮਿਹਨਤ ਕੀਤੀ ਤੇ ਚੰਗਾ ਉਸਾਰੂ ਕਾਰਜ ਆ ਜਿਹੜਾ ਕੀਤਾ। ਨਿਤਿਨ ਉਹ ਸ਼ਖਸੀਅਤ ਜਿਹਨੇ ਸਿਰਫ ਆਪਣੀ ਹੀ ਮਿਹਨਤ ਹੀ ਨਹੀਂ ਬਲਕਿ ਸਮੁਦਾਇ ਨੂੰ ਸਕੂਲਾਂ ਦੇ ਨਾਲ ਜੋੜਿਆ, ਜਿਹੜੀਆਂ ਸਾਡੀਆਂ ਵੱਡੀਆਂ ਵੱਡੀਆਂ ਪ੍ਰਾਈਵੇਟ ਫੈਕਟਰੀ ਹੈ, ਧੌਲਾ ਫੈਕਟਰੀ ਹੈ ਨਾ, ਉੱਥੇ ਹੋਰ ਵੱਡੀਆਂ ਅਦਾਰੇ ਜਿਹੜੇ ਕੰਮ ਕਰ ਰਹੇ ਆ ਉਸ ਏਰੀਏ ਦੇ ਵਿੱਚ, ਨਿਤਿਨ ਸੋਢੀ ਨੇ ਉਹਨਾਂ ਨੂੰ ਪ੍ਰੇਰਿਤ ਕਰਕੇ ਸਰਕਾਰੀ ਸਕੂਲਾਂ ਦੇ ਨਾਲ ਜੋੜਿਆ। ਸਰਕਾਰੀ ਸਕੂਲਾਂ ਦੇ ਵਿੱਚ ਇਨਵਰਟਰ, ਪੱਖੇ, ਟੈਬਲੇਟ, LED, ਬੈਂਚ, ਪਤਾ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਸਾਨੂੰ ਕਿਤੇ ਨਾ ਕਿਤੇ ਸਰਕਾਰਾਂ ਦੀ ਜਾਂ ਉਸ ਪੱਖ ਤੋਂ ਵੇਟ ਕਰਨੀ ਪੈਂਦੀ ਹੈ, ਪਰ ਨਿਤਿਨ ਸੋਢੀ ਨੇ ਆਪਣੇ ਯਤਨਾਂ ਦੇ ਨਾਲ ਉਹ ਸਾਰੇ ਕਾਰਜ ਕੀਤੇ। ਤੇ ਨਿਤਿਨ ਸੋਢੀ ਬਾਰੇ ਜੇ ਹੋਰ ਮੈਂ ਕਹਾਂ, ਜੀ ਜਿਹਨੇ ਮਾਨਸਾ ਦੇ ਵਿੱਚ ਇੱਕ ਅਜਿਹੇ ਗਰੀਬ ਪਰਿਵਾਰ ਦੀ ਮਦਦ ਕੀਤੀ ਜਿਹਦੇ ਵਿੱਚ ਮਤਲਬ ਇੱਕ ਲੇਡੀਜ਼ ਆ ਜਿਹਨੂੰ ਕਿ ਸਹੁਰਿਆਂ ਪਰਿਵਾਰ ਵੱਲੋਂ ਕੁੱਟ ਮਾਰ ਕੇ ਰੋਡ ਦੇ ਉੱਤੇ ਬਾਹਰ ਕੱਢ ਦਿੱਤਾ ਜਾਂਦਾ, ਤਾਂ ਨਿਤਿਨ ਸੋਢੀ ਉਹਦਾ ਸਹਾਰਾ ਬਣ ਕੇ ਕਿਤੇ ਨਾ ਕਿਤੇ ਉਹਨੂੰ ਦੁਬਾਰਾ ਉਸਦੀ ਜ਼ਿੰਦਗੀ ਨੂੰ ਉਸਦੀ ਉਸ ਕੁੜੀ ਦੀ ਲਾਈਫ ਨੂੰ ਸੈੱਟ ਕਰਨ ਦੇ ਵਿੱਚ ਵੱਡਾ ਰੋਲ ਅਦਾ ਕਰਦਾ ਹੈ, ਜਿਹਨੂੰ ਅਸੀਂ ਸਮਾਜਿਕ ਜਾਂ ਸਮਾਜ ਸੇਵੀ ਦੇ ਤੌਰ ਤੇ ਉਹਦੇ ਵੱਡੇ ਕਾਰਜਾਂ ਦੇ ਵਿੱਚ ਦੇਖ ਸਕਦੇ ਹਾਂ। ਕੋਰੋਨਾ ਮਹਾਂਮਾਰੀ ਦੌਰਾਨ ਵੀ ਨਿਤਿਨ ਸੋਢੀ ਨੇ ਨਿੱਠ ਕੇ ਕੰਮ ਕੀਤਾ, ਬਹੁਤ ਸਾਰੀਆਂ ਵੀਡੀਓਜ਼, ਬਹੁਤ ਸਾਰੇ ਘਰ ਘਰ ਜਾ ਕੇ ਉਹਨਾਂ ਦੇ ਵਿੱਚ ਜੋ ਲੋਕ ਘਰੋਂ ਬਾਹਰ ਨਹੀਂ ਨਿਕਲਦੇ ਸੀ ਤਾਂ ਬੱਚਿਆਂ ਤੱਕ ਉਹਨਾਂ ਦਾ ਮਟੀਰੀਅਲ ਪਹੁੰਚਾਉਣਾ, ਬੱਚਿਆਂ ਤੱਕ ਉਹਨਾਂ ਬੁੱਕਸ ਪਹੁੰਚਾਉਣੀਆਂ, ਤਾਂ ਬੜੇ ਸਾਰੇ ਕਾਰਜ ਆ ਜਿਹੜੇ ਨਿਤਿਨ ਸੋਢੀ ਨੇ ਉਸ ਸਮੇਂ ਦੌਰਾਨ ਕੀਤੇ। ਸੋ ਮੇਰੇ ਕੋਲ ਥੋੜੀ ਜਿਹੀ ਨੈਟਵਰਕ ਦੀ ਪ੍ਰੋਬਲਮ, ਮੈਂ ਨਿਤਿਨ ਨੂੰ ਕਹੂੰਗਾ ਕਿ ਉਹ ਆਪਣੇ ਕੰਮਾਂ ਬਾਰੇ ਥੋੜਾ ਜਿਹਾ ਜ਼ਰੂਰ ਸਾਡੇ ਸਾਰਿਆਂ ਨਾਲ ਜਾਣਕਾਰੀ ਸਾਂਝੀ ਕਰਨ। ਨਿਤਿਨ ਸੋਢੀ ਜੀ, ਨਿਤਿਨ ਸਭ ਤੋਂ ਪਹਿਲਾਂ ਅੱਜ ਇਸ ਸਿਰਜਣਾਤਮਕ ਸਿੱਖਿਆ ਸੰਸਾਰ ਦੇ ਪਰਿਵਾਰ ਇਸ ਮੰਚ ਦੇ ਹਾਜ਼ਰੀ ਮੁਮਕਿਨ ਕਰਨ ਦੇ ਲਈ ਮੈਂ ਸਾਡੇ ਡਾਕਟਰ ਕੁਲਦੀਪ ਸਿੰਘ ਦੀਪ ਜੀ, ਮੇਰੇ ਪਰਮ ਮਿੱਤਰ ਨਵਨੀਤ ਕੱਕੜ ਮੇਰੇ ਨਾਲ ਜੋਬ 'ਚ ਆਏ ਨੇ, ਗੁਰਨੈਬ ਮਘਾਨੀਆ ਜੀ ਜੋ ਬੜੇ ਵੱਡੇ ਵੱਡੇ ਅਲਫਾਜ਼ ਮੇਰੇ ਲਈ ਵਰਤ ਰਹੇ ਸੀ, ਸ਼ਾਇਦ ਉਹਨਾਂ ਦੇ ਅਜੇ ਇੰਨੇ ਯੋਗ ਨਹੀਂ ਹੋ ਪਾਏ, ਪਰ ਅੱਜ ਬਹੁਤ ਖੁਸ਼ੀ ਹੋਈ ਜਿਸ ਦਿਨ ਪਿਛਲੇ ਆਈ ਥਿੰਕ ਬੁੱਧਵਾਰ ਦੀ ਗੱਲ ਹੈ ਜਦੋਂ ਵੀਰ ਦਾ ਫੋਨ ਆਇਆ, ਪਹਿਲਾਂ ਨਵਨੀਤ ਨੇ ਫੋਨ ਕੀਤਾ, ਬਾਈ ਚਾਂਸ ਮੈਂ ਨਹੀਂ ਚੱਕ ਸਕਿਆ ਕਿਸੇ ਕਾਰਜ ਸੀ, ਤਾਂ ਇੱਕ ਬੜੇ ਮਨ ਨੂੰ ਸਕੂਨ ਜਿਹਾ ਮਿਲਿਆ ਕਿ ਸ਼ਾਇਦ ਅੱਜ ਉਹ ਮੁਕਾਮ ਆਇਆ ਕਿ ਇੱਕ ਸਮਾਂ ਮਿਲਿਆ ਕਿ ਇੱਕ ਵੱਡੇ ਵੱਡੇ ਜਿਹਨਾਂ ਦਾ ਨਾਮ ਆਪਾਂ ਸੁਣਦੇ ਹਾਂ, ਡਾਕਟਰ ਸਾਹਿਬ ਨੂੰ ਤਾਂ ਖੈਰ ਅਸੀਂ ਨੇੜਿਓਂ ਬਚਿਆ ਦੇਖਿਆ, ਇਹਨਾਂ ਦੇ ਨਾਲ ਇਹਨਾਂ ਨੂੰ ਹੱਥ ਲਾ ਕੇ ਵੀ ਦੇਖਿਆ, ਬੜੇ ਵਧੀਆ ਹੱਥ ਵੀ ਮਿਲਾਇਆ, ਤੇ ਇਹਨਾਂ ਨਾਲ ਖੁਸ਼ੀ ਮਹਿਸੂਸ ਕੀਤੀ ਵੀ ਡਾਕਟਰ ਸਾਹਿਬ ਜਿਸ ਤਰ੍ਹਾਂ ਕੰਮ ਕਰਦੇ ਨਿੱਠ ਕੇ। ਸੋ ਜੇ ਆਪਾਂ ਆਪਦੇ ਬਾਰੇ ਹਨਾ ਦੱਸਣਾ ਥੋੜਾ ਜਿਹਾ ਏਦਾਂ ਲੱਗਦਾ ਵੀ ਪਤਾ ਨੀ ਆਪਾਂ ਆਪਦੇ ਮੂੰਹੋਂ ਮੀਆਂ ਮਿੱਠੂ ਬਣ ਰਹੇ ਹਾਂ, ਪਰ ਇੱਕ ਮੌਕਾ, ਇੱਕ ਮੰਚ, ਇੱਕ ਸਥਾਨ ਇਹੋ ਜਿਹਾ ਹੈ ਜਿੱਥੇ ਸ਼ਾਇਦ ਹੱਲਾਸ਼ੇਰੀ ਬਾਰੇ ਗੱਲ ਕਰਦੇ ਆ ਤਾਂ ਉਹ ਹੱਲਾਸ਼ੇਰੀ ਬਾਰੇ ਦੱਸਣਾ ਬਣਦਾ ਹੈ। ਮੈਂ ਕਹਿੰਦਾ ਹੁੰਦਾ ਮੇਰੀ ਜ਼ਿੰਦਗੀ ਦਾ ਇਹ ਮੋਟਿਵ ਹੈ, ਜੇ ਮੈਂ ਕਹਿੰਦਾ ਹੁੰਦਾ ਕਿ ਪ੍ਰਚਾਰ ਹੈ ਤਾਂ ਪ੍ਰਸਾਰ ਹੈ, ਜੇ ਆਪਾਂ ਇਮਾਨਦਾਰੀ ਨਾਲ ਕੰਮ ਕਰੀ ਜਾਂਦੇ ਹਾਂ, ਆਪਾਂ ਨਾਲ ਦੇ ਬੰਦਿਆਂ ਨੂੰ ਨਹੀਂ ਪਤਾ, ਉਹਨਾਂ ਨੂੰ ਲੱਗਦਾ ਵੀ ਸ਼ਾਇਦ ਡਾਕਟਰ ਦੀਪ ਯਾਰ ਇੱਕ ਪਤਾ ਨੀ ਬਲਫ ਜੇ ਮਾਰੀ ਜਾਂਦਾ, ਨਿਤਿਨ ਯਾਰ ਐਵੇਂ ਝੂਠ ਜੇ ਬੋਲੀ ਜਾਂਦਾ, ਨਵਨੀਤ ਇੱਦਾਂ ਹੀ ਕੰਮ ਕਰੀ ਜਾਂਦਾ, ਪਰ ਨਹੀਂ, ਜੇ ਆਪਾਂ ਪ੍ਰਚਾਰ ਹੈ, ਆਪਾਂ ਆਪਦੇ ਕੰਮ ਬਾਰੇ ਦੱਸਦੇ ਹਾਂ, ਕਿਤੇ ਕੋਈ ਮੰਚ ਇਹੋ ਜਿਹਾ ਮਿਲਦਾ ਹੈ, ਕਿਤੇ ਇਹੋ ਜਿਹਾ ਮੌਕਾ ਮਿਲਦਾ ਹੈ ਤਾਂ ਆਪਣੇ ਬਾਰੇ ਦੱਸਿਆ, ਤਾਂ ਉਹ ਕੋਈ ਉਨਤਾ ਹੀ ਨਹੀਂ ਹੈ ਆਪਣੇ ਵਿੱਚ, ਕੋਈ ਆਪਾਂ ਆਪਦੇ ਬਾਰੇ ਕੋਈ ਬਹੁਤਾ ਵਾਹਵਾਹੀ ਨਹੀਂ ਲੁੱਟ ਰਹੇ। ਸੋ ਅੱਜ ਦੇ ਇਸ ਸਿੱਖਿਆ ਸੰਸਾਰ ਦੇ ਵਿੱਚ ਬੁਲਾਉਣ ਦੇ ਲਈ ਸਾਰਿਆਂ ਦਾ ਪਹਿਲਾਂ ਤਾਂ ਪ੍ਰਬੰਧਕੀ ਮੰਡਲ ਦਾ ਮੈਂ ਧੰਨਵਾਦ ਕਰਦਾ, ਮੇਰੇ ਨਾਲ ਬੈਠੇ ਮੇਰੇ ਉਹ ਸਾਥੀ ਜਿਹੜੇ ਪਿਛਲੇ 5 ਸਤੰਬਰ 2022 ਨੂੰ ਪਾਕ ਪਵਿੱਤਰ ਧਰਤੀ ਸ਼੍ਰੀ ਅਨੰਦਪੁਰ ਸਾਹਿਬ ਦੀ ਉਸ ਆਡੀਟੋਰੀਅਮ ਦੇ ਵਿੱਚ ਮੇਰੇ ਨਾਲ ਬੈਠੇ ਸੀ, ਪਹਿਲਾਂ ਤਾਂ ਮੇਰੇ ਲਈ ਉਹ ਇੱਕ ਸੁਪਨੇ ਦੇ ਬਰਾਬਰ ਸੀ, ਮੈਂ ਕੋਈ ਝੂਠ ਬੋਲਦਾ ਕਿ ਮੈਨੂੰ ਬਹੁਤੀ ਉਮੀਦਾਂ ਸੀ, ਨਹੀਂ, ਕੰਮ ਤਾਂ ਪਿਛਲੇ 14 ਸਾਲਾਂ ਤੋਂ ਇਸੇ ਤਰ੍ਹਾਂ ਹੀ ਕਰ ਰਹੇ ਸੀ, 27-10-2008 ਨੂੰ ਜਦੋਂ ਤੋਂ ਨੌਕਰੀ 'ਚ ਆਏ, ਤਾਂ ਅੱਜ ਦੇ ਇਸ ਮੁਕਾਮ ਤੇ ਬੈਠਾ ਮੈਂ ਜਿਹੜਾ ਕਿ ਤੁਸੀਂ ਮੈਨੂੰ ਇਸ ਯੋਗ ਸਮਝਿਆ ਕਿ ਨਿਤਿਨ ਨੂੰ ਵੀ ਬੁਲਾਇਆ ਜਾਵੇ, ਇੰਨੇ ਵਧੀਆ ਵਧੀਆ ਸ਼ਖਸੀਅਤਾਂ ਦੀਆਂ ਸੁਣ ਰਿਹਾ ਸੀ ਮੈਂ, ਮੈਨੂੰ ਲੱਗਦਾ ਸੀ ਮੈਂ ਜੇ ਐਂਡ ਤੇ ਆਉਂਦਾ ਤਾਂ ਜ਼ਿਆਦਾ ਖੁਸ਼ੀ ਮਹਿਸੂਸ ਕਰਦਾ, ਹੋਰ ਜ਼ਿਆਦਾ ਕਿ ਪਤਾ ਲੱਗਦਾ ਕਿ ਮੇਰੇ ਨਾਲ ਹੋਰ ਕਿਹੜੇ ਕਿਹੜੇ ਸੱਜਣ ਬੈਠੇ ਆ, ਸਾਥੀ ਬੈਠੇ ਆ, ਤਾਂ ਇੰਨੀਆਂ ਕਲਾਵਾਂ ਦੇ ਮਾਹਰ ਬੰਦੇ ਬੈਠੇ ਨੇ, ਸੋ ਲਿਖਾਈ ਹੈ, ਹੋਰ ਹੈ, ਬੜੇ ਕਾਰਜ, ਮਹਾਨ ਕਾਰਜ ਉੱਥੇ ਸੁਣ ਵੀ ਰਹੇ ਸੀ ਆਡੀਟੋਰੀਅਮ ਦੇ ਵਿੱਚ। ਸਭ ਤੋਂ ਪਹਿਲਾਂ ਮੈਂ ਆਪਦੇ ਗੁਰੂਆਂ ਨੂੰ ਨਮਨ ਕਰੂੰਗਾ, ਮੇਰੇ ਟੀਚਰ ਜਿਹਨਾਂ ਤੋਂ ਮੈਂ ਸਿੱਖਿਆ ਲਈ, ਸਰਵਿਤਕਾਰੀ ਵਿਦਿਆ ਭਾਰਤੀ ਸਕੂਲ ਹੈ ਜੋ, ਉੱਥੇ ਮੇਰੇ ਟੀਚਰ ਰਹੇ ਸ਼੍ਰੀ ਨਿਰੰਜਨ ਸਿੰਗਲਾ ਜੀ,
ਮਰਹੂਮ ਨੇ ਤਾਂ ਉਹ ਪ੍ਰਿੰਸੀਪਲ ਸੀ ਸਾਡੇ, ਬੜੀਆਂ ਗਾਲਾਂ ਕੱਢਦੇ, ਬੜਾ ਕੁਛ ਕਰਦੇ, ਪਰ ਸਾਨੂੰ ਅੱਜ ਵੀ ਚੇਤੇ ਨੇ ਉਹ। ਤਾਂ ਉਸ ਦੇ ਨਾਲ ਨਾਲ ਇਹ ਉਹ ਮੇਰੇ ਪ੍ਰੇਰਨਾ ਸਰੋਤ ਨੇ, ਹੱਲਾ ਸ਼ੇਰੀ ਦੇ ਸਰੋਤ ਨੇ। ਮੇਰਾ ਮਾਤਾ ਪਿਤਾ, ਕਿਉਂਕਿ ਜਿਸ ਦਿਨ ਨੌਕਰੀ ਮੈਂ ਜੁਆਇਨ ਕਰਨ ਲੱਗਿਆ ਤਾਂ ਬਾਪੂ ਜੀ ਨੇ ਇੱਕ ਗੱਲ ਕਹੀ ਕਿ ਕਿੰਨੇ ਪੈਸੇ ਮਿਲਣਗੇ। ਮੈਂ ਪ੍ਰਿੰਸੀਪਲ ਦੀ ਨੌਕਰੀ ਛੱਡ ਕੇ ਆਇਆ ਸੀ ਤਪਾ ਮੰਡੀ ਦੇ ਵਿੱਚ ਪ੍ਰਾਈਵੇਟ ਸਕੂਲ ਦੀ, ਤਾਂ ਮੈਂ ਕਿਹਾ ਜੀ 4550 ਰੁਪਏ ਮਿਲਣਗੇ। ਉਹ ਕਹਿੰਦੇ ਵੀ 4551 ਦਾ ਕੰਮ ਕਰੀ, ਉੱਥੇ ਜਾ ਕੇ ਬਹਿਣਾ ਜਾਈ ਪੁਰਾਣੇ ਟੀਚਰਾਂ ਵਾਂਗੂ। ਆਹ ਗੱਲ ਉਹਨਾਂ ਦੀ ਜਿਹੜੀ ਕਹੀ ਹੋਈ ਹੈ ਮੈਨੂੰ ਅੱਜ ਵੀ ਯਾਦ ਹੈ, ਔਰ ਮੈਂ ਬੜੇ ਵਾਰੀ ਇਹਦਾ ਜ਼ਿਕਰ ਕਰਦਾ। ਮੈਨੂੰ ਯਾਦ ਉਸ ਦਿਨ ਜਦੋਂ ਮੈਨੂੰ ਭੇਜਿਆ, ਹਾਲਾਂਕਿ ਉਸ ਨੌਕਰੀ ਵਿੱਚ ਆਉਣ ਤੋਂ ਪਹਿਲਾਂ 6-5 ਵੀ ਰਹੇ ਕਿ ਜੋਬ ਕਰਨੀ ਹੈ ਨਹੀਂ ਕਰਨੀ, ਕਿਉਂਕਿ ਪਰਿਵਾਰਕ ਮਾਹੌਲ ਵਿਵਸਾਏ ਵਾਲਾ ਸੀ, ਨੌਕਰੀਆਂ ਵਾਲਾ ਨਹੀਂ ਸੀਗਾ। ਤੇ ਨਾਨਕੇ ਪਰਿਵਾਰ 'ਚ ਨੌਕਰੀਆਂ ਸੀ, ਪਰ ਕਿਸੇ ਨੇ ਇੰਨੀ ਸਲਾਹ ਨਹੀਂ ਦੇ ਲੈ ਪਾਏ ਕਿ ਨੌਕਰੀ ਕਰਨੀ ਹੈ ਨਹੀਂ ਕਰਨੀ ਹੈ। ਪਰ ਜਿਸ ਦਿਨ 27-10 ਨੂੰ ਪੈਰ ਰੱਖਿਆ, ਨਰਿੰਦਰਪੁਰਾ ਸਕੂਲ ਹੈ ਮਾਨਸਾ ਦਾ, ਉੱਥੇ ਕੰਮ ਕਰਦਿਆਂ ਬਤੌਰ ਟੀਚਿੰਗ ਫੈਲੋ ETT ਨੌਕਰੀ ਸ਼ੁਰੂ ਕੀਤੀ, ਤਾਂ ਮਜ਼ਾ ਜ਼ਿੰਦਗੀ ਦਾ ਇੱਕ ਅਲੱਗ ਜਿਹਾ ਹੋ ਗਿਆ। ਤੋ ਇਸ ਜ਼ਿੰਦਗੀ ਦੇ ਵਿੱਚ ਆਉਣ ਦੇ ਲਈ ਮੇਰੇ ਨਾਲ ਮੇਰੇ ਪਰਮ ਮਿੱਤਰ ਰਮੇਸ਼ ਕੁਮਾਰ ਨੇ, SS ਮਾਸਟਰ ਭੋਪਾਲ ਹਾਈ ਸਕੂਲ, ਮੇਰਾ ਪਰਿਵਾਰ ਹੈ, ਮੇਰੀ ਪਤਨੀ, ਮੇਰੇ ਬੱਚੇ, ਹਰ ਇੱਕ ਨੇ ਪ੍ਰੇਰਨਾ ਦਿੱਤੀ ਜਿਸ ਥਾਂ 'ਤੇ ਅੱਜ ਬੈਠੇ ਹਾਂ। ਕਿਉਂਕਿ ਜਦੋਂ ਆਪਾਂ ਕਿਸੇ ਕੰਮ ਨੂੰ ਨਿੱਠ ਕੇ ਕਰਦੇ ਹਾਂ, ਸਮਾਜ ਦਾ ਵੱਧ ਕੰਮ ਕਰਦੇ ਹਾਂ, ਆਪਾਂ ਆਪਦੇ ਪਰਿਵਾਰ ਨੂੰ ਪਿੱਛੇ ਰੱਖ ਕੇ ਕਰਦੇ ਹਾਂ, ਯੂਨੀਅਨ 'ਚ ਵੀ ਕੰਮ ਕਰਦੇ ਹਾਂ, ਉਹਨਾਂ ਸਾਥੀਆਂ ਦਾ ਵੀ ਧੰਨਵਾਦ ਹੈ ਜਿਨ੍ਹਾਂ ਨੇ ਕਦੇ ਇਸ ਯੋਗ ਸਮਝਿਆ ਕਿ ਅਗਵਾਈ ਕਰਨ ਦੇ ਲਈ ਉੱਥੇ ਵੀ ਮੌਕਾ ਦਿੱਤਾ, ਉਹਨਾਂ ਸਾਰੇ ਸਾਥੀਆਂ ਦਾ ਵੀ ਮੈਂ ਧੰਨਵਾਦ ਕਰਦਾ, ਆਪਣੀ ਯੂਨੀਅਨ ਦਾ ਵੀ ਜਿਸ ਦੇ ਵਿੱਚ ਮੈਂ ਬਤੌਰ BEd ਅਧਿਆਪਕ ਫਰੰਟ ਮੈਂ ਕੰਮ ਕਰ ਰਿਹਾ। ਉਹਨਾਂ ਸਾਰਿਆਂ ਨੇ ਹੱਲਾਸ਼ੇਰੀ ਦਿੱਤੀ। ਔਰ ਜੇ ਮੈਂ ਗੱਲ ਕਰਾਂ ਆਪਣੀ ਜ਼ਿੰਦਗੀ ਦੇ ਸ਼ੁਰੂਆਤੀ ਦੌਰ ਦੀ, ਤਾਂ 2001 ਵਿੱਚ BEd ਕਰਨ ਤੋਂ ਬਾਅਦ ਮੈਂ ਉਸ ਸਮੇਂ ਪਰਿਵਾਰ ਦਾ ਕੁਛ ਮਾਹੌਲ ਇਹੋ ਜਿਹਾ ਸੀ ਕਿ ਚੰਡੀਗੜ੍ਹ ਦੀਆਂ 9 ਸੀਟਾਂ ਦੇ ਵਿੱਚ BEd ਦੇ ਦੌਰਾਨ ਮੈਨੂੰ ਸੀਟ ਮਿਲਦੀ ਸੀ, ਪਰ ਪਰਿਵਾਰਕ ਹਾਲਾਤ ਕੁਛ ਠੀਕ ਨਾ ਹੋਣ ਕਰਕੇ ਆਪਣੇ ਮਾਮਾ ਜੀ ਕੋਲ ਰਹਿ ਕੇ ਮੈਂ ਕੰਮ ਪੜ੍ਹਾਈ ਕੀਤੀ BEd ਦੀ ਜਲੰਧਰ। ਨੰਬਰ ਕੋਈ ਬਹੁਤੇ ਨਹੀਂ ਬਣ ਪਏ ਕਿਉਂਕਿ ਯੂਨੀਵਰਸਿਟੀਆਂ ਦਾ ਕੋਈ ਸਿਸਟਮ ਹੁੰਦਾ ਆਪਣਾ ਆਪਣਾ, ਪਰੰਤੂ 2001 ਵਿੱਚ ਜਦੋਂ ਪ੍ਰਾਈਵੇਟ ਜੋਬ ਸ਼ੁਰੂ ਕੀਤੀ ਤਾਂ ਕਈ ਪ੍ਰਾਈਵੇਟ ਸਕੂਲ ਮਾਨਸਾ ਸਮਰਫੀਲਡ 'ਚ DAV ਕਰਦੇ ਕਰਦੇ ਕੋਈ ਟਾਈਮ ਆਇਆ ਕਿ ਨੌਕਰੀ ਨੂੰ ਕੁਛ ਸਮੇਂ ਲਈ ਵਿਰਾਮ ਦੇਣਾ ਪਿਆ। ਪਰਿਵਾਰਕ ਪਿਤਾ ਜੀ ਹਲਵਾਈ ਦਾ ਕੰਮ ਸਾਡਾ ਹੈ, ਜੱਦੀ ਪੁਸ਼ਤੀ ਕੰਮ, ਤੇ ਉੱਥੇ ਵੀ ਉਹਨਾਂ ਨਾਲ ਹੱਥ ਵਟਾਇਆ, ਫਿਰ ਲੱਗਾ ਵੀ ਜੋਬ ਕਰਨੀ ਚਾਹੀਦੀ ਹੈ, BEd ਕਰ ਲਈ, ਜੋਬ ਸ਼ੁਰੂ ਕੀਤੀ ਪ੍ਰਾਈਵੇਟ ਸਕੂਲਾਂ ਵਿੱਚ। ਪਰ ਵਿਚਕਾਰ ਜਾ ਕੇ ਫਿਰ ਇੱਕ ਮੌਕਾ ਆਇਆ ਵੀ MR ਦੀ ਜੋਬ, ਮੈਡੀਕਲ ਰਿਪ੍ਰੈਜੈਂਟੇਟਿਵ ਦੀ ਵੀ ਜੋਬ ਕੀਤੀ। ਫਿਰ ਦੁਬਾਰਾ ਤੋਂ ਲੱਗਾ 6 ਮਹੀਨੇ ਕਰਨ ਤੋਂ ਬਾਅਦ, ਡਾਕਟਰਾਂ ਦੇ ਰੰਗ ਦੇਖੇ, ਹੋਰ ਦੇਖੇ, ਉਹ ਡਾਕਟਰ ਹੋਰ ਤਰ੍ਹਾਂ ਦੇ ਹੁੰਦੇ ਨੇ, ਉਹ ਡਾਕਟਰ ਸਾਰੇ ਡਾਕਟਰ ਦੀਪ ਦੀ ਤਰ੍ਹਾਂ ਨਹੀਂ ਹੁੰਦੇ ਕਿ ਜਿਹੜੇ ਕਿਸੇ ਨੂੰ ਹੱਲਾਸ਼ੇਰੀ ਦੇਣ, ਉਹ ਥੋੜੇ ਜਿਹੇ ਹੋਰ ਢੰਗ ਨਾਲ ਕੰਮ ਕਰਦੇ ਨੇ, ਆਪਾਂ ਜਾਣਦੇ ਹਾਂ ਸਾਰੇ। ਫਿਰ ਉਸ ਤੋਂ ਬਾਅਦ ਨੌਕਰੀ ਦੇ ਵਿੱਚ ਜਦੋਂ ਇੱਧਰ ਪ੍ਰਾਈਵੇਟ ਸਕੂਲ ਦੀ ਨੌਕਰੀ, ਸਰਵਿਤਕਾਰੀ ਸਕੂਲ ਆਏ, ਉੱਥੇ ਮਿਸਟਰ ਖਿਮਟਾ ਪ੍ਰਿੰਸੀਪਲ ਸੀ, ਉਹਨਾਂ ਤੋਂ ਬੜਾ ਕੁਛ ਸਿੱਖਣ ਨੂੰ ਮਿਲਿਆ। ਉਹਨਾਂ ਨੇ ਵੀ ਹੱਲਾਸ਼ੇਰੀ ਦੇਣੀ, ਹਾਰਡ ਕੋਰ ਸਿਸਟਮ ਦੇ ਮਾਲਕ ਸੀ, ਪਰ ਬੜੇ ਵਧੀਆ ਉਹਨਾਂ ਨਾਲ ਰਿਹਾ ਮੇਰਾ ਸਿਸਟਮ। ਉਸ ਤੋਂ ਬਾਅਦ ਤਪਾ ਮੰਡੀ ਪ੍ਰਿੰਸੀਪਲ ਦੇ ਤੌਰ ਤੇ ਜੁਆਇਨ ਕੀਤਾ, 2 ਸਾਲ ਕੰਮ ਕੀਤਾ, ਔਰ ਫਿਰ ਇਸ ਸਰਕਾਰੀ ਨੌਕਰੀ ਦੇ ਵਿੱਚ ਜਿਸ ਨੂੰ ਹਰ ਕੋਈ ਚਾਹ ਕੇ ਲੈਂਦਾ ਕਿ ਸਰਕਾਰੀ ਨੌਕਰੀ ਮਿਲ ਗਈ ਤਾਂ ਪਤਾ ਨੀ ਕੀ ਮਿਲ ਗਿਆ। ਪਰ ਸਾਡੇ ਕੋਲ ਉਸ ਸਮੇਂ ਜਿਹੜੀ ਸਾਡੀ ਨੌਕਰੀ ਸੀ, ਕੁਛ ਉਹ 4550 ਰੁਪਏ ਦੀ ਬੇਸਿਕ ਪੇ ਸੀ, ਪਰ ਫਿਰ ਵੀ ਉਸਨੂੰ ਕੀਤਾ ਕਿਉਂਕਿ ਉਹ ਇੱਕ ਸ਼ੌਂਕ ਬਣ ਗਿਆ, ਉਹ ਇੱਕ ਚਾਹ ਬਣ ਗਿਆ ਵੀ ਆਪਾਂ ਕਿਸ ਤਰ੍ਹਾਂ ਆਪਣੇ ਆਪ ਨੂੰ ਸਮਾਜ ਦੇ ਵਿੱਚ ਆਪਣੀਆਂ ਨਜ਼ਰਾਂ ਦੇ ਵਿੱਚ ਵੀ ਆਪਾਂ ਸਥਾਪਿਤ ਕਰਨਾ ਸੀ। ਕਿਉਂਕਿ ਆਮ ਤੌਰ ਤੇ ਸ਼ੁਰੂ ਤੋਂ ਸੁਣਦੇ ਆਏ ਸੀ ਕਿ ਸਰਕਾਰੀ ਸਕੂਲ ਦੇ ਵਿੱਚ ਕੇਵਲ ਐਸ਼ ਕਰਨ ਦੇ ਲਈ ਹੈ, ਉਹ ਕਹਿੰਦੇ ਨੇ ਕਿ ਘੁੰਮਣ ਫਿਰਨ ਲਈ ਹਨਾ ਕੰਡਕਟਰੀ ਤੇ ਐਸ਼ ਕਰਨ ਲਈ ਮਾਸੀ, ਏਦਾਂ ਆਮ ਕਿਹਾ ਜਾਂਦਾ। ਪਰ ਨਹੀਂ, ਜਿਸ ਦਿਨ ਉਹ ਸਕੂਲ ਦੇ ਵਿੱਚ ਨਰਿੰਦਰਪੁਰਾ ਵਿੱਚ ਸ਼ੁਰੂ ਕੀਤਾ ਤਾਂ ਡਾਕਟਰ ਪਹਿਲਾਂ ਡਾਕਟਰ ਕੁਲਦੀਪ ਦੀਪ, ਇਹਨਾਂ ਨਾਲ ਬੜਾ ਸੋਹਣਾ ਕਾਰਜ ਕੀਤਾ। ਮੈਂ ਝੂਠ ਨਹੀਂ ਬੋਲ ਰਿਹਾ ਇਸ ਗੱਲ 'ਚ ਕੋਈ ਕਿ ਡਾਕਟਰ ਦੀਪ ਬੈਠੇ ਨੇ ਤਾਂ ਕਰਕੇ ਕੋਈ ਤਾਰੀਫ ਕਰ ਰਿਹਾ, ਵਾਕਈ ਇਹਨਾਂ ਦਾ ਕੰਮ ਬੜਾ ਸੋਹਣਾ ਲੱਗਦਾ ਔਰ ਬੜਾ ਇਹਨਾਂ ਨੂੰ ਖੁਸ਼ ਹੋ ਕੇ ਦੇਖੀ ਦੇ। ਇਹਨਾਂ ਦੇ ਵੱਡੇ ਵੱਡੇ ਲੰਬੇ ਲੰਬੇ ਆਰਟੀਕਲ ਫੇਸਬੁੱਕ ਤੇ ਪੜ੍ਹੀ ਦੇ ਹੈ, ਕਈ ਵਾਰੀ ਲੱਗਦਾ ਹੁੰਦਾ ਹੈ ਵੀ ਡਾਕਟਰ ਸਾਹਿਬ ਬੜਾ ਲੰਬਾ ਲਿਖਦੇ ਹੈ, ਪਰ ਨਹੀਂ, ਜੋ ਲਿਖਦੇ ਹੈ ਉਹ ਅੱਖਰ ਤੋਂ ਅੱਖਰ ਸੱਚ ਹੁੰਦਾ ਹੈ, ਔਰ ਜੋ ਉਹ ਪਿਕਚਰ ਲੱਭਦੇ ਨੇ, ਜੋ ਲਿਖਦੇ ਨੇ, ਕਰਦੇ ਨੇ, ਇਹ ਵੀ ਇੱਕ ਹੱਲਾਸ਼ੇਰੀ ਹੁੰਦੀ ਹੈ ਕਿ ਇਹ ਵੀ ਇੱਕ ਗੁਰੂ ਨੇ ਮੇਰੇ, ਜਿਹਨਾਂ ਤੋਂ ਅਸੀਂ ਸਿੱਖਿਆ ਕਿ ਕਿਵੇਂ ਆਪਾਂ ਬੱਚਿਆਂ ਨੂੰ ਜੱਜ ਕਰਨਾ, ਕਿਵੇਂ ਬੱਚਿਆਂ ਦੇ ਨਾਲ ਕੰਮ ਕਰਨਾ। ਪਿਛਲੇ ਦਿਨ ਵੀ ਮੈਂ ਡਾਕਟਰ ਸਾਹਿਬ ਨੂੰ ਇੱਕ ਮੈਸੇਜ ਭੇਜਿਆ, ਅਜੇ ਤੱਕ ਉਸਦੀ ਜਵਾਬ ਦੀ ਮੈਂ ਉਡੀਕ ਕਰ ਰਿਹਾ ਕਿ ਸਕੂਲ ਦੇ ਵਿੱਚ ਕੁਛ ਕਮੀਆਂ ਸੀ ਜਿਹਨਾਂ ਨੂੰ ਕੁਆਲਿਟੀ ਐਜੂਕੇਸ਼ਨ, ਜਿੱਦਾਂ ਡਾਕਟਰ ਸਾਹਿਬ ਬੜਾ ਯੂਜ਼ ਕਰਦੇ ਹੁੰਦੇ ਨੇ ਇਸ ਸ਼ਬਦ ਨੂੰ, ਕਿ ਉਦੋਂ ਕਿੱਦਾਂ ਵਧਾਇਆ ਜਾ ਸਕਦਾ ਹੈ, ਉਹਦੇ ਬਾਰੇ ਚਰਚਾ ਲਈ। ਤਾਂ ਮਤਲਬ ਸਮੇਂ ਸਮੇਂ ਤੇ ਆਪਣੇ ਗੁਰੂਆਂ ਨੂੰ ਮੈਂ ਜ਼ਰੂਰ ਯਾਦ ਕਰ ਰਿਹਾ। ਤੇ ਇਸ ਤੋਂ ਬਾਅਦ ਨੌਕਰੀ ਸ਼ੁਰੂ ਹੋਈ ਤਾਂ ਨੌਕਰੀ ਦੇ ਸਮੇਂ ਦੌਰਾਨ ਸਭ ਤੋਂ ਪਹਿਲਾਂ ਨਰਿੰਦਰਪੁਰਾ, ਫਿਰ ਕੁਛ ਛੋਟਾ ਕ੍ਰਾਈਸਿਸ ਆਇਆ, ਡਾਕਟਰ ਸਾਹਿਬ ਜਾਣਦੇ ਨੇ,
ਉਹ ਕ੍ਰਾਈਸਿਸ ਕਰਕੇ ਡਾਕਟਰ ਆਪਣਾ ਗੁਰਨੈਬ ਮਘਾਨੀਆ ਜੀ ਦੇ ਕੋਲੇ ਨੇੜੇ ਪਹੁੰਚ ਗਏ ਤੇ ਕੋਆਰਡੀਨੇਟਰ ਦੇ ਤੌਰ ਤੇ ਕੰਮ ਕਰ ਰਹੇ ਸੀ ਪੜ੍ਹੋ ਪੰਜਾਬ ਤਾਂ ਉੱਥੇ ਵੀ ਕੰਮ ਕੀਤਾ ਸਕੂਲ ਸੀ ਸੰਘਰੇੜੀ ਅੰਤਿਮ ਪਿੰਡ ਸੀ ਹਰਿਆਣੇ ਦਾ ਹਰਿਆਣੇ ਦੇ ਨਾਂ ਲੱਗਦਾ ਕਈ ਵਾਰ ਮੋਬਾਈਲ ਦੇ ਵਿੱਚ ਰੇਂਜ ਵੀ ਉਸਦੀ ਹਰਿਆਣੇ ਦੀ ਰਹਿੰਦੀ ਸੀ ਉਸ ਤੋਂ ਬਾਅਦ ਖੋਖਰ ਕਲਾਂ ਤਾਂ ਉਸ ਸਮੇਂ ਦੌਰਾਨ ਡਾਕਟਰ ਸਾਹਿਬ ਨਾਲ ਜਿਹੜਾ ਕੰਮ ਕੀਤਾ ਉਹ ਬਾ ਕਮਾਲ ਰਿਹਾ ਬੜਾ ਖੁਸ਼ੀ ਮਨ ਨੂੰ ਮਿਲੀ ਸਿੱਖਣ ਨੂੰ ਬਹੁਤ ਮਿਲਿਆ ਕਿਉਂਕਿ ਡਾਕਟਰ ਸਾਹਿਬ ਦਾ ਜਿਹੜਾ ਕੱਲ ਕੰਮ ਕਰਨ ਦਾ ਤਰੀਕਾ ਹੈ ਉਹ ਕੁਛ ਅਲੱਗ ਹੈ ਆਹ ਹੁਣ ਦੇਖੋ ਜਿਹੜਾ ਇਹ ਮੰਚ ਇਹਨਾਂ ਨੇ ਸਥਾਪਿਤ ਕੀਤਾ ਜੋ ਇਹ ਸਿਰਜਣਾਤਮਕ ਨਾਮ ਹੈ ਇਹ ਆਪਣੇ ਆਪ 'ਚ ਇੱਕ ਅਲੋਕਾਰੀ ਜਿਹਾ ਚੀਜ਼ ਹੈ ਕਿ ਹਰੇਕ ਟੀਚਰ ਇੱਥੇ ਆਪਣਾ ਇੱਕ ਜੋ ਬੈਸਟ ਵਧੀਆ ਕਰਦਾ ਦੂਜਿਆਂ ਦੇ ਲਈ ਪ੍ਰੇਰਨਾ ਸਰੋਤ ਹੋ ਸਕਦਾ ਹੱਲਾਸ਼ੇਰੀ ਦੇ ਸਕਦਾ ਉਸਨੂੰ ਸਾਹਮਣੇ ਰੱਖਣ ਦਾ ਮੌਕਾ ਹੈ ਔਰ ਉਹਦੇ ਨਾਲ ਨਾਲ ਇਹ ਜੋ ਇੰਟਰਵਿਊ ਦੇ ਟਾਈਪ ਕਰ ਰਹੇ ਆ ਜਾਂ ਆਪਣੀ ਗੱਲਾਂ ਸੁਣ ਰਹੇ ਨੇ ਮੌਕਾ ਦੇ ਰਹੇ ਨੇ ਆਪਾਂ ਨੂੰ ਆਪਣੇ ਮਨ ਦੇ ਵਲਵਲੇ ਕੱਢਣ ਦਾ ਸੋ ਉੱਥੋਂ ਖੋਖਰ ਕਲਾਂ ਉੱਥੇ ਆ ਕੇ ਕੁਛ ਜ਼ਿੰਦਗੀ ਦਾ ਸ਼ੁਰੂਆਤ ਹੋਈ ਪੜ੍ਹਾਈ ਦੇ ਇਸ ਵਿੱਦਿਆ ਦੇ ਕਾਰਜ ਦੇ ਵਿੱਚ ਅਲੱਗ ਤਰ੍ਹਾਂ ਨਾਲ ਮੈਨੂੰ ਕਦੇ ਵੀ ਇਕੱਲੇ ਇੱਕ ਜਾਂ ਦੋ ਟੀਚਰਾਂ ਦੇ ਸਕੂਲ ਦੇ ਵਿੱਚ ਕੰਮ ਕਰਨ 'ਚ ਮਜ਼ਾ ਨਹੀਂ ਆਉਂਦਾ ਕਿਉਂਕਿ ਮੈਂ ਇੱਕ ਸਮਾਜ ਦਾ ਉਸ ਹਿੱਸੇ ਵਿੱਚ ਰਹਿ ਕੇ ਰਾਜੀ ਜਿੱਥੇ ਇਕੱਠ ਹੋਵੇ ਭਰਮਾ ਜਾਂ ਮਾਹੌਲ ਹੋਵੇ ਜ਼ਿਆਦਾ ਟੀਚਰ ਹੋਣ ਤਾਂ ਅਸੀਂ ਖੋਖਰ ਕਲਾਂ 5-6 ਟੀਚਰ ਸੀ ਬੜਾ ਵਧੀਆ ਕੰਮ ਸ਼ੁਰੂ ਕੀਤਾ ਸਰਪੰਚ ਪੰਚਾਇਤ ਉਹਨਾਂ ਨੂੰ ਨਾਂ ਲੈ ਕੇ ਪਿੰਡ ਦੇ ਵਿੱਚ ਗੇੜੇ ਲਾਏ ਪੈਸੇ ਇਕੱਠੇ ਕੀਤੇ ਕਣਕਾਂ ਇਕੱਠੀਆਂ ਕੀਤੀਆਂ ਜਿਹਨੇ ਜੋ ਦਿੱਤਾ ਉਹ ਲੈ ਕੇ ਆਏ ਸਕੂਲ ਦੇ ਲਈ ਸੁਧਾਰ ਕੀਤੇ ਰੰਗ ਰੋਗਨ ਹਰ ਚੀਜ਼ ਮੈਂ ਆਪਣੀ ਕੋਈ ਤਾਰੀਫ ਨਹੀਂ ਕਰ ਰਿਹਾ ਪਰ ਮੇਰੇ 'ਚ ਇੱਕ ਕਲਾ ਜ਼ਰੂਰ ਹੈ ਕਿ ਜੇ ਕਿਸੇ ਟਾਈਮ 'ਤੇ ਮੈਨੂੰ ਕੋਈ ਅਣਜਾਣ ਆਦਮੀ ਵੀ ਮਿਲਦਾ ਹੈ ਤਾਂ ਮੈਂ ਉਹਦੀ ਜੇਬ 'ਚੋਂ ਵੀ ਪੈਸੇ ਕਢਵਾਉਣ ਦੀ ਕੁਵਤ ਰੱਖਦਾ ਆਪਣੇ ਸਕੂਲ ਦੇ ਲਈ ਉਹਨੂੰ ਆਪਣਾ ਕੰਮ ਦਿਖਾ ਕੇ ਉਹਨੂੰ ਆਪਣੇ ਬਾਰੇ ਦੱਸ ਕੇ ਕਿ ਅਸੀਂ ਸਕੂਲ ਦੇ ਵਿੱਚ ਬੱਚਿਆਂ ਲਈ ਆਹ ਕੁਛ ਕਰ ਰਹੇ ਹਾਂ ਤੇ ਇਹ ਮੈਂ ਆਪਣੀ ਇੱਕ ਅਲੱਗ ਜਿਹੀ ਗੱਲ ਮੰਨਦਾ ਕਿ ਜੋ ਮੈਨੂੰ ਲੱਗਦਾ ਮੇਰੇ ਵਿੱਚ ਇੱਕ ਕਲਾ ਹੈ ਬੋਲਣ ਦੀ ਕਲਾ ਕਹਿ ਲਓ ਜਾਂ ਕਿਸੇ ਨੂੰ ਕਨਵਿੰਸ ਕਰਨ ਦੀ ਕਲਾ ਕਹਿ ਲਓ ਸੋ ਖੋਖਰ ਕਲਾ ਜੇ ਗੱਲ ਕਰਾਂ ਤਾਂ ਮੇਰੇ ਜ਼ਿੰਦਗੀ ਦੇ ਜਿਹੜੇ ਇੱਕ ਅਹਿਮ ਮੁਕਾਮ ਰਹੇ ਉਹਨਾਂ ਵਿੱਚੋਂ ਇੱਕ ਰਿਹਾ ਕਿ ਕਿਸੇ ਇੱਕ ਸਾਥੀ ਦੇ ਥਰੂ ਸੰਪਰਕ ਹੋਇਆ ਸਰਬੱਤ ਦਾ ਭਲਾ ਟਰੱਸਟ ਨਾਲ ਤਾਂ ਉਹਨਾਂ ਦੇ ਵਿੱਚ ਡਾਕਟਰ ਐਸ ਪੀ ਸਿੰਘ ਓਬਰਾਏ ਐਮ ਪੀ ਦੁਬਈ ਆਪਾਂ ਉਹਨਾਂ ਦੇ ਬਾਰੇ ਦੱਸਣ ਦੀ ਲੋੜ ਨਹੀਂ ਸੂਰਜ ਨੂੰ ਦੀਵਾ ਦਿਖਾਉਣ ਵਾਲੀ ਗੱਲ ਹੋ ਜੂਗੀ ਉਹ ਸਾਡੇ ਸਕੂਲ ਦੇ ਵਿੱਚ ਆਏ ਪ੍ਰਾਇਮਰੀ ਸਕੂਲ ਦੇ ਵਿੱਚ ਬੜੇ ਹਾਈ ਸਕੂਲਾਂ ਨੂੰ ਸੈਕੰਡਰੀ ਸਕੂਲਾਂ ਨੂੰ ਉਹਨਾਂ ਨੇ ਵਾਟਰ ਕੂਲਰ ਹੋਰ ਸਹੂਲਤਾਂ ਦਿੱਤੀਆਂ ਤਾਂ ਉਹ ਪ੍ਰਾਇਮਰੀ ਸਕੂਲ ਮੇਰਾ ਸੀਗਾ ਹਾਲਾਂਕਿ ਮੈਂ ਕੋਈ ਸਕੂਲ ਦਾ ਇੰਚਾਰਜ ਜਾਂ ਹੈੱਡ ਨਹੀਂ ਸੀ ਦੂਸਰੇ ਤੀਸਰੇ ਨੰਬਰ 'ਤੇ ਮੇਰਾ ਸਥਾਨ ਸੀ ਸਨਿਆਰਤਾ ਵਿੱਚ ਪਰ ਲੋਕਾਂ ਦੇ ਨਾਲ ਪਿਆਰ ਲੋਕਾਂ ਨਾਲ ਵਰਤਣਾ ਤੋ ਇਹ ਗੱਲਾਂ ਸੀ ਜਿਹਨਾਂ ਕਰਕੇ ਡਾਕਟਰ ਸਾਹਿਬ ਸਾਡੇ ਸਕੂਲ 'ਚ ਆਏ ਨਾਲ ਬੈਠੇ ਉਹ ਫੋਟੋ ਅੱਜ ਯਾਦਗਾਰੀ ਫੋਟੋ ਦੇ ਤੌਰ 'ਤੇ ਮੇਰੇ ਨਾਲ ਹੈ ਤਾਂ ਉਹਨਾਂ ਨੇ ਸਾਡੇ ਸਕੂਲ ਨੂੰ ਦਿੱਤਾ ਇੱਕ ਔਰ ਚਾਹ ਦਾ ਕੱਪ ਸਾਂਝਾ ਕਰਕੇ ਗਏ ਬੜੀ ਖੁਸ਼ੀ ਜੀ ਮਿਲੀ ਜਦੋਂ ਉਹਨਾਂ ਨੇ ਪਿੱਠ ਥਾਪੜੀ ਕਿ ਵੈਲਡਨ ਯੰਗ ਮੈਨ ਕੀ ਕੀਪ ਇਟ ਅਪ ਜਿਹੜੇ ਸ਼ਬਦ ਸੀ ਉਹਨਾਂ ਨੇ ਕਹੇ ਉਹ ਰਹੇ ਉੱਥੇ ਹੋਰ ਬੜੇ ਤਰ੍ਹਾਂ ਦਾ ਦਾਨ ਲਿਆ ਛੋਟੇ ਛੋਟੇ ਕਈ ਲੋਕਾਂ ਨੂੰ ਮਿਲੇ ਜਿਸ ਨੂੰ ਵੀ ਮਿਲ ਗਏ ਹਰੇਕ ਤੋਂ ਕਹਿਣਾ ਵੀ ਯਾਰ ਸਕੂਲ ਲਈ ਦੇ ਕੇ ਜਾਓ ਗੁਰਦੁਆਰਿਆਂ ਦੇ ਵਿੱਚ ਬਾਬਿਆਂ ਨੂੰ ਬੰਦ ਕਰੀਏ ਇਹਨੂੰ ਪੱਥਰਾਂ ਦੇ ਵਿੱਚ ਇਹ ਮੇਰੀ ਟੈਗ ਲਾਈਨ ਹੈ ਮੈਂ ਹਰੇਕ ਥਾਂ ਤੇ ਵਰਤਦਾ ਜਿਸ ਵੀ ਪਿੰਡ ਜਿਸ ਵੀ ਥਾਂ ਤੇ ਮੈਨੂੰ ਮੌਕਾ ਮਿਲਦਾ ਹੈ ਮੈਂ ਉਹਨਾਂ ਨੂੰ ਕਹਿੰਦਾ ਹੁੰਦਾ ਵੀ ਯਾਰ ਤੁਸੀਂ ਰੱਬ ਨੂੰ ਪੱਥਰਾਂ 'ਚ ਬੰਦ ਕਰੀ ਜਾਂਦੇ ਹੋ ਕਿਉਂ ਸੰਗਮਰਮਰ ਲਾਈ ਜਾਂਦੇ ਯਾਰ ਸਕੂਲ ਦੇ ਵਿੱਚ ਤੁਸੀਂ ਕੋਈ ਪਾਣੀ ਦੀ ਟੂਟੀ ਲਗਵਾ ਦਿਓ ਕੋਈ ਪੱਖਾ ਲਗਵਾਓ ਕੋਈ ਹੋਰ ਚੀਜ਼ ਲਗਵਾਓ ਬੱਚਿਆਂ ਦੇ ਲਈ ਸਹੂਲਤ ਤਾਂ ਇਹ ਚੀਜ਼ ਸੀ ਕਿ ਖੋਖਰ ਕਲਾਂ ਤੋਂ ਮੈਂ ਕੁਛ 5-6 ਸਾਲ ਕੰਮ ਕਰਨ ਤੋਂ ਬਾਅਦ ਮੇਰੀ ਧਰਮ ਪਤਨੀ ਮੇਰੇ ਨਾਲ ਕੰਮ ਕਰਦੇ ਰਹੇ ਮੈਂ ਆਪਸੀ ਬਦਲੀ ਨਾਲ ਖੋਖਰ ਖੁਰਦ 2 ਕਿਲੋਮੀਟਰ ਸਕੂਲ ਹੈ ਛੋਟਾ ਜਿਹਾ ਵਾਕਿਆ ਰਿਹਾ ਕਿ ਬੱਚਿਆਂ ਨਾਲ ਇੰਨਾ ਕੁ ਪਿਆਰ ਹੋ ਗਿਆ ਕਿ ਜਦੋਂ ਖੋਖਰ ਕਲਾਂ ਜਿਹੜਾ ਸੈਕੰਡਰੀ ਸਕੂਲ ਹੈ ਪ੍ਰਾਇਮਰੀ ਸਕੂਲ ਇਕੱਠੇ ਨੇ ਪਰ ਉਸ ਤੋਂ ਬਾਅਦ ਜਦੋਂ ਖੋਖਰ ਖੁਰਦ ਗਏ ਉਹ ਨਰੋਰ ਪ੍ਰਾਇਮਰੀ ਸਕੂਲ ਹੈ 5ਵੀਂ ਤੱਕ ਦਾ ਤੇ ਛੋਟਾ ਜਿਹਾ ਸਕੂਲ ਉੱਥੇ ਆਈ ਥਿੰਕ ਉਸ ਟਾਈਮ ਕੋਈ 80-82 ਦੇ ਕਰੀਬ ਬੱਚੇ ਸੀ ਜਦੋਂ ਮੈਂ ਉੱਥੇ ਗਿਆ 4 ਪੋਸਟਾਂ ਸੀਗੀਆਂ ਤਾਂ ਮੇਰੇ ਪਿੱਛੇ ਪਿੱਛੇ ਹੀ ਉਹ ਕਹਿੰਦੇ ਹੁੰਦੇ ਨਾ ਵੀ ਉਹ ਪਿੱਛੇ ਪਿੱਛੇ ਚੱਲੇ ਗਏ ਬੱਚੇ ਤੇ ਉਹ ਮੈਂ ਸ਼ਬਦ ਤਾਂ ਨਹੀਂ ਉਹ ਵਰਤਾਂਗਾ ਉਹ ਜੇ ਪਰ ਉਹ ਬੰਸਰੀ ਵਾਲੇ ਵਾਲੀ ਗੱਲ ਹੋ ਗਈ ਬੱਚਿਆਂ ਨੂੰ ਪਤਾ ਨਹੀਂ ਮਾਂ ਬਾਪ ਨੂੰ ਕੀ ਵਿਸ਼ਵਾਸ ਸੀ ਪਿਆਰ ਸੀ ਮੇਰੇ ਨਾਲ 32 ਬੱਚੇ ਮੇਰੇ ਨਾਲ ਪਿੱਛੇ ਉਸ ਸਕੂਲ ਛੱਡ ਗਏ ਸੈਕੰਡਰੀ ਪ੍ਰਾਇਮਰੀ ਵਾਲੇ ਛੱਡ ਕੇ ਖੋਖਰ ਖੁਰਦ ਮੇਰੇ ਨਾਲ ਚਲੇ ਗਏ ਉਹਨਾਂ ਦੇ ਲਈ ਫਿਰ ਇੱਕ ਆਟੋ ਪੀਟਰ ਰੇੜੇ ਦਾ ਵੀ ਪ੍ਰਬੰਧ ਕੀਤਾ ਉਹਨਾਂ ਨੇ ਹਾਲਾਂਕਿ ਪੈਸੇ ਵੀ ਦਿੱਤੇ ਵਿਚਾਰਿਆਂ ਨੇ ਮੈਂ ਇਹ ਕਹਾਂ ਉਹਨਾਂ ਨੂੰ ਸਲਾਮ ਕਰਦਾ ਉਹਨਾਂ ਦੇ ਬੱਚਿਆਂ ਨੂੰ ਪਿਆਰ ਕਰਦਾ ਇਹਨਾਂ ਤੇ ਜਦੋਂ ਵੀ ਜਾਈਦਾ ਉਹਨਾਂ ਨੂੰ ਮਿਲ ਕੇ ਆਈਦਾ ਉਹਨਾਂ ਦੇ ਮਾਂ ਬਾਪ ਹਜੇ ਵੀ ਕਦੇ ਮਾਨਸਾ ਨੇੜੇ ਤੇੜੇ ਆਉਂਦੇ ਨੇ ਮਿਲਦੇ ਨੇ ਹਰ ਇੱਕ ਦਾ ਨੰਬਰ ਅੱਜ ਵੀ ਸੇਵ ਹੈ ਮੇਰੇ ਮੋਬਾਈਲ 'ਚ ਤਾਂ ਉਹਨਾਂ ਲੋਕਾਂ ਨੇ ਪਿਆਰ ਸੀ ਉਹ 30-32 ਬੱਚੇ ਮੇਰੇ ਮਗਰ ਗਏ ਔਰ ਜਦੋਂ ਤੱਕ ਮੈਂ ਉੱਥੇ ਰਿਹਾ 3.5 ਸਾਲ ਉਹ ਬੱਚੇ ਉੱਥੇ ਮੇਰੇ ਕੋਲ ਰਹੇ ਔਰ 5ਵੀਂ 'ਚ ਸੀ ਜਦੋਂ ਸੈਸ਼ਨ ਚੱਲ ਰਿਹਾ ਸੀ 2019-18-19 ਦਾ ਉਦੋਂ ਇੱਕ ਟੈਸਟ ਹੋਇਆ ਵਿਭਾਗ ਨੇ ਟੈਸਟ ਲਿਆ ਔਰ ਟੈਸਟ ਦੇ ਕੇ ਬਤੌਰ CHT HT ਦੋਵੇਂ ਪੋਸਟਾਂ ਹੀ ਮਿਲਦੀਆਂ ਸੀ ਪਰ ਉੱਚੇ ਦੀ ਖਾਹਿਸ਼ ਹਰ ਇੱਕ ਨੂੰ ਹੁੰਦੀ ਹੈ ਸੋ ਘਰ ਤੋਂ ਦੂਰ ਰੂੜੇ ਕੇ ਕਲਾਂ ਸੈਂਟਰ ਸਕੂਲ ਹੈ ਬਰਨਾਲੇ ਦਾ ਮਾਨਸਾ ਵਾਲੇ ਪਾਸੇ ਉਹ ਪਹਿਲਾ ਸੈਂਟਰ ਹੈ ਬਰਨਾਲੇ ਜ਼ਿਲ੍ਹੇ ਦਾ ਉੱਥੇ ਜੁਆਇਨਿੰਗ ਮਿਲੀ ਮੌਕਾ ਮਿਲਿਆ ਸੇਵਾ ਸ਼ੁਰੂ ਕਰਨ ਦਾ
खोखर खुर्द भी मतलब बड़ा काम होया उत्थे नेड़े फैक्ट्री सी हर थां ते बंदे लगी दे भी यार अपना कोई स्टूडेंट अपना कोई बच्चा कोई पुराना मिल जाए कोई दोस्त कोई होर उस फैक्ट्री तो भी असीं बच्चों के लिए खोखर खुर्द स्कूल दे विच बच्चों के लिए क्या कहने जिसनों आप डाइस कहने लैक्चर स्टैंड छोटे छोटे राउंड शेप टेबल थोड़ा जिहा संखेप करो प्लीज क्योंकि अपने कोल टाइम जी ओके जी जी। चलो इस तो बाद रूड़े के कला पहुंचे और रूड़े के कला दे विच भी ओही सिस्टम आप जारी रखे जिस नाल कि बच्चों के नाल प्यार और दाखले की एक मुहिम बड़ा हुलारा देने दे कोशिश की 25% और लगातार 17% दो साल दाखला बधाया और इस तो बाद बतौर नोडल करोना दे विच काम किया पूरे जिले के प्राइमरी टीचर स्टाफ बच्चों का हर एक दे वैक्सीनेशन सैंपलिंग मान्यो डीओ दफ्तर वालों मिलिया और फिर एक जेड़ा कि अज्ज दा कि विषय है कि हल्लाशेरी की होंदी है मानयोग सिक्ख्या जिला सिक्ख्या अफसर सरदार सरबजीत सिंह टूर मैडम वसुंधरा कपिला उन्हां दी हल्लाशेरी सी कि दो बार स्कूल आए उन्होंने काम देखा उन्होंने लगा और हर एक फैक्ट्रिया बारे या होर बारे तो गुरनैब जी ने दस्या तो काम के दौरान उन्होंने लगा और उन्होंने इस अवार्ड नूं अप्लाई करन दे लई कीता मोटीवेट हालांकि मैं दिलों हजे राजी नहीं सी मैनूं लगदा सी हजे काम होर करना बाकी है पर साडे अफसरां दी इस रही कि नियामत और उन्होंने पछाणिया काम नूं तो अप्लाई किया सारा कुछ और अज भी एक बदस्तूर जारी है काम अज भी असी नवे नवे दानी सज्जनां नूं मिल के आए हैं हर वारी कोई ना कोई नवी मुहिम नवा चीज नवा सिस्टम प्राइमरी स्कूलों के बैल सिस्टम लैके आना अपने सेंटर के स्कूलों के कोशिश कर रहे हैं इस तरह ये काम चलता रहा और चलता रहेगा इस उम्मीद के नाल अज के शब्दों धन्यवाद विराम शुक्रिया बहुत शुक्रिया तुहाडे लई बहुत बहुत दुआवां नितिन इस तरह काम करते रहो आप अगे बढ़ते हैं समा निकलता जा रहा है हाथ के विचों मैं मैडम प्रवीण शर्मा होर बेनती करूँगा कि वह गुरविंदर सिंह होर बारे इंट्रोडक्शन देन तो उस तो बाद आप गुरविंदर सिंह होर सुना मैडम प्रवीण जी सब तो पहला तो जी सलाम है इस प्रोग्राम दे विच शामिल सारिया ही रूहानी रूहां नू ते मुबारक सारे ही स्टेट जेतू अध्यापकों नू इत्थे शामिल सारे ही अध्यापक अपनिया प्राप्तियां बारे दस रहे सन तो सुन के बड़ा माण बड़ा गर्व महसूस हो रहा सी कुछ सत्रह मेरे ध्यान च आईया कि उन्हां लोकां दीआं रातां जो ही सूरज उदय होना है जिन्हां ने खुद नू है दीवियां दी तरह बालिया होया सो ये जगदियां जोतां दे रूबरू असी सारे हो रहे हैं अगली जड़ी जगदी जोत है जड़ा जगदी लोह है वह हन साडे अध्यापक गुरविंदर सिंह ATTA अध्यापक तरन तारण जिले तो जिन्हां नूं इस साल स्टेट अवार्ड मिलिया ते ए जवंतपुर दे स्कूल सरकारी एलीमेंटरी स्कूल दे विच काम कर रहे हैं 7 दसंबर 2001 दे विच इन्हां ने बतौर अध्यापक ज्वाइन किया ते जदों इन्होंने स्कूल दे विच ज्वाइन किया उस समय स्कूल दे विच दो कमरे दो अध्यापक ते 124 बच्चे सन इन्होंने उत्थे इस तरह विलक्षण काम किए इन्नी मेहनत की इन्ना सिरड दिखाया कि अज उस स्कूल दे विच दो कमरों की थां 12 कमरे हैं 16 अध्यापक हैं ते 642 बच्चे उस स्कूल दे विच पढ़ रहे हैं क्या बात बहुत अच्छी आले दुआले दे 10 पिंडां दे विच्चों जिहड़े बच्चे ने उस पिंड दे विच आ रहे हैं तो एक अध्यापक दी इस तो वड्डी प्राप्ति मेरे ख्याल च कोई नहीं हो सकती जिसनों मैं शब्दां दे विच प्रोवां तो अपने आप विच उन्हां दी विलक्षणता बारे दस रही है कि आले दुआले दे पिंड उन्हां दी खासियत होवेगी उन्हां दी विद्वता होवेगी उस स्कूल दे विच कुछ विलक्षण होवेगा जो अपने बच्चों नूं उत्थे भेज रहे हैं इस तो इलावा इस स्कूल दे पिछले 20 सालां दे उन्हां दे कैरियर दे विच 65 विद्यार्थी जिहड़े हन ओह नवोदया विद्यालय दे विच सिलेक्ट हो चुके हन तां ओह सिर्फ विद्यक प्राप्तियां ही नहीं कीतियां उन्हां ने सगों जिहड़ियां साहित्यक सरगर्मियां ने उन्हां दे विच वी इस स्कूल दे बच्चे जिहड़े हन उन्हां दे विद्यार्थी जिहड़े हन ओह मोहरी हन जिवें कि विद्यक मुकाबले जो ऑनलाइन होए जिहड़े गुरु तेग बहादुर जी नूं समर्पित सन 400 साल दिवस जो मनाया गया से उस विच भी बहुत सारिया पोजिशन उन्होंने बच्चों ने जड़िया हासिल कीतियां ते एक उन्होंने विलक्षणता यह है कि सुंदर लिखाई का विशेष जड़ा ध्यान है उन्होंने स्कूल विच दिता जाता है उन्होंने अपनी लिखाई नूं ही सुंदर नहीं बनाया सगो अपने साथी अध्यापकों की लिखत की बनावट नूं भी सजाया ता कि सारे विद्यार्थियों की शख्सियत के अंदर सुंदर अखरों नूं शामिल किया जाए सो सारे स्कूल दे बच्चियां नूं सोहणी लिखाई सिखाउण लई अपने साथी अध्यापकां नूं वी उन्हां ने तैयार कीता
इस तो इलावा जो नर्सरी जड़ी है स्कूल व्यवस्था जो हुण असी आम स्कूलों के वेख रहे हैं उन्होंने मूरले दौर में ही बहुत अज तो 15 साल पहला ही इस दौर को शुरू कर दिता सी। जो किसी टावे टले स्कूल के नर्सरी जमात शुरू होनी है तो यह उन्ना समया दे जड़ा है मोरी स्कूल उन्हों का रहा। इस तो इलावा ग्रीन बोर्ड बच्चों अज तो 15 साल पहला ही प्रोवाइड करवाए गए ते सुंदर लिखाई जिहड़ी है बड़े लंबे समय तो बच्चों ये सिखा रहे हैं। हुण अपनी शख्सियत बारे अपने बारे सानू आप बोल के दसणगे ते दसणगे कि जिहड़ी अल्लाह शेरी विभाग ने उन्होंने दिती जो स्टेट अवार्ड उन्होंने मिलिया वह किवें महसूस कर रहे हैं अपनी इस अल्लाह शेरी बारे। जी गुरविंदर सिंह जी बहुत बहुत शुक्रिया। मैं आप साहब जी का कोट कोट धन्यवाद करदा कि तुसी मैनू अपने मंच ते कुछ शब्द कहण दा मौका दिता। मेरी बड़ी खुशकिस्मती है कि मैं महान शख्सियतां दे दर्शन कर रहा। मैं गल शुरू करांगा जिवें मैडम जी ने गल कीती कि दीप जदों जलदा है वाकया ही कहा जांदा है कि दीप जल रहा है पर उहदे विच जल तेल रहा हुंदा है ते जिहड़ी उहदी बत्ती हुंदी है वह भी अपना फेस जला के दूसरिआं नूं चानण वंड रही हुंदी है। सो मेरे स्कूल दे विच मेरे साथी अध्यापक वह उस तेल दी तरह जल के रोशनी जिहड़ी उह वंड रहे हन। मैं सिर्फ उहनां नूं उहनां दे सहयोग अते उहनां दे समर्थन नाल ही जिहड़ा हैगा उह तुहाडे अज रूबरू हो रहा। जिस वेले मैं स्कूल विच जॉइन कीता सी जिवें मैडम हुणां दस चुके ने उस समय उह पिंड दा इक स्कूल सी ब्रांच स्कूल सी अटोनमस स्कूल उस वेले नहीं सी हैड टीचर दी पोस्ट नहीं सी। सो असीं कार्ज करना शुरू कीता। सब तो पहला तो मैं एक चीज़ वेखी कि मैं अपना फोकल एरिया मेरा की है स्कूल दे विच होना चाहिए। मैं उस चूज किया कि मेरा फोकल एरिया मेरी लाइफ की करम भूमि होने स्कूल आ इस तो इस दे विच ही मैं काम करांगा। नैक्सट हुंदा एक कोर एरिया वो कोर एरिया मैं चुनिया कि इस स्कूल का फोकल एरिया स्कूल मेरा कोर एरिया मेरा पहली जमात आ। सो मैं पहली जमात तो काम करना शुरू किया। सो एक हुंदा इंफ्रास्ट्रक्चर इंफ्रास्ट्रक्चर भी बहुत बहुत ही जरूरी आ क्योंकि पढ़न अते पढ़ाउण लई अनुकूल हालात होने भी जरूरी आ। भावें कहा जाता कि पुराने समय के दरख्तों थले बह के भी पढ़ लिया जाता सी इवें भी पढ़ लिया जाता सी पर जेकर अनुकूल हालात बन प्रोपर इंफ्रास्ट्रक्चर होवे तां उह अध्यापक की जिहड़ी टीचिंग आ उहदी जिहड़ी लर्निंग आउटकम्स आ उह बहुत शानदार हो जांदियां उह एक सोने ते सुहागे की तरह काम करदे आ। सो इंफ्रास्ट्रक्चर दे नाल जिहड़ी मैं बड़ी जल्दी चीज़ रिलाइज़ कर ली कि एक इंट्रा स्कूल स्ट्रक्चर बड़ा जरूरी आ। इंफ्रास्ट्रक्चर प्लस इफ यू हैव इंफ्रास्ट्रक्चर बट डोंट जिहड़ा एग्जिस्ट नहीं करता स्कूल दे विच एक स्ट्रक्चर कि किस व्यक्ति ने किहड़ा रोल निभाउणा किस अध्यापक ने किहड़ी पोजिशन ते जिस तरह एक टीम दे विच हर खिडारी दी एक पोजिशन निश्चित हुंदी आ कि उहने उत्थे अपना रोल निभाउणा। सो असीं इह बड़ी जल्दी इह निश्चित कर लिया कि किस अध्यापक ने कित्थे काम करना किस अध्यापक ने कित्थे काम करना। जिवें कि मैं पहली जमात लै ली दूसरी जमात जिहड़ी सी उह साडे मैडम नवकिरन मैडम जसप्रीत असीं उहनां ने लै ली। इस तों अगे असीं पीरियडां दी वंड कर ली तीसरी चौथी अते पंजवीं दे विच। सो फोकल एरिया अते कोर एरिया जदों असीं निश्चित कर ले फिर आपो अपना उत्थे काम करना जिहड़ा सी असीं उह शुरू कर दिता। तां इंफ्रास्ट्रक्चर ते मैं फिर आउणा कि बहुत समा पहला स्कूलों के जो डैस्क आते तो एक ही तरह के होंगे सी उन्होंने कोई एज अप्रोप्रिएट डैस्क वगैरह नहीं सी होंगे स्कूलों के खास तौर पर मेरे ख्याल पंजवीं जमात के विद्यार्थियों की हाइट वगैरह मद्दे नज़र रख के वह प्रोवाइड किए जाते तो होंगे भी थोड़े से। सो असी नोट किया कि बच्चे की जे लिखण पहली जमात के जो बच्चे लिखण वास्ते उत्साहित करना उन्होंने चंगा हालात देना तो एज अप्रोप्रिएट डैस्क जरूर होना चाहिए पहले नंबर पर। फिर
ਅਸੀਂ ਉਹ ਗੋਇੰਦਵਾਲ ਸਾਹਿਬ ਸਾਡੇ ਲਾਗੇ ਆ, ਉੱਥੇ ਇੱਕ ਭਾਰਤ ਹੈਵੀ ਇਲੈਕਟ੍ਰੀਕਲ ਲਿਮਿਟਡ ਦਾ ਯੂਨਿਟ ਆ, ਉਹਨਾਂ ਦੇ ਧੰਨਵਾਦੀ। ਉਹਨਾਂ ਨੂੰ ਬੇਨਤੀ ਕੀਤੀ, ਉਹਨਾਂ ਕਾਫੀ ਮਾਤਰਾ ਦੇ ਵਿੱਚ ਸਾਨੂੰ ਉਹ ਏਜ ਅਪਰੋਪਰੀਏਟ ਡੈਸਕ ਜਿਹੜੇ ਸੀ ਉਹ ਪ੍ਰੋਵਾਈਡ ਕਰ ਦਿੱਤੇ। ਉਸ ਨਾਲ ਸਾਡੇ ਬੱਚਿਆਂ ਦੀ ਪੜ੍ਹਨ ਦੀ ਜਿਹੜੀ ਸਮਰੱਥਾ ਸੀ ਉਹ ਕਾਫੀ ਵੱਧ ਗਈ, ਉਹ ਕੰਫਰਟੇਬਲ ਹੋ ਗਏ ਜਿਹੜਾ ਫਿਜੀਕਲੀ, ਤੇ ਆਰਾਮ ਨਾਲ ਉਹਨਾਂ ਨੇ ਪੜ੍ਹਨਾ ਸ਼ੁਰੂ ਕੀਤਾ। ਫਿਰ ਉਸ ਤੋਂ ਅੱਗੇ ਜਾ ਕੇ ਹੌਲੀ ਹੌਲੀ ਸਕੂਲ ਦੇ ਵਿੱਚ ਬੱਚਿਆਂ ਦੀ ਗਿਣਤੀ ਵਧਣੀ ਸ਼ੁਰੂ ਹੋ ਗਈ, ਤੇ ਜਿਹੜਾ ਅਸੀਂ ਫੇਸ ਕਰ ਰਹੇ ਹਾਂ ਅੱਜ ਦੇ ਯੁੱਗ ਦੇ ਵਿੱਚ ਉਹ ਹੈਗਾ ਡੈਫੀਸਿਟ ਆਫ ਟਰੱਸਟ। ਡੈਫੀਸਿਟ ਆਫ ਟਰੱਸਟ, ਅਸੀਂ ਬਹੁਤ ਕੁਝ ਕਰ ਰਹੇ ਹਾਂ ਪਰ ਪਤਾ ਨਹੀਂ ਕਿਤੇ ਟਰੱਸਟ ਜਿਹੜਾ ਹੈਗਾ ਨਾ ਉਹ ਸਮਾਜ ਛੇਤੀ ਸਾਡੇ ਤੇ ਨਹੀਂ ਕਰਦਾ। ਸੋ ਸਮਾਂ ਬਦਲਿਆ, ਸਮਾਂ ਬਦਲਣ ਦੇ ਨਾਲ ਬਹੁਤ ਕੁਝ ਬਦਲਿਆ। ਪਹਿਲਾਂ ਲੇਡੀਜ਼ ਘਰ ਦਾ ਕੰਮ ਕਰਦੀਆਂ ਸੀ, ਬਟ ਹੁਣ ਉਹ ਸਵੇ ਵਰਕਿੰਗ ਨੇ ਪਿੰਡਾਂ ਦੇ ਵਿੱਚ। ਉਹ ਸਵੇਰੇ ਕਿਸੇ ਨੇ ਸਬਜ਼ੀ ਤੋੜਨ ਜਾਣਾ, ਕਿਸੇ ਨੇ ਕਿੱਧਰ ਜਾਣਾ ਆਪਣਾ, ਮਤਲਬ ਕਿ ਕਿਸੇ ਨਾ ਕਿਸੇ ਕਾਰ ਵਿਹਾਰ ਤੇ ਕਿਸੇ ਸ਼ੋਪ ਤੇ ਜਾਣਾ, ਤਾਂ ਉਹ ਨਹੀਂ ਵੇਟ ਕਰ ਸਕਦੇ ਕਿ 8 ਵਜੇ ਸਕੂਲ ਲੱਗਦਾ ਵਾ ਤੇ ਅਸੀਂ 8 ਵਜੇ ਸਕੂਲ ਦਾ ਗੇਟ ਖੁੱਲੇ ਤੇ ਅਸੀਂ 8 ਵਜੇ ਸਕੂਲ ਦੇ ਐਂਟਰ ਕਰਾਈਏ ਬੱਚੇ ਨੂੰ। ਸੋ ਅਸੀਂ ਕੀ ਕੀਤਾ ਕਿ ਇਹ ਗੱਲ ਆਪਣੇ ਮਨ 'ਚ ਧਾਰ ਲਈ ਕਿ ਘੱਟ ਤੋਂ ਘੱਟ 1.5 ਘੰਟਾ ਪਹਿਲਾਂ ਅਸੀਂ ਸਕੂਲ ਦੇ ਵਿੱਚ 1-2 ਅਧਿਆਪਕ ਜ਼ਰੂਰ ਪਹੁੰਚਿਆ ਕਰੀਏ। ਅਸੀਂ ਗੇਟ ਖੋਲ੍ਹਣਾ ਸ਼ੁਰੂ ਕੀਤਾ 1.5 ਘੰਟਾ ਪਹਿਲਾਂ, ਆਪ ਉਸ ਗੇਟ ਦੇ ਉੱਤੇ ਅਸੀਂ ਖੜੇ ਰਹਿਣਾ। ਗੇਟ ਦੇ ਉੱਤੇ ਖੜੇ ਰਹਿ ਕੇ ਜਿਸ ਵੀ ਲੇਡੀ ਨੇ ਆਉਣਾ, ਵੇਖੋ ਉਹਦੇ ਵਾਸਤੇ ਉਹਦਾ ਬੱਚਾ ਸਭ ਤੋਂ ਵੱਧ ਕੀਮਤੀ ਆ। ਉਹਨੇ ਜਦੋਂ ਇਹ ਗੱਲ ਦਾ ਵਿਸ਼ਵਾਸ ਹੋ ਜਾਣਾ ਕਿ ਮੈਂ ਜਦੋਂ ਬੱਚਾ ਸਕੂਲ ਦੇ ਵਿੱਚ ਜਿਹੜਾ ਹੈਗਾ ਵਾ ਭੇਜਿਆ ਵਾ ਤੇ ਉਸ ਬੱਚੇ ਨੂੰ ਰਿਸੀਵ ਅੱਗੇ ਅਧਿਆਪਕ ਨੇ ਕਰ ਲਿਆ ਵਾ, ਉਹ ਮਾਨਸਿਕ ਤੌਰ ਤੇ ਆਪਣੇ ਆਪ ਨੂੰ ਸਿਕਿਓਰ ਕਰ ਲੈਂਦੀ ਲੇਡੀ ਕਿ ਹਾਂ ਹੁਣ ਮੇਰਾ ਬੱਚਾ ਸੁਰੱਖਿਅਤ ਹੱਥਾਂ ਦੇ ਵਿੱਚ ਚਲੇ ਗਿਆ, ਉਹ ਸਕੂਲ ਚਲੇ ਗਿਆ। ਉਹ ਆਪਣਾ ਕੰਮ ਵੀ ਪੂਰੀ ਇਕਾਗਰਤਾ ਦੇ ਨਾਲ ਆਪਣਾ ਘਰ ਉੱਥੇ ਜਾ ਕੇ ਕਰ ਸਕਦੀ ਆਪਣੀ ਵਰਕਿੰਗ ਪਲੇਸ ਤੇ। ਸੋ ਇਸ ਦੇ ਨਾਲ ਲੋਕਾਂ ਦਾ ਜਿਹੜਾ ਸੀ ਉਹ ਵਿਸ਼ਵਾਸ ਵਧਣਾ ਸ਼ੁਰੂ ਹੋ ਗਿਆ। ਤੇ ਜਿਹੜੀ ਇਹ ਗੱਲ ਸੀ ਕਿ ਬੱਚੇ ਸਕੂਲ ਨਹੀਂ ਆਉਂਦੇ, ਬੱਚੇ ਸਬਜ਼ੀਆਂ ਤੋੜਨ ਨਾਲ ਚਲ ਜਾਂਦੇ ਆ, ਹੁਣ ਮਾਵਾਂ ਇਕੱਲੀਆਂ ਹੀ ਸਬਜ਼ੀਆਂ ਤੋੜਨ ਚਲ ਜਾਂਦੀਆਂ ਰਹੀਆਂ ਤੇ ਬੱਚੇ ਉਹ, ਕਿਉਂਕਿ ਜਿਸ ਸਮੇਂ ਉਹਨਾਂ ਜਾਣਾ ਹੁੰਦਾ ਸੀ ਉਹ ਸਕੂਲ ਦੇ ਵਿੱਚ ਗੇਟ ਖੁੱਲ੍ਹਾ ਹੁੰਦਾ ਸੀ, ਅਧਿਆਪਕ ਉੱਥੇ ਸੀ ਤੇ ਉਹ ਬੱਚੇ ਜਿਹੜੇ ਸਕੂਲ ਵਿੱਚ ਆਉਣੇ ਸ਼ੁਰੂ ਹੋ ਗਏ। ਸਾਨੂੰ ਲਾਗਲੇ ਪਿੰਡਾਂ ਤੋਂ ਇਸ ਗੱਲ ਦੀ ਡਿਮਾਂਡ ਆ ਗਈ ਕਿ ਸਾਡੇ ਬੱਚੇ ਜਿਹੜੇ ਹੈਗੇ 8 ਵਜੇ ਤੱਕ ਜੇ ਅਸੀਂ ਪਹਿਲੋਂ ਕੰਮ ਤੇ ਚਲ ਜਾਂਦੇ ਹਾਂ ਤੇ ਉਹ ਬਾਅਦ 'ਚ ਸਕੂਲ ਨਹੀਂ ਜਾਂਦੇ, ਗੈਰ ਹਾਜ਼ਰੀ ਬਹੁਤ ਵੱਧ ਜਾਂਦੀ ਆ, ਕਈ ਵਾਰੀ ਉਹ ਫਿਰ ਅਸੀਂ ਸਾਨੂੰ ਨਾਲ ਵੀ ਖੜਨੇ ਪੈਂਦੇ। ਸੋ ਅਸੀਂ ਇੱਕ ਛੋਟਾ ਜਿਹਾ ਉਪਰਾਲਾ ਕੀਤਾ, ਇੱਕ 3-wheeler ਲਾਇਆ, ਉਸ 'ਤੇ ਬੱਚੇ ਜਿਹੜੇ ਸੀ ਆਉਣੇ ਆਲੇ ਦੁਆਲੇ ਦੇ ਪਿੰਡਾਂ ਤੋਂ ਸ਼ੁਰੂ ਹੋਏ। ਹੁਣ ਗੁਰੂ ਪਾਤਸ਼ਾਹ ਦੀ ਕਿਰਪਾ ਦੇ ਨਾਲ, ਸਾਡੇ ਅਧਿਆਪਕ ਸਾਹਿਬਾਨਾਂ ਦੀ ਮਿਹਨਤ ਦੇ ਨਾਲ ਸਾਡੇ ਕੋਲ ਜਿਹੜੀਆਂ ਹੈਗੀਆਂ ਨੇ 3 ਸਕੂਲ ਬੱਸਿਸ ਨੇ ਤੇ ਸਾਡਾ ਜਿਹੜਾ ਹੈਗਾ ਵਾ ਏਰੀਆ ਉਹ ਆਲੇ ਦੁਆਲੇ ਰੇਡੀਅਸ ਜਿਹੜਾ ਵਾ ਉਹ ਲਗਭਗ 15 ਕਿਲੋਮੀਟਰ ਦਾ। ਔਰ ਕਹਿੰਦੇ ਨੇ ਕਿ ਇੱਕ ਸਕੂਲ ਖੁੱਲ੍ਹਦਾ ਹੈ ਤਾਂ ਇੱਕ ਜੇਲ੍ਹ ਬੰਦ ਹੁੰਦੀ ਹੈ, ਪਰ ਅੱਜ ਦੇ ਸੰਦਰਭ 'ਚ ਜੇ ਇਹ ਵੇਖਿਆ ਜਾਵੇ ਕਿ ਜਿਸ ਪਰਿਵਾਰ ਦਾ ਬੱਚਾ ਸਰਕਾਰੀ ਸਕੂਲ ਵਿੱਚ ਆ ਜਾਂਦਾ ਹੈ, ਉਸ ਪਰਿਵਾਰ ਦੇ ਵਿੱਚੋਂ ਜਿਹੜੀ ਲਾ ਲਓ ਆਪਣੇ ਸਮਾਜ ਦੇ ਵਿੱਚ ਜਿਹੜੀ ਹੈਗੀ ਖੇਤੀਬਾੜੀ ਦੇ ਹਾਲਾਤ, ਜਿਹੜੀ ਆਮਦਨ ਘੱਟ ਗਈ, ਉਸ ਦੇ ਨਾਲ ਕੀ ਹੁੰਦਾ ਕਿ ਲੋਕ ਪ੍ਰਾਈਵੇਟ ਫੀਸਾਂ ਭਰ ਭਰ ਕੇ ਉਹ ਜਿਹੜੇ ਹੈਗੇ ਉਹ ਕਰਜ਼ਾਈ ਹੋ ਜਾਂਦੇ ਆ। ਜੇਕਰ ਤੁਸੀਂ ਇੱਕ ਪਰਿਵਾਰ ਦਾ ਬੱਚੇ ਨੂੰ ਸਰਕਾਰੀ ਸਕੂਲ ਦੇ ਵਿੱਚ ਲੈ ਆਉਂਦੇ ਜੇ ਪ੍ਰਾਈਵੇਟ ਸਕੂਲ ਦੇ ਵਿੱਚੋਂ, ਤੇ ਰੱਬ ਨਾ ਕਰੇ ਉਸ ਪਰਿਵਾਰ ਦੇ ਵਿੱਚ ਇੰਨਾ ਕੁ ਸਕੂਨ ਆ ਜਾਂਦਾ ਕਿ ਉਸ ਪਰਿਵਾਰ ਦੇ ਵਿੱਚੋਂ ਉਹ ਜਿਹੜਾ ਇੱਕ ਅਣਦਿਖਿਆ ਖਤਰਾ ਹੁੰਦਾ ਕਿ ਕਿਤੇ ਕੋਈ ਅਣਹੋਣੀ ਨਾ ਬੰਦਾ ਕਰ ਪਵੇ ਕਰਜ਼ੇ ਦੇ ਜਾਲ ਵਿੱਚ ਫਸ ਕੇ, ਮੈਂ ਕਹਿੰਦਾ ਉਹ ਅਣਹੋਣੀ ਟਲ ਜਾਂਦੀ ਆ ਇੱਕ ਬੱਚੇ ਦੇ ਸਰਕਾਰੀ ਸਕੂਲ ਦੇ ਵਿੱਚ ਆਉਣ ਦੇ ਨਾਲ, ਕਿਉਂਕਿ ਉਹ ਪਰਿਵਾਰ ਦੇ ਆਰਥਿਕ ਹਾਲਾਤ ਕਾਫੀ ਸੁਧਰ ਜਾਂਦੇ ਆ। ਸੋ ਇਸ ਕਰਕੇ ਅਸੀਂ ਕਦੀ ਵੀ ਇਹ ਨਾ ਵੇਖ ਕੇ ਕਿ ਸਾਡੇ ਕੋਲ ਇਨਫਰਾਸਟਰਕਚਰ ਪੂਰਾ ਨਹੀਂ, ਅਸੀਂ ਪਹਿਲਾਂ ਕਦੀ ਨਹੀਂ ਮੰਗਿਆ, ਮਹਿਕਮਾ ਖੁਦ ਹੀ ਵੇਖ ਕੇ ਦੱਸ ਦਿੰਦਾ ਕਿ ਹੁਣ ਇਹਨਾਂ ਨੂੰ ਇਸ ਚੀਜ਼ ਦੀ ਲੋੜ ਆ, ਅਸੀਂ ਪਹਿਲਾਂ ਲੋੜ ਜਿਹੜੀ ਹੈਗੀ ਉਹਨਾਂ ਨੂੰ ਦਿਖਾ ਦਿੰਦੇ ਹਾਂ ਤੇ ਫਿਰ ਉਹ ਸਾਨੂੰ ਸਭ ਕੁਝ ਪ੍ਰੋਵਾਈਡ ਕਰੀ ਜਾਂਦੇ ਆ। ਉਸ ਤੋਂ ਪਿੱਛੋਂ ਸਰ ਮੈਂ ਗੱਲ ਜਲਦੀ ਅੱਗੇ ਤੋਰਾਂਗਾ, ਵਿਦਿਅਕ ਮੁਕਾਬਲੇ ਅਸੀਂ ਅੱਜ ਤੋਂ 14 ਸਾਲ ਪਹਿਲਾਂ ਆਪਣੇ ਸਕੂਲ ਦੇ ਵਿੱਚ ਅੰਤਰ ਸਕੂਲ ਵਿਦਿਅਕ ਮੁਕਾਬਲੇ ਜਿਹੜੇ ਸੀ ਉਹ ਸ਼ੁਰੂ ਕਰਵਾ ਦਿੱਤੇ ਸੀ, ਜਿਹ 'ਚ ਕੁਇਜ ਕੰਪੀਟੀਸ਼ਨਸ ਉਹ ਪਹਿਲਾਂ ਅਸੀਂ ਸ਼ੁਰੂ ਕੀਤਾ ਸੀ, ਉਸ ਤੋਂ ਬਾਅਦ ਹੋਰ ਜਿਹੜੀਆਂ ਵਿਧਾ ਉਹ ਉਹਦੇ 'ਚ ਸ਼ਾਮਿਲ ਕਰਕੇ। ਸੋ ਸਫਲਤਾਪੂਰਵਕ ਪਿਛਲੇ 14 ਸਾਲਾਂ ਤੋਂ ਉਹ ਚੱਲ ਰਹੇ ਨੇ, ਪਿਛਲੇ 2 ਸਾਲ ਅਸੀਂ ਨਹੀਂ ਉਹਨੂੰ ਕੰਟੀਨਿਊ ਕਰ ਸਕੇ ਕੋਵਿਡ ਦਾ ਕਾਰਨ, ਪਰ ਉਸ ਸਮੇਂ ਦੇ ਵਿੱਚ ਅਸੀਂ ਜਿਹੜਾ ਹੈਗਾ ਸੀ ਕੋਵਿਡ ਦੇ ਦੌਰਾਨ ਗੁਰੂ ਸਾਹਿਬ ਜੀ ਦੇ ਜਿਹੜੇ ਹੈਗੇ ਗੁਰੂ ਤੇਗ ਬਹਾਦਰ ਜੀ ਦਾ 400 ਸਾਲਾ ਜਿਹੜੇ ਦਿਵਸ ਆਏ ਉੱਤੇ ਅਸੀਂ ਬੱਚਿਆਂ ਨੂੰ
अपनी जिहड़ी हैगी सी ओह तैयारी करवाउणी शुरू कीती और मैनूं बड़े अपने बच्चियां ते फखर आ अपने साथी अध्यापकां ते कि असीं सारिआं ने रल मिल के असीं चंगी तैयारी करवाई ते पंजाब दे विच्चों साडे शब्द गायन दे विच्चों मुकाबले चों बच्चा फस्ट आया। फिर साडा बच्चा जिहड़ा हैगा सी पोस्टर मेकिंग दे विच्चों वी साडा बच्चा जिहड़ा सीगा ओह फस्ट आया। सुंदर लिखत कलम दे विच्चों वी साडा बच्चा पंजाब दे विच्चों ओह फस्ट आया। भाषण मुकाबले दे विच्चों वी साडा बच्चा जिहड़ा सी ओह पंजाब दे विच्चों दूसरे नंबर ते जिहड़ा सी ओहने दूसरा नंबर प्राप्त कीता। इस तों इलावा जिहड़े जिले पद्धर ते साडीआं लगभग सारीआं पोजीशनां जिहड़ीआं सी ओह आईआं। सो असी जितना मैं स्ट्रक्चर की गल की फोकल पॉइंट की कि मैं उदों का एक जिस तरह एक डॉक्टर की स्पैशलाइजेशन होंगी आ उस तरह टीचर की भी एक स्पैशलाइजेशन होनी चाहिए आ। स्पैशलाइजेशन तो इतने मेरा भाव कि जे मैं पहली जमात को पढ़ा वा तो मेरी उस एज ग्रुप की उस क्लास की ओह ही एक स्पैशलाइजेशन है जी मेरी 20 साल तो चली जा रही है। मैं वह पहली ही लवागा हर वारी पहली ही लवागा हर वारी पहली ही रवानगा तो हर साल हर वरे तो बाद हर दूसरे वरे के मैं वेखदा कि ऐतकी मैं पिछले साल नालों कुछ चंगा कर रहा ऐतकी मैनू आउटकम्स ज्यादा आ रही। दूसरी क्लास वाले जिहड़े साडे अध्यापक ने उन्हां दी स्पैशलाइजेशन दूसरी ही क्लास बन गई। वह भी हर वक्त ये हर साल तो बाद एनालिसिस करते हैं कि हाँ पिछले साल नालों असीं ऐतकी वध वधिया पढ़ा रहे हैं ऐतकी साडे रिजल्ट वधिया आ रहे हैं। सो उह साडे जिहड़ा हैगा कोर फोकस एरिया उहदा सानूं इह अपने स्कूल नूं बड़ा बेनीफिट मिल रहा। फिर असी अपने जिहड़ा हुंदा महकमा उहदे जिहड़े हुंदे आ नियम उहनां दे अनुसार सानू जिहड़ा हैगा सी वारी आई कि असी प्रमोट हो जाइए। सो असी जिस तरह तुहानूं दस्सिया कि शुरू च ही मित लिया सी कि हुण करम भूमि इह स्कूल आ इत्थे ही कुछ करना अपनी लाइफ दे विच तां असी की कीता कि मैं भी सब तो पहलों उह जिहड़ी हैगी सी सत्कार सहित मैं कहता कि मैं प्रमोशन नहीं लैनी मैं एज ए टीचर ऑफ फस्ट क्लास ही काम करना यह मेरा मनोरथ है जिंदगी का। तो इस तरह साढ़े मेरे दूसरी जमात वाले अध्यापक मैडम नवकिरण उन्होंने भी जी है अपनी प्रमोशन जी है मास्टर केडर के नहीं गए उन्होंने भी सरकार सहित कहता कि नहीं असी इतें ही अपना काम करना साड़ी जिंदगी का मनोरथ यो ही आ। सो उस जोड़ा हैगा लोगों के पब्लिक के विश्वास बन गया क्योंकि विश्वास बनाने वास्ते एक थोड़ा जा समा लंबा चाहिए। जदों थोड़े समय के लोग अध्यापक प्रति इन्ना जानते नहीं पर समय समय जदों अध्यापक काम करता रहिंदा फिर लोग जानन लग पैंदे आ। इस करके लोगों का बड़ा विश्वास आ। उस विश्वास की बदौलत ही स्कूल को बिल्कुल थोड़ा थान सी लागे गुरद्वारा साहब सी नगर निवासियों ने वो 3 कनाल थां दे विचों साडी बेनती दे 1.5 कनाल थां जिहड़ा सी उस स्कूल नूं दे दिता। उहदे विच असीं बच्चियां नूं हुण खुले डुले तौर ते जिहड़े सवेर दी मॉर्निंग असैंबली करा लैंदे आ। इसे तरह इक 3 कनाल होर जगह सी उह वी दानी सज्जणा ने जिहड़ी हैगी सी उह साडी बेनती ते उह स्कूल नूं जिहड़ी हैगी सी उह दान कर दित्ती। सानूं हल्लाशेरी जिहड़ी देण वास्ते भावें असीं हैड टीचर नहीं सी बणे पर उस समय साडे वास्ते बड़ा एक खुशकिस्मत देण सी बड़ी वड्डी हल्लाशेरी सी जदों मानयोग सिक्ख्या सकत्तर श्री कृष्ण कुमार जी ने सानू ये ड्यूटी लाई कि नवें नियुक्त होए हैड टीचरस ने जिहड़े जां सेंटर हैड टीचर साहबान ने उन्हां नूं असीं जवंतपुर स्कूल दे विच उन्हां दी फस्ट जिहड़ी हैगी आ जॉइनिंग दा दिन उस दिन उन्हां नूं लै के आवांगे ते उत्थे आण के जिहड़े हैगे आ उह स्कूल दी कार्ज प्रणाली नूं वेखणगे। सो उह सत्कारयोग हैड टीचर साहबान ते CHT साहबान आए उन्होंने उस ईवेंट के नाल साडा मनोबल जिहड़ा सी उस हल्लाशेरी दे नाल होर भी ज़्यादा वध गया ते असीं होर भी उत्साहित हो के उदों तो निरंतर जिहड़े हैगे आ उह काम जिहड़ा हैगा उह कर रहे हैं। सो बच्चियां दीआं साडे स्कूल दे विच ये एक खासियत है कि असीं सारे अध्यापकां ने पहलों अपनी लिखाई जिहड़ी सी उहनूं बराबर कीता उहनूं सही कीता लगभग साडा फोंट काफ़ी एक दूसरे नाल मिलता वा तां कि किसी भी स्टेज पर बच्चे दे विच कन्फ्यूजन ना होवे मैं पहली नूं पढ़ा रहा वा मेरा फोंट जिवें मैं लिखदा वा सैकंड जिहड़ा दूसरी क्लास वाला अध्यापक आ उहदा भी फोंट उहो ही आ तीसरी वाले का भी चौथी वाले का भी म्यूट निरंतर कोशिशां जारी है सर
बाकी ਤੁਹਾਡਾ ਬਹੁਤ ਬਹੁਤ ਧੰਨਵਾਦ ਮੈਨੂੰ ਜੋੜੀ ਰੱਖਿਓ ਆਪਣੇ ਇਸ ਮੰਚ ਦੇ ਨਾਲ ਤੇ ਬਹੁਤ ਬਹੁਤ ਧੰਨਵਾਦ ਡਾਕਟਰ ਦੀਪ ਜੀ ਡਾਕਟਰ ਧਾਮੀ ਜੀ ਸਪੈਸ਼ਲੀ ਥੈਂਕ ਯੂ ਵੈਰੀ ਮੱਚ ਜੀ ਕੋਈ ਗਲਤੀ ਹੋ ਗਈ ਹੋਵੇ ਤੇ ਖਿਮਾ ਦਾ ਜਾਚਕੇ ਆ ਜੀ ਮਾਫ ਕਰਨਾ ਜੀ ਗੁਰਵਿੰਦਰ ਸਿੰਘ ਜੀ ਬਹੁਤ ਕਬਾਲ ਦੀ ਪਲੈਨਿੰਗ ਹੈ ਤੁਹਾਡੀ ਸੱਚਮੁੱਚ ਤੁਸੀਂ ਬਹੁਤ ਮਨਿਊਟਲੀ ਪਲੈਨ ਕੀਤਾ ਆਪਣੇ ਆਪ ਨੂੰ ਤੇ ਉਹਦੇ ਵਿੱਚੋਂ ਜਿਹੜੀਆਂ ਤੁਹਾਡੀਆਂ ਪ੍ਰਾਪਤੀਆਂ ਨਿਕਲੀਆਂ ਨੇ ਉਹ ਬਾਕਮਾਲ ਨੇ ਬਹੁਤ ਕੁਝ ਤੁਹਾਡੇ ਨਾਲ ਗੱਲਬਾਤ ਕਰਕੇ ਦੂਜੇ ਸਾਥੀਆਂ ਨੂੰ ਵੀ ਪਤਾ ਲੱਗਿਆ ਕੰਮ ਕਰਨ ਦੇ ਤਰੀਕੇ ਦਾ ਪਤਾ ਲੱਗਿਆ ਕੁਝ ਨਵੀਆਂ ਗੱਲਾਂ ਨੇ ਬਿਲਕੁਲ ਜਿਹੜੀਆਂ ਤੁਸੀਂ ਮੌਲਿਕ ਆਪਣੇ ਸਕੂਲ ਦੇ ਵਿੱਚ ਕੀਤੀਆਂ ਨੇ ਤੁਹਾਡੇ ਲਈ ਬਹੁਤ ਬਹੁਤ ਦੁਆਵਾਂ ਇਸੇ ਤਰ੍ਹਾਂ ਕਰਦੇ ਰਹੋ ਤੇ ਇਸ ਤਰ੍ਹਾਂ ਅੱਗੇ ਵੱਧਦੇ ਰਹੋ ਬਹੁਤ ਸ਼ੁਕਰੀਆ ਤੁਹਾਡਾ ਜੀ ਦੋਸਤੋ ਲਾਸਟ ਫੇਜ ਦੇ ਵਿੱਚ ਹਾਂ ਅਸੀਂ ਤੇ ਸਾਡੇ ਨਾਲ ਨੇ ਮਾਨਸਾ ਤੋਂ ਹੀ ਇੱਕ ਹੋਰ ਅਧਿਆਪਕ ਪਰਵਿੰਦਰ ਸਿੰਘ ਜਿਨ੍ਹਾਂ ਦੀ ਮਿਹਨਤ ਨੂੰ ਮੈਂ ਬਹੁਤ ਨੇੜਿਓਂ ਦੇਖਿਆ ਬਹੁਤ ਨੇੜਿਓਂ ਵਾਚਿਆ ਮੇਰੇ ਬਹੁਤ ਅਜੀਜ਼ ਨੇ ਮੈਂ ਬੇਨਤੀ ਕਰੂੰਗਾ ਸਾਡੇ ਐਡਮਿਨ ਦੋਸਤ ਨਵਨੀਤ ਕੱਕੜ ਹੋਰਾਂ ਨੂੰ ਕਿ ਉਹ ਪਰਵਿੰਦਰ ਹੋਰਾਂ ਦੀ ਇੰਟਰੋਡਕਸ਼ਨ ਸਾਡੇ ਨਾਲ ਸਾਂਝੀ ਕਰਨ ਤੇ ਉਸ ਤੋਂ ਬਾਅਦ ਪਰਵਿੰਦਰ ਹੋਰਾਂ ਤੋਂ ਆਪਾਂ ਉਹਨਾਂ ਦੀ ਗੱਲਬਾਤ ਸੁਣਾਂਗੇ ਸਿਰਜਣਾਤਮਕ ਸਿੱਖਿਆ ਸੰਸਾਰ ਵੱਲੋਂ ਸਮੁੱਚਾ ਜੋ ਸਟੇਟ ਵਾਈਡ ਅਧਿਆਪਕ ਨੇ ਉਹਨਾਂ ਨੂੰ ਇਸ ਅਵਾਰਡ ਦੀਆਂ ਬਹੁਤ ਬਹੁਤ ਮੁਬਾਰਕਾਂ ਜਿਵੇਂ ਕਿ ਬਾਰਿਸ਼ ਦਾ ਟਾਈਮ ਹੈ ਗਲੀਆਂ ਪਾਣੀ ਨਾਲ ਭਰੀਆਂ ਹੋਈਆਂ ਨੇ ਤੇ ਲਾਈਟ ਵੀ ਹੈ ਨੀ ਸੀਗੀ ਤੇ ਮੈਂ ਵਾਰ ਵਾਰ ਆਪਦਾ ਕੈਮਰਾ ਆਨ ਕਰਕੇ ਦੇਖਦਾ ਮੇਰਾ ਮੂੰਹ ਨੀ ਦਿਖਾਈ ਦੇ ਰਹੇ ਹਨੇਰੇ ਵਿੱਚ ਤੇ ਉਸ ਹਨੇਰੇ ਵਿੱਚ ਮੈਂ ਕਿਸੇ ਚਾਨਣ ਬਾਰੇ ਗੱਲ ਕਰਨੀ ਸੀ ਤਾਂ ਮੈਨੂੰ ਆਏ ਸੀ ਮੇਰੇ ਮੂੰਹ ਤੇ ਪੂਰਾ ਚਾਨਣ ਪਵੇ ਜਿਉਂ ਹੀ ਮੈਂ ਚਾਨਣ ਬਾਰੇ ਸੋਚ ਰਿਹਾ ਸੀ ਤਾਂ ਸੱਚਮੁੱਚ ਚਾਨਣ ਹੋ ਗਿਆ ਤੇ ਲਾਈਟ ਆ ਗਈ ਹਾਲਾਂਕਿ ਰੇਂਜ ਘੱਟ ਹੈ ਉਸ ਰੇਂਜ ਦੀ ਘਾਟ ਕਾਰਨ ਉੱਪਰ ਬੈਠਾ ਪਰ ਚਾਨਣ ਬਾਰੇ ਸੋਚਿਆ ਤਾਂ ਚਾਨਣ ਮੇਰੇ ਸਾਹਮਣੇ ਖੜਾ ਹੋ ਗਿਆ ਮਾਨਸਾ ਦੀ ਜਦੋਂ ਗੱਲ ਕਰਦੇ ਹਾਂ ਮਾਨਸਾ ਦੇ ਵਿਦਿਅਕ ਖੇਤਰ ਵਿੱਚ ਪਰਵਿੰਦਰ ਤੇ ਪਰਮਿੰਦਰ ਦੀ ਜੋੜੀ ਮੰਨੀ ਜਾਂਦੀ ਹੈ ਵਿਦਿਅਕ ਚਾਨਣ ਦੀ ਇਹ ਮੇਰਾ ਸੁਭਾਗ ਹੈ ਕਿ ਪਰਮਿੰਦਰ ਬਾਰੇ ਮੈਂ ਲਾਸਟ ਹਫ਼ਤੇ ਗੱਲ ਕੀਤੀ ਤੇ ਇਸ ਹਫ਼ਤੇ ਮੈਨੂੰ ਪਰਵਿੰਦਰ ਬਾਰੇ ਗੱਲ ਕਰਨ ਦਾ ਮੌਕਾ ਮਿਲ ਰਿਹਾ ਹੈ ਪਰਵਿੰਦਰ ਜੇਕਰ ਉਹਦੀ ਮੈਂ ਜਾਣ ਪਛਾਣ ਕਰਾਵਾਂ ਮੇਰੇ ਕੋਲੋਂ ਢੁੱਕਵੇਂ ਸ਼ਬਦ ਨਹੀਂ ਹਨ ਉਹਦੀ ਜਾਣ ਪਛਾਣ ਕਰਾਉਣ ਨੂੰ ਕਿਉਂਕਿ ਪਰਵਿੰਦਰ ਜੀ ਦਾ ਉਹ ਆਦਮੀ ਨੇ ਮਹਿਕਮੇ ਦੇ ਜਿਹਨਾਂ ਨੂੰ ਸੁਪਰਮੈਨ ਵਜੋਂ ਜਾਣਿਆ ਜਾਂਦਾ ਸੁਪਰਮੈਨ ਵਜੋਂ ਕਿਉਂ ਜਾਣਿਆ ਜਾਂਦਾ ਉਹ ਆਪਾਂ ਗੱਲਾਂ ਵਿੱਚ ਵੀ ਜਾਣਾਂਗੇ ਤੇ ਮਤਲਬ ਮਹਿਕਮੇ ਨੂੰ ਜਦੋਂ ਵੀ ਖਾਸ ਤੌਰ ਤੇ ਜ਼ਿਲ੍ਹਾ ਸਿੱਖਿਆ ਅਫਸਰ ਸੈਕੰਡਰੀ ਜ਼ਿਲ੍ਹਾ ਸਿੱਖਿਆ ਅਫਸਰ ਪ੍ਰਾਇਮਰੀ ਡਾਇਟ ਕਿਸੇ ਵੀ ਵਿਭਾਗ ਨੂੰ ਜਦੋਂ ਵੀ ਕੋਈ ਤਕਨੀਕੀ ਲੋੜ ਕੋਈ ਵਿਦਿਅਕ ਲੋੜ ਕੋਈ ਮੁਕਾਬਲਾ ਔਰਗਨਾਈਜ਼ ਕਰਾਉਣਾ ਹੈ ਤਾਂ ਸਭ ਤੋਂ ਪਹਿਲਾਂ ਜਿਹੜਾ ਨਾਮ ਦਿਮਾਗ ਵਿੱਚ ਆਉਂਦਾ ਹੈ ਉਹ ਪਰਵਿੰਦਰ ਜੀ ਦਾ ਆਉਂਦਾ ਹੈ ਪਰਵਿੰਦਰ ਜੀ 16 ਸਾਲ ਤੋਂ ਕੰਪਿਊਟਰ ਪੜ੍ਹਾ ਰਹੇ ਨੇ ਤੇ 16 ਸਾਲ ਤੋਂ ਹੀ ਉਹਨਾਂ ਦੀ ਜੋ ਦਰਜਾਬੰਦੀ ਹੈ ACR ਵਿੱਚ ਉੱਤਮ ਹੈ ਤੇ 16 ਸਾਲ ਤੋਂ ਹੀ ਉਹਨਾਂ ਦਾ ਨਤੀਜਾ 100% ਹੈ 2008 ਵਿੱਚ ਜਦੋਂ ਅਸੀਂ ਅੱਜ ਸਮਾਰਟ ਸਕੂਲ ਬਣਾਉਣ ਦੀ ਗੱਲ ਕਰ ਰਹੇ ਹਾਂ ਸਮਾਰਟ ਲੈਬਸ ਐਸਟੈਬਲਿਸ਼ ਕਰਨ ਦੀ ਗੱਲ ਕਰ ਰਹੇ ਹਾਂ 2008 ਦੇ ਵਿੱਚ ਪਰਵਿੰਦਰ ਜੀ ਸੁਪਰ ਸਮਾਰਟ ਲੈਬ ਰਾਮਪੁਰ ਮੰਡੇਰ ਦੇ ਸਕੂਲ ਵਿੱਚ ਐਸਟੈਬਲਿਸ਼ ਕਰ ਦਿੰਦੇ ਨੇ ਇਹ ਸੁਪਰ ਸਮਾਰਟ ਕਿਉਂ ਹੈ ਇਹ ਤਾਂ ਲੈਬ ਦੇਖ ਕੇ ਪਤਾ ਲੱਗ ਸਕਦਾ ਹੈ ਕਿਉਂਕਿ ਸਮਾਰਟ ਲੈਬ ਤਾਂ ਆਪਾਂ ਅਕਸਰ ਹੀ ਕਹਿ ਰਹੇ ਚਾਰ ਫਲੈਕਸਾਂ ਲਗਾ ਕੇ ਕਿ ਸਮਾਰਟ ਹੋ ਗਈ ਇੱਕ LED ਲਗਾ ਕੇ ਸਮਾਰਟ ਹੋ ਗਈ ਐਕਚੁਅਲ ਕੰਪਿਊਟਰ ਲੈਬ ਹੁੰਦੀ ਕੀ ਹੈ ਕੰਪਿਊਟਰ ਲੈਬ ਦੀ ਵਰਕਿੰਗ ਕੀ ਹੁੰਦੀ ਹੈ ਬੱਚੇ ਨੂੰ ਕੰਪਿਊਟਰ ਦੇ ਤਹਿ ਤੱਕ ਕਿਵੇਂ ਲੈ ਕੇ ਜਾਣਾ ਉਹ ਸੁਪਰ ਸਮਾਰਟ ਲੈਬ ਪਰਵਿੰਦਰ ਜੀ ਨੇ ਦਿੱਤੀ ਸ਼ਾਰਟਕੱਟ ਕਰਦਾ ਹੋਇਆ ਕਿਉਂਕਿ ਪਰਵਿੰਦਰ ਜੀ ਨੇ ਬੋਲਣਾ ਇਸੇ ਕਾਰਜ ਲਈ 2008 ਵਿੱਚ DGSC ਸੀ ਸ਼੍ਰੀ ਕ੍ਰਿਸ਼ਨ ਕੁਮਾਰ ਜੀ ਜੋ ਬਾਅਦ ਦੇ ਵਿੱਚ ਸਾਡੇ ਸਿੱਖਿਆ ਸਕੱਤਰ ਵੀ ਰਹੇ ਉਹ ਇਸ ਕਾਰਜ ਲਈ ਉਹਨਾਂ ਨੂੰ ਸਨਮਾਨਿਤ ਕਰਦੇ ਨੇ ਤੇ ਪੂਰੇ ਪੰਜਾਬ ਦੇ ਵਿੱਚ ਉਹਨਾਂ ਦੀ ਲੈਬ ਨੂੰ ਸ਼ੇਅਰ ਕਰਦੇ ਨੇ ਨਾਲ ਦੀ ਨਾਲ ਉਹਨਾਂ ਨੇ ਇੱਕ ਸੁਪਨਾ ਵੀ ਸੀ ਕਿ ਜਿਹੜਾ ਜਿਸ ਸਕੂਲ ਦੇ ਵਿੱਚ ਉਹ ਕਾਰਜ ਕਰ ਰਹੇ ਨੇ ਉਸ ਸਕੂਲ ਦੇ ਵਿੱਚ ਇਨਫਰਾਸਟ੍ਰਕਚਰ ਆ ਉਹ ਕੰਪਲੀਟ ਹੋ ਗਈ ਤਾਂ ਉਹ ਪਹਿਲਾਂ ਦਾਨੀ ਸੱਜਣਾ ਬਾਰੇ ਸੋਚਦੇ ਨੇ ਪਰ ਇੱਕ ਬਹੁਤ ਹੀ ਅਹਿਮ ਗੱਲ ਹੈ ਕਿ ਜਦੋਂ ਅਸੀਂ ਦਾਨ ਮੰਗਣ ਜਾਣਾ ਹੁੰਦਾ ਹੈ ਤਾਂ ਸੁਸਾਇਟੀ ਵਿੱਚੋਂ ਅਕਸਰ ਇੱਕ ਸਵਾਲ ਹੁੰਦਾ ਕਿ ਅਸੀਂ ਖੁਦ ਕੀ ਕੀਤਾ ਸਕੂਲ ਲਈ ਤਾਂ ਪਰਵਿੰਦਰ ਜੀ ਲਗਭਗ 2-2.5 ਲੱਖ ਰੁਪਈਆ ਖੁਦ ਆਪਣੀ ਜੇਬ ਵਿੱਚੋਂ ਸਿੱਧੇ ਜਾਂ ਅਸਿੱਧੇ ਰੂਪ ਵਿੱਚ ਸਕੂਲ ਲਈ ਖਰਚ ਚੁੱਕੇ ਨੇ ਤੇ ਇਸੇ ਰਸਤੇ ਉਹਨਾਂ ਨੂੰ ਸਕੂਲ ਲਈ ਬਹੁਤ ਸਾਰਾ ਦਾਨ ਮਿਲਿਆ ਉਸ ਦਾਨ ਵਿੱਚੋਂ ਇੱਕ ਕਮਰਾ ਵੀ ਪਾਉਂਦੇ ਨੇ ਤੇ ਬਹੁਤ ਸਾਰੀਆਂ ਸਹੂਲਤਾਂ ਸਕੂਲ ਲਈ ਪੈਦਾ ਕਰਦੇ ਨੇ ਕੰਪਿਊਟਰ ਵਿਸ਼ੇ ਲਈ ਕਿਉਂਕਿ ਬਹੁਤ ਹੀ ਲਗਨ ਨਾਲ ਕੰਮ ਕਰ ਰਹੇ ਸੀਗੇ ਉਹ ਮਾਡਲ ਟੈਸਟ ਪੇਪਰ ਤਿਆਰ ਕਰਦੇ ਨੇ ਮਾਡਲ ਟੈਸਟ ਪੇਪਰ ਲਗਭਗ ਹਰੇਕ ਸਾਲ ਮਾਨਸਾ ਜ਼ਿਲ੍ਹੇ ਸਕੂਲਾਂ ਵਿੱਚ ਵਿਦਿਆਰਥੀਆਂ ਤੱਕ ਪਹੁੰਚਦਾ ਕਰਦੇ ਨੇ ਤੇ ਹੁਣ ਤੱਕ ਲਗਭਗ 2,500-2,500 ਮੈਗਜ਼ੀਨ ਸੋਰੀ ਮਾਡਲ ਟੈਸਟ ਪੇਪਰ ਉਹ ਸਕੂਲਾਂ ਤੱਕ ਪਹੁੰਚਦਾ ਕਰ ਚੁੱਕੇ ਨੇ ਇਸ ਤੋਂ ਇਲਾਵਾ ਕੋਰੋਨਾ ਕਾਲ ਵਿੱਚ ਬਹੁਤ ਸਾਰਾ ਟੈਲੈਂਟ ਹੈ ਜੋ ਉੱਭਰ ਕੇ ਸਾਹਮਣੇ ਆਇਆ ਕੋਰੋਨਾ ਕਾਲ ਦੇ ਵਿੱਚ ਬਹੁਤ ਸਾਰੇ ਅਧਿਆਪਕਾਂ ਨੇ ਆਪਣੀ ਜੀਵ ਤੋੜ ਮਿਹਨਤ ਕੀਤੀ ਇਸੇ ਕਾਲ ਦੌਰਾਨ
रविंदर जी भी लगभग 100 के करीब यूट्यूब लैक्चर दुआबा रेडियो से अपने लैक्चर दे चुके ने। उन्होंने एक बहुत नवेकली किस्म की पहल की, उन्होंने आख्या भी चलो मैं अपने बच्चों तो पढ़ा लूंगा। यूट्यूब भी चलो कोई लिमिटेड अप्रोच है, किसी को लिंक पहुंचे किसी को नहीं पहुंचे। उन्होंने एक सांझी क्लास बना दी, एक नवेकली पहल शुरू की जूम से, जिस 500 के करीब विद्यार्थी लगभग डेली जुड़ता रहा कोरोना काल के दौरान वक् वक् जिले चो पूरे पंजाब के। अपने विद्यार्थियों तो बतौर गाइड अध्यापक 15 के करीब कंप्यूटर दिन वर्किंग नॉन वर्किंग मॉडल तैयार कर चुके करवा चुके हैं। जदों 2008 के सुपर समार्ट लैब तैयार करते हैं तो 2009 के समुचे मानसा जिले के कलर्कों को तकनीकी नुकत्या की सिखलाई देंगे कंप्यूटर बारे। इस तो इलावा जो हम भारत सरकार वालों आजादी का अमृत महोत्सव चल रहा है, चाहे श्री गुरु तेग बहादुर जी दे समर्पित मुकाबले हो रहे हैं, उन्होंने नोडल अफसर वालों इंचार्ज वालों उन्होंने बहुत शानदार भूमिका निभाइया ने। जिले में कोई भी काम होना मूँह कदे ना नहीं मिली, तो मैं लगता है कि बहुता कुछ मैं ना बोला, अपने कामों बारे कुछ परविंदर जी बोलेंगे तो कुछ उन्होंने काम खुद ही बोलते हैं। परविंदर जी जी संजय कुमार जी, रवि इंदर, नितिन सोडी जी, गुरविंदर सर, मेहनत की जिन्नी भी सिक्ख्या भाग ने कदर पाई है। 3/4/2006 मैं बतौर कंप्यूटर फैकल्टी सरकारी हाई स्कूल रामपुर मंडेर जिला मानसा च ज्वाइन किया जी। उस तो पहला मैं जिहड़ा हैगा सी कुछ समा 8-9 महीने पॉलीटेक्निक कॉलेज दे विच तलवंडी साहब लगाए थे। काफ़ी सारा जिहड़ा मैनू तजर्बा सीगा उत्थों मिलिया सीगा कि किस तरह जिहड़ा हैगा सी पढ़न पढ़ाउण दा जिहड़ा सिस्टम बणदा। मेरी विद्यक क्वालिफिकेशन दसदी है कि 2000 दे विच मैं जिहड़ा हैगा सी DAV मॉडल स्कूल बुढलाड़ा तो 10th पास की सी। 2002 दे विच मैं प्लस टू पास की, जिहदे विच मैं डिस्ट्रिक्ट टॉप किया सी मैरिट लैंक जिहड़ा हैगा सी मेरी मैरिट आई सी उदों। उस तो बाद बीटेक मैं कंप्लीट की 2005 दे विच। जो बीटेक का टैसट होना सी 2002 दे विच मेरे फादर साहब कहिंदे वी तैनूं तां जिहड़ा हैगा सी आपां मेरे फादर साहब बिजली बोर्ड दे विच जेई सीगे तैनूं इंजीनियर बनाउणा है तां तूं बीटेक एमटेक इस तरह की जिहड़ी लाइन पकड़नी है। मेरा टेस्ट ये हुंदा सी मैं टीचर बणा। उदों टैसट हुंदा सी बीएड दा अपना बीटेक दा, जदों मैं पंजाबी यूनिवर्सिटी दा टैसट दित्ता उहदे विच मेरा जिहड़ा हैगा सी 3rd रैंक मैनूं प्राप्त होया। उस तो उदों ये हुंदा सी कि जिहड़ियां पंजाबी यूनिवर्सिटी बीटेक दीआं जिहड़ियां पहलियां 8 सीटां हुंदियां सी उह बिल्कुल फ्री हुंदियां सी, क्योंकि बीटेक करना उस समय बड़ा औखा लगदा सीगा, खर्चा बहुत ज़्यादा हुंदा सीगा। जिस तरह हुण फादर साहब कल्ले कमाउण वाले सीगे उदों ये लग्या कि बहुत ज़्यादा खर्चा होगा। उस समय तो 55,000 रुपया एक समैसटर की फीस हुंदी सी, जिहड़ी कि मेरी सिर्फ तो सिर्फ 2200 रुपया एक समैसटर की जिहड़ी मैं फीस भरता हुंदा सी। बीटेक करन तो बाद जिहड़ा हैगा मैं इधर टैसट दिता 2005 दे विच, जदों कंप्यूटर फैकल्टी दीआं पोस्टां निकलियां तां पंजाब दे विच मेरा 3rd रैंक सीगा। उस समय मैं तलवंडी साहबो कॉलेज दे विच बतौर लैक्चरर पढ़ाउणा शुरू करता सीगा। मैनू जिहड़े मेरे दोस्त मित्र कहिंदे जां उत्थे साडे स्टाफ मैंबर कहिंदे वी तूं हुण इत्थों 15,000 दी नौकरी छड्ड के 4,000 दी नौकरी ना कर, तां मैं की कीता जिहड़ा हैगा सीगा उह टैसट पास कर लिया सी, पर मैं सिक्ख्या विभाग दे जिहड़े फस्ट फेज सीगा कंप्यूटर दा जिहड़ा ICT लैब शुरू होईआं सीगीआं उह मैं जॉइन नहीं कीता जी। उस तो बाद मैनू महसूस होया वी जिहड़ा इह गवर्नमेंट जॉब है इह लै लैणी चाहीदी सी, वधीआ रहिंदा सीगा, थोड़ा स्टेटस मैनू लग्या कि थोड़ा लोअर होगा, पर मैनू बाद महसूस होया भी इस तो वधिया जॉब नहीं सी। फिर 2005 दे विच फिर पोस्टा निकलियां इहदी अगले फेज दीआं सैकंड फेज दीआं, तां जनवरी 2006 दे विच मैं टैसट दित्ता तां मेरा पंजाब च सैकंड रैंक फिर आया जी।
फिर मैं क्या हूं नहीं मैं छड़नी हूं मैं ज्वाइन कर ही लेना है ना। हाँ जो मैं कॉलेज चो आ रहा तो उन्होंने मैं बड़ा रोकया एक दिन की मेरे उन्हें 7000 रुपये वधाती कहते जी थोड़ी जी अच्छी तनखा 22000 रुपये है तो तुम इतों ना जाओ। तो मैं क्या नहीं जी मैं तो हूँ अपने स्कूल से जाना गवर्नमेंट जॉब करनी है ना। उस तो बाद जी की होया कि मैं अपॉइंटमेंट लैटर मिल गया जनवरी के मैं फरवरी के जोड़ा ज्वाइन करना सी 3-4-6 मैं फरवरी ज्वाइन जोड़ा है सी, एक बार स्कूल गेड़ा मारन चल गया क्योंकि मैं तो जी बुढ़लाडे तो सीधा पटियाला मैं ये नहीं पता होंगे भी कलीपुर कितने है जो रामपुर मंडेर कितने है। मैं एक दिन स्कूटर चक्या पापा जी का मैं तो जी स्कूल च गया भी स्कूल देख के आना कहा जहाँ स्कूल होंगे क्योंकि ज्वाइन अगे करना सी जो मैं जाके बार च खड़ा जी मंदिर जावा दफ्तर चो वो स्टाफ मीटिंग हो रही मैं बहर फिर आ जा करा तो उत्थे बाऊ जी बैठे वो बोलते हैं कहते जे फार्म टैसट कर आए ने ना इन्हों कह दो भी काका जी बाद च आना आप बाद साड़ी मीटिंग चल रही है। मैं बाहर खड़ा रहा जी बाद मैंने उन्होंने बुलाया फिर उन्होंने दसिया भी मैं जी थोड़े को बतौर कंप्यूटर फैकल्टी ज्वाइन करना तो ये निके निके टीचर आ गए कहते अजक उम्र बड़ी छोटी सी उदो तो बड़ा प्यार किया उन्होंने 3-4-6 मैं ज्वाइन किया जो काफ़ी सारा मैं लग्या भी स्कूल सुधार करने की लड़ है। पहले तो मैं लैब का जोड़ा है स्ट्रक्चर चेंज किया उस तो बाद स्कूल के डॉक्टर साहब ने देखा होगा जो स्कूल के कोल लंघते थे उसे रूड़ियां लगिया होंदिया से कंध नहीं होंगे से कंध दरवाजा तो होंगे नहीं क्योंकि कंध टुटी होंगी सी रूड़िया के उत्तों की बस उतर के असं जो अंदर जाते होंगे सी साढ़े स्कूल मुखी थे जी मै डी पी मैडम से मैडम जसमेल कौर भट्टल मैं उन्होंने कहा भी इस तरह जोड़ा है मैं तो नहीं वधिया लग रहा या तो मैं बदली करवा ला इतों तो या तुम ए कुछ कंध का तो जरूर करो है ना। तो तहैया किया उन्होंने बार बार मैं कहता रहा वो भी कह रहे थे भी पिंड का काम है जी ये कब्जे किए हुए हैं मैं इस तरह नहीं होंगे आप थोड़ा लीगली करा ना। तो उस पिछे जी 2-3 साल की सख्त मेहनत तो बाद जिम्मे भी सू स्कूल मुखी साहबान ने सहयोग किया तो वह कंध क्ढण सफल हो गए जी जी। तो फिर अंदरों स्कूल का स्ट्रक्चर चेंज करना हो रहा है क्योंकि स्कूल समय तो बाद तकरीबन मैं 2 घंटे जोड़ा है सी लगा हों स्कूल तुम्हें पता ही है कि कंप्यूटर का होने करके जोड़ा है आम काम भी सी जोड़े वो करने पैंते पर मैं ये कहा मैं स्कूल क्लास नहीं छूँगा स्कूल की जो छुट्टी होगी उस तो बाद जोड़े भी काम ने मैं कर दूँ फिर इस तरह चलते रहे जी। तो वर्ग के सारे सख्तियतों का जोड़ा है मैं मतलब सूत्रधार बने मैं लगता रहा भी होर मेहनत करनी चाहिए है ये मैंने समस्या में भी आईया कुछ साढ़े स्टाफ मैंबर मैं कहते होंगे भी तू कंप्यूटर टीचर है कंप्यूटर टीचर बन के रहा कर भी बारे हथ पले ना मारे कर वो मैं क्या जी फिर तुम ये तो अध्यापक का अध्यापक ही होंगे है ना अध्या बच्चे की पता कि यह बच्चा जोड़ा टीचर है कॉन्ट्रैक्ट पर है जे रेगूलर है जे कि बच्चे की पता बच्चे वास्ते आप सारे अध्यापक होंगे साड़ी पे है पे का वो अपना बैटर ही नहीं है ना। तो उस तो बाद जी मैं किया 2008 आपके को 11000 रुपया ला के मैं अपनी कंप्यूटर लैब न मतलब सुपर समार्ट उस समय से बनाता सीगा जिहड़े प्रोजैक्टर की आप हुण गल कर रहे हैं 2008 दे विच मैं जिहड़ा प्रोजैक्टर सीगा वह लगाता सी मेरी लैब दे विच 2009 दी मेरी याद है मार्च के पेपर हो रहे थे एक स्टेट तो टीम आई सी उन्होंने कल जिहड़े हैगे आ कंप्यूटर लैब्स ही चैक करनियां सी वह जदों मेरी लैब दे विच आए इनोवा गड्डी जी उन्होंने लिया के जी मेरे लैब दे अगे लगाती मैं डर गया जी पता नहीं की होंगे इन्ना ज्यादा एक्सपीरियंस नहीं बाहरी दुनिया नहीं देखी सी ज्यादा वो कहने जी तेरा ये दिखाओ मैं जी पहला तो मेरी लैब देख लो फिर वो इन्ने प्रभावित हुए जी सारिया फोटो खिंच के लैके गए सारा मतलब उन्होंने देखा भी सोडा कहते मानसा जिले च भी इस तरह की लैबा होंगे ने असं तो कहने अगे जाना कल लुधियाना चैक करना सी जो मानसा च इन्ना कुछ पे कहते हूँ असं लुधियाने शायद ना जाइए। तो उस समय के डी जी एस सी श्री कृष्ण कुमार जी उन्होंने जाके सारा उन्होंने दसिया भी इस तरह सी जी। तो मैं ये लगता भी मैं चलो अपनी बड़ाई नहीं करता भी पंजाब का पहला प्रशंसा पत्र होगा जोड़ा मैं डी जी सी साहब ने उदो मैं दिता के वधिया लैवल उदों के डी ओ साहब सके डी ओ साहब ने मैनू मैसेज भेजा किसी को टैलीफोन नहीं होंगे सके किसी अध्यापक के थ्रू भी थोड़ा कल डी ओ दफ्तर बुलाया वो मैं डर गया कि जी टीम आई थी कल उन्होंने कुछ शिकायत करती होगी कोई घाट पाई गई मैंने दस के गई हूँ डी ओ ने मैंने बुला लिया तो मैं तो गया नहीं जी डरता अगले दिन मैं साढ़े सीनियर टीचर कह मेरे नाल चलो डी ओ साहब ने बुलाया
ਤੇ ਉਸ ਤੋਂ ਬਾਅਦ ਜੀ ਹਫ਼ਤਾ ਲੰਘ ਗਿਆ ਮੈਂ ਕਰਦਾ ਕਰਦਾ ਜੀ ਗਿਆ ਹੀ ਨਹੀਂ ਫਿਰ ਡੀ ਓ ਸਾਹਿਬ ਕੋਲੇ ਜਦੋਂ ਗਿਆ ਉਹ ਕਹਿੰਦਾ ਭਰਾਵਾ ਤੂੰ ਤਾਂ ਆਈ ਨਹੀਂ ਹੈਗਾ ਤੇ ਸਾਨੂੰ ਤਾਂ ਉੱਥੇ 76 ਪੈ ਗਏ ਡੀ ਜੀ ਸਾਹਿਬ ਤੋਂ ਮੈਂ ਜੀ ਕੀ ਹੈ ਉਹ ਕਹਿੰਦੇ ਵੀ ਉਸ ਤੇਰਾ ਪ੍ਰਸ਼ੰਸਾ ਪੱਤਰ ਦੇਣਾ ਸੀ ਉਹਨਾਂ ਨੇ ਤੈਨੂੰ ਨਾਲ ਲੈ ਕੇ ਜਾਣਾ ਸੀ ਤੂੰ ਤਾਂ ਆਈ ਨਹੀਂ ਹੈਗਾ ਕਹਿੰਦੇ ਵੀ ਤੇਰੇ ਕਰਕੇ ਸਾਡਾ ਮਤਲਬ ਮਾਣ ਮਹਿਸੂਸ ਹੋਇਆ ਸਾਨੂੰ ਵੀ ਤੇਰੇ ਕਰਕੇ ਮਾਨਸਾ ਜ਼ਿਲ੍ਹੇ ਨੂੰ ਪੂਰਾ ਐਪਰੀਸ਼ੀਏਟ ਕੀਤਾ ਉਸ ਸਮੇਂ ਤੇ ਉਹਨਾਂ ਦਾ ਬੜਾ ਬੋਲਬਾਲਾ ਸੀਗਾ ਵਧੀਆ ਕੰਮ ਦੀ ਤਾਰੀਫ ਹੁੰਦੀ ਸੀ ਹੈ ਨਾ ਨਾਲੋ ਨਾਲ ਇਸ ਤਰ੍ਹਾਂ ਚੱਲਦਾ ਗਿਆ ਜੀ ਜਿਸ ਤਰ੍ਹਾਂ ਮੈਨੂੰ ਸਕੂਲ ਦੇ ਵਿੱਚ ਘਾਟਾਂ ਮਹਿਸੂਸ ਹੁੰਦੀਆਂ ਗਈਆਂ ਬਾਕੀ ਸਾਥੀਆਂ ਦੇ ਨਾਲ ਜੁੜ ਕੇ ਜਿਸ ਤਰ੍ਹਾਂ ਦੀ ਵੀ ਉਹਨੂੰ ਘਾਟ ਸੀ ਉਹਨੂੰ ਪੂਰੀ ਕਰਨ ਦੀ ਕੋਸ਼ਿਸ਼ ਕੀਤੀ ਹੈ ਜੀ ਜਿਸ ਤਰ੍ਹਾਂ ਆਈ ਟੀ ਪਾਰਕ ਹੈ ਜੀ ਆਈ ਟੀ ਪਾਰਕ ਮੈਂ ਤਿਆਰ ਕੀਤਾ 2012 ਦੇ ਵਿੱਚ ਸ਼ੁਰੂ ਕਰਤਾ ਸੀਗਾ ਕਿਉਂਕਿ ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਕਿ ਸਾਇੰਸ ਮਾਡਲ ਨੇ ਮੈਥ ਮਾਡਲ ਨੇ ਇਹ ਸਾਰੇ ਲਗਭਗ ਬਣੇ ਬਣਾਏ ਵੀ ਮਿਲ ਜਾਂਦੇ ਨੇ ਆਪਾਂ ਇਹ ਨਹੀਂ ਕਹਿੰਦੇ ਕਿ ਸਾਰੇ ਅਧਿਆਪਕ ਨਹੀਂ ਕੰਮ ਕਰਦੇ ਪਰ ਕੁਛ ਮਾਡਲ ਨੇ ਜਿਹੜੇ ਆਲਰੇਡੀ ਬਣੇ ਹੁੰਦੇ ਨੇ ਪਰ ਸਾਡਾ ਜਿਹੜਾ ਹੈਗਾ ਸੀਗਾ ਸਾਨੂੰ ਬਣਾਉਣੇ ਪੈਂਦੇ ਨੇ ਮੈਂ ਤਕਰੀਬਨ 15 ਮਾਡਲ ਨੇ ਜਿਹੜੇ ਉਹ ਵਰਕਿੰਗ ਮਾਡਲ ਕੰਪਿਊਟਰ 'ਤੇ ਤਿਆਰ ਕੀਤੇ ਹੈ ਕਿਉਂਕਿ ਖੁਦ ਨੂੰ ਜਿਹੜੇ ਹੈਗੇ ਉਹਦੀ ਰਿਸਰਚ ਕਰਨੀ ਪੈ ਰਹੀ ਸੀਗੀ ਹੈ ਨਾ ਜੀ ਆਈ ਟੀ ਪਾਰਕ ਤਿਆਰ ਕੀਤਾ ਫਿਰ ਜਿਹੜੇ ਮਾਡਲਸ ਨੇ ਉਹ ਮਾਡਲ ਜਿਹੜੇ ਕੁਸ਼ਚਨ ਪੇਪਰ ਜਿਹੜੇ ਤਿਆਰ ਕਰਦੇ ਹੈ ਉਹ ਵੀ ਸਾਰੇ ਇਸ ਵਿਸ਼ਿਆਂ ਦੇ ਤਿਆਰ ਹੁੰਦੇ ਸਾਡੇ ਨਹੀਂ ਹੁੰਦੇ ਤਾਂ ਮੈਂ ਵੀ ਸੋਚਿਆ ਵੀ ਹੁਣ ਬੱਚਿਆਂ ਨੂੰ ਪ੍ਰੈਕਟਿਸ ਕਰਨ ਵਾਸਤੇ ਮਾਡਲ ਟੈਸਟ ਪੇਪਰ ਚਾਹੀਦੇ ਹੈ ਤਾਂ ਤਕਰੀਬਨ ਹੁਣ ਤੱਕ ਮੈਂ 2500 ਤੋਂ 3000 ਜਿਹੜੀ ਕਾਪੀ ਹੈ ਉਹ ਫ੍ਰੀ ਵੰਡ ਚੁੱਕੇ ਹੈ ਸਾਰੇ ਅਧਿਆਪਕਾਂ ਨੂੰ ਤੇ ਬੱਚਿਆਂ ਨੂੰ ਤਾਂ ਕਿ ਬੱਚੇ ਉਸ ਦੀ ਤਿਆਰੀ ਕਰ ਸਕਣ ਉਹਨੂੰ ਵੀ ਮਾਨਤਾ ਸਾਡੇ ਉਸ ਸਮੇਂ ਦੇ ਜਿਹੜੇ ਡੀ ਜੀ ਸੀ ਸਰ ਨੇ ਦੇਤੀ ਸੀਗੀ ਕਿਉਂਕਿ ਉਹਨਾਂ ਨੂੰ ਕਾਪੀ ਭੇਜੀ ਸੀਗੀ ਕਿ ਮੈਨੂੰ ਇਜਾਜ਼ਤ ਹੈ ਜੀ ਮੈਂ ਆਹ ਜਿਹੜੀ ਕਾਪੀਆਂ ਦੇ ਸਕਾਂ ਫਿਰ ਉਹਨਾਂ ਨੇ ਮੈਨੂੰ ਪਰਮਿਸ਼ਨ ਦਿੱਤੀ ਤਾਂ ਮੈਂ ਜਿਹੜਾ ਹੈਗਾ ਸੀਗਾ ਜਿੱਥੇ ਵੀ ਹੁਣ ਮੈਂ ਜਾਣਾ ਮੈਂ ਬਤੌਰ ਡੀ ਐਮ ਆਈ ਸੀ ਟੀ ਮਾਨਸਾ ਵੀ ਕੰਮ ਕਰ ਰਿਹਾ ਤਾਂ ਉਹ ਮੈਂ ਜਿਹੜਾ ਹੈਗਾ ਸੀ ਵੰਡੀਆਂ ਸੀ ਕਾਪੀਆਂ ਹੁਣ ਤੱਕ ਜਿਹੜਾ ਉਹ ਚੱਲਦਾ ਰਿਹਾ ਸਰ ਇਹਦੇ ਨਾਲ ਨਾਲ ਜਿਹੜਾ ਹੈਗਾ ਸੀਗਾ ਹੁਣ ਵੀ ਜਿਹੜਾ ਹੈਗਾ ਸੀ 2014 ਦੇ ਵਿੱਚ ਕਾਨੂੰਨ ਦੀ ਸਾਨੂੰ ਜ਼ਰੂਰਤ ਸੀਗੀ ਉਹ ਵੀ ਸਾਡੀ ਕੋਈ ਦਾਨੀ ਸੱਜਣ ਸੀ ਉਹਨਾਂ ਨੂੰ ਬੁਲਾ ਕੇ ਜਿਹੜਾ ਹੈਗਾ ਸੀ ਉਸ ਦੀ ਪੂਰਤੀ ਕੀਤੀ ਹੈ ਸਰ ਕਰੋਨਾ ਕਾਲ ਦੀ ਤੁਹਾਨੂੰ ਦੱਸਦੀ ਹੈ ਕਰੋਨਾ ਕਾਲ ਵੇਲੇ ਜਿੰਨਾ ਭਾਰ ਸੀਗਾ ਉਹ ਜਿਵੇਂ ਗੂਗਲ ਫੋਰਮ ਤਿਆਰ ਕਰਨੇ ਗੂਗਲ ਇੱਕ ਲਾਈਵ ਸ਼ੀਟ ਸਾਡੇ ਨਾਲ ਸਾਥੀ ਬੈਠੇ ਹੈ ਅਧਿਆਪਕ ਸਾਥੀ ਇਹਨਾਂ ਨੂੰ ਪਤਾ ਹੋਊਗਾ ਜਦੋਂ ਗੂਗਲ ਫੋਰਮ ਰਾਹੀਂ ਪੇਪਰ ਹੁੰਦੇ ਸੀਗੇ ਤਾਂ ਉੱਥੇ ਇੱਕ ਜਿਹੜਾ ਹੈਗਾ ਸੀ ਬੱਚੇ ਨੂੰ ਨਹੀਂ ਪਤਾ ਟੀਚਰ ਨੂੰ ਨਹੀਂ ਪਤਾ ਲੱਗਦਾ ਸੀ ਕਿਹੜੇ ਬੱਚੇ ਨੇ ਜਿਹੜਾ ਹੈਗਾ ਸੀ ਮੇਰਾ ਪੇਪਰ ਕਰਤਾ ਕਿਹੜੇ ਨਹੀਂ ਕੀਤਾ ਮੈਂ ਉਹ ਰਿਸਰਚ ਕੀਤੀ ਤਾਂ ਕਿ ਹਰੇਕ ਅਧਿਆਪਕ ਨੂੰ ਬੱਚੇ ਨੂੰ ਬੱਚੇ ਦੇ ਪੇਰੈਂਟਸ ਨੂੰ ਇਹ ਪਤਾ ਲੱਗੇ ਕਿ ਸਾਡੇ ਬੱਚੇ ਨੇ ਪੇਪਰ ਕਰਤਾ ਕਿ ਨਹੀਂ ਕਰਤਾ ਤਾਂ ਉਹ ਲਾਈਵ ਸ਼ੀਟਸ ਜਿਹੜੀ ਹੈਗੀ ਸੀ ਉਹਦਾ ਮੈਂ ਫਾਰਮੂਲਾ ਸਟੇਟ ਨੂੰ ਦਿੱਤਾ ਜੀ ਉਹਨਾਂ ਨੇ ਜਿਹੜਾ ਹੈਗਾ ਸੀ ਫਾਰਮੂਲਾ ਸਾਰੇ ਪੰਜਾਬ ਦੇ ਵਿੱਚ ਅਪਲਾਈ ਕੀਤਾ ਤਾਂ ਹੀ ਜਿਹੜਾ ਆਪਣਾ ਮਿਸ਼ਨ 70% ਹੈ ਆਪਾਂ ਪੂਰਾ ਕੀਤਾ ਤਾਂ ਕਿ ਆਪਾਂ ਨੂੰ ਪਤਾ ਲੱਗ ਜਾਂਦਾ ਸੀ ਵੀ ਆਹ ਬੱਚਾ ਸਾਡਾ ਰਹਿ ਗਿਆ ਜੀ ਉਹਨੂੰ ਫੋਨ ਕਰਦੇ ਟੀਚਰ ਦੇਖੋ ਕਰੋਨਾ ਕਾਲ ਦੇ ਵਿੱਚ ਬੜਾ ਇਹ ਸੰਕਟ ਬਣਿਆ ਰਿਹਾ ਇਸਦਾ ਤਾਂ ਇਹਨਾਂ ਮਿਹਨਤਾਂ ਦੇ ਨਾਲ ਨਾਲ ਜੀ ਬਾਕੀ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਜਿਹੜਾ ਹੈਗਾ ਸੀ ਮੈਨੂੰ ਇਹ ਰਾਜ ਪੁਰਸਕਾਰ ਪ੍ਰਾਪਤ ਹੋਇਆ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਸਰ ਕਿਉਂਕਿ ਇਹਦੇ ਨਾਲ ਨਾਲ ਜਿਹੜਾ ਹੈਗਾ ਸੀਗਾ ਹੋਰ ਹੱਲਾਸ਼ੇਰੀ ਜਿਵੇਂ ਤੁਸੀਂ ਦੱਸ ਰਹੇ ਹੋਗੇ ਹੱਲਾਸ਼ੇਰੀ ਹੀ ਹੈ ਜਿਹੜੀ ਹੁਣ ਮੈਨੂੰ ਮਿਲੀ ਹੈ ਮੈਂ ਸੋਚਦਾ ਸੀ ਵੀ ਜਿਹੜਾ ਹੁਣ ਤੱਕ ਕੰਮ ਕੀਤਾ ਇਹ ਤਾਂ ਮੇਰੀ ਥਕਾਵਟ ਉਤਰ ਗਈ ਹੈ ਹੁਣ ਇਸ ਤੋਂ ਬਾਅਦ ਜਿਹੜੀ ਮੇਰੀ ਜ਼ਿੰਮੇਵਾਰੀ ਹੈ ਉਹ ਹੋਰ ਜ਼ਿਆਦਾ ਵੱਧ ਗਈ ਹੈ ਤਾਂ ਅੱਗੇ ਵਾਲੇ ਜਿਹੜੇ ਸਮਾਂ ਆਊਗਾ ਆਪਾਂ ਹੋਰ ਜ਼ਿਆਦਾ 10 ਗੁਣਾ ਜਿਹੜੀ ਮਿਹਨਤ ਹੈ ਉਹ ਕਰਕੇ ਦਿਖਾਵਾਂਗੇ ਸਿੱਖਿਆ ਵਿਭਾਗ ਨੂੰ ਤੇ ਤੁਹਾਡੀ ਵੀ ਹੱਲਾਸ਼ੇਰੀ ਸਾਨੂੰ ਜ਼ਰੂਰਤ ਹੈ ਜੀ ਕਿਉਂਕਿ ਤੁਸੀਂ ਸਾਡੇ ਜ਼ਿਲ੍ਹੇ ਦੀ ਮਾਣ ਹੋ ਜੀ ਤੇ ਅੱਜ ਬਹੁਤ ਵਧੀਆ ਮਹਿਸੂਸ ਹੋ ਰਿਹਾ ਸਰ ਥੈਂਕ ਯੂ ਸਰ ਬਹੁਤ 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 ਅੱਛੇ ਪਰਵਿੰਦਰ ਤੁਹਾਡੇ ਵਰਗੇ ਨੌਜਵਾਨਾਂ ਤੇ ਸੱਚਮੁੱਚ ਬਹੁਤ ਬਹੁਤ ਮਾਣ ਹੈ ਕਿਉਂਕਿ ਤਕਨੀਕ ਦੇ ਨਾਲ ਜਿਹੜੇ ਬੰਦੇ ਚੱਲਦੇ ਨੇ ਅਪਡੇਟ ਹੁੰਦੇ ਨੇ ਉਹਨਾਂ ਦੀ ਹਮੇਸ਼ਾ ਲੋੜ ਹੁੰਦੀ ਹੈ ਤੇ ਜਿਹੜੀਆਂ ਸੇਵਾਵਾਂ ਤੁਸੀਂ ਦਿੱਤੀਆਂ ਉਹ ਆਪਣੇ ਆਪ ਦੇ ਵਿੱਚ ਬਹੁਤ ਸਪੈਸ਼ਲ ਨੇ ਮੈਨੂੰ ਲੱਗਦਾ ਹੁੰਦਾ ਕਿ ਜੇ ਅਸੀਂ ਸਮੇਂ ਦੇ ਹਾਣ ਦਾ ਹੋਣਾ ਤਾਂ ਸਾਨੂੰ ਤੁਹਾਡੇ ਵਰਗੇ ਨੌਜਵਾਨਾਂ ਨੂੰ ਬਹੁਤ ਅੱਗੇ ਲਿਆਉਣਾ ਚਾਹੀਦਾ ਹੈ ਬਹੁਤ ਹੱਲਾਸ਼ੇਰੀ ਦੇਣੀ ਚਾਹੀਦੀ ਹੈ ਬਹੁਤ ਸ਼ਾਬਾਸ਼ੀ ਦੇਣੀ ਚਾਹੀਦੀ ਹੈ ਤਾਂ ਕਿ ਅਸੀਂ ਬਦਲਦੇ ਹੋਏ ਦੌਰ ਦੀਆਂ ਲੋੜਾਂ ਦੇ ਮੁਤਾਬਕ ਉਹਨਾਂ ਦੇ ਹਾਣ ਦਾ ਆਪਣੇ ਆਪ ਨੂੰ ਕਰ ਸਕੀਏ ਤੁਹਾਡੇ ਲਈ ਬਹੁਤ ਬਹੁਤ ਦੁਆ ਥੈਂਕ ਯੂ ਸਰ ਜੀ ਦੋਸਤੋ ਇਹ ਸੀ ਸਾਡਾ ਅੱਜ ਦਾ ਸਿਲਸਿਲਾ 5 ਅਧਿਆਪਕਾਂ ਨਾਲ ਆਪਾਂ ਡਿਟੇਲਡ ਗੱਲਬਾਤ ਕੀਤੀ ਹੈ ਤੇ ਉਹਨਾਂ ਨੇ ਆਪਣੀਆਂ ਬਹੁਤ ਸਾਰੀਆਂ ਨਵੀਆਂ ਗੱਲਾਂ ਸਾਡੇ ਨਾਲ ਸਾਂਝੀਆਂ ਕੀਤੀਆਂ ਨੇ ਇਹ ਪਲੇਟਫਾਰਮ ਹੀ ਇਹੋ ਜਿਹਾ ਜਿਹਦੇ ਵਿੱਚ ਸਾਰੇ ਅਧਿਆਪਕ ਆਪੋ ਆਪਣੇ ਤਜਰਬੇ ਸਾਂਝੇ ਕਰਦੇ ਨੇ ਤੇ ਅਸੀਂ ਇੱਕ ਦੂਜੇ ਤੋਂ ਸਿੱਖਦੇ ਹਾਂ ਤੇ ਸਿਰਜਣਾਤਮਕ ਸਿੱਖਿਆ ਸੰਸਾਰ ਨੇ ਇਹ ਇੱਕ ਜਿਹੜੀ ਪਹਿਲ ਕੀਤੀ ਹੈ ਇਹਦਾ ਬਹੁਤ ਸਾਰੇ ਅਧਿਆਪਕਾਂ ਨੂੰ ਫਾਇਦਾ ਹੋਇਆ ਤੇ ਅਕਸਰ ਅਧਿਆਪਕ ਇਹ ਚਰਚਾ ਕਰਦੇ ਨੇ ਕਿ ਇਸ ਗਰੁੱਪ ਰਾਹੀਂ ਅਸੀਂ ਬਹੁਤ ਕੁਝ ਨਵਾਂ ਸਿੱਖਿਆ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੱਕ ਕਮੀ ਰਹੀ ਕਿ ਅਸੀਂ ਇਸ ਨੂੰ ਨਾਲ ਨਾਲ ਲਾਈਵ ਨਹੀਂ ਕਰ ਸਕੇ ਕਿਤੇ ਟੈਕਨੀਕਲ ਤੌਰ ਤੇ
लाइव नहीं हो सकया, एरर आ रही थी कोई, असी इसनों सृजनात्मक सिक्ख्या ग्रुप दे विच पावांगे, इहदा यूट्यूब लिंक बना के तुहानू भेजांगे ते तुसी इस तो बाद इहनू अपनी वाल ते भी शेयर कर सकते हो ते साडे सृजनात्मक सिक्ख्या संसार दे विच भी इहनू देख सकते हो। तुहाडा एक बारी फिर सारयां दा बहुत बहुत धन्नवाद। मिलते हैं आपां इस तो बाद लंबिया इंटरव्यूआं दे विच कल्ले कल्ले अध्यापकां नाल, असीं आउण वाले समय दे विच तुहाडे नाल गलबात करांगे। सारे मेहमानां दा ते सारे मेज़बानां दा बहुत बहुत शुक्रिया।